श्लोक सत कहूँ सुन मन मेरे शरण परो हर राय उक्ति सियाणप सगल त्याग नानक लय समाए। सच कहूँ सुन मन मेरे, अपने मन नूं कह रहे ने कि सच्ची गल कहां तैनूं। असल च मन नूं मनाउणा ऐ, समझाउणा मन नूं, मन समझावण कारण कछु कपड़िए गया। देखो गुरु साहब दा समझा होया मन है चाहे, पर सानू दस रहे ने वी ऐ समझाईदा, मैं ऐ समझाया, मैं ऐ समझाया मन नूं, तुसीं ऐ समझाया। जो काम उन्होंने आप किया उही असीं करना, ता ही बाणी सानू पढ़न दा फायदा। जे असीं कम्मे नहीं करना, उन्होंने कहा गुर कहा साकार कमावो, तुसीं ओह कम करो जिहड़ा असीं गुरबाणी च तुहानूं कहा। गुरबाणी चो यह शब्द होंदा वी उन्होंने भी यही कम किया ना। ये हुण भगतियां तों पता लगता श्लोक तो कि अपने आप नूं कह रहे ने। सत कहूँ सुनो मन मेरे, सत कहा मैं सत आख रहा मन मेरे तू सुन, इहनूं एवें ना मन ली, ऐ कन्न चो कढ के दूए कन्न च पा के इहनूं लिख लै अंदर हिरदे च, मन अपने अंदर लिख लै, हिरदे ही लिख लियो। जो चीज़ हिरदे च लिख ली वह तो जाऊगी नाल शरीर तो बाद, जिहड़ी लदी हुई है दिमाग चो रह जाणी इत्थे, वो गल नाल जाती है जिहड़ी हिरदे च लिखी हुई है, चाहे औगण लिख लिया चाहे गुण लिख लिया। लिख लो चाहे औगण चाहे लिख लो गुण, जाऊगा वो नाल। जे मोह अंदर लिखा होया ना वह नहीं छुट्टना, लिखा होया दूए जन्म फिर जाग पड़ना। पढ़िया तो दरगाह च उही जाना, मोह दरगाह च होर कुछ नहीं पढ़िया जाता, मोह पढ़िया जाता। किन्ना बद गया किन्ना घट गया, लोभ किन्ना बद गया किन्ना घट गया, लेखा होर कुछ नहीं है। किन्ना भरम गाढ़ा हो गया किन्ना भरम हल्का हो गया, यही लेख है। क्रोध किन्ना ज़्यादा हो गया किन्ना घट गया, होमे किन्नी बद गई किन्नी घट गई, अखीर तो इन्होंने चीज़ों का बैलेंस होना है। संसार आदमी ने सारा कमाई की, उन्हें जिंदगी बचिया की सवाल तो है, महीने चुन बचिया की, साल चुन बचिया की, खर्चा भी होया आंगन भी होई हुंदी रही, नाल दी नाल कटावटी हुंदी रही, आखिर वह बैलेंस की है देखना। पिछले साल नो घाटा पिया या पिछले साल नो नफा होया, रिजल्ट की है, सारा लेखा नहीं देखना कितने की खर्च करिया सी कितने की करिया सी, तेरे कोल अज है की, लोभ घटिया या लोभ वधिया, भरम घटिया या भरम वधिया, बस अब्बल तां कल्ला ही भरम घटिया भरम वधिया। ऐ कहो तुसीं ये लोभ लाभ तां विचों ही निकलदे ने, उहदे बैलेंस करना तुहाडा, प्रॉपर्टी किन्नी बनाई है, कार लै ली कोठी बना ली की, वो जो चीज़ थोड़े को है, लोभ है नाम है, नाम धन है कि संसारी धन है, वध्या की है नाम धन की जगह संसारी धन वधा के आ गया, संसारी धन घटा के आ गया, नाम धन वधा के आ गया, वह इत्थे रहनी है संसारी। जे नाम धन वधा के आ गया भरम घट गया, जे संसारी धन वधा के आ गया भरम घड़ा हो गया, उस दो ही गल्लां ने और कोई लेखा नहीं, ऐ जा लेखा नहीं हैगा जय जय मनी फिरदे ने। रिजल्ट की है उहदा, जो सर्टिफिकेट मिलता वह रिजल्ट होंगे, इन्ने नंबर लेंदे इन्ने परसेंट, ये नहीं देखता किन्ने दिन हाजिर गया स्कूल, किन्ने दिन गया सी किन्ने दिन नहीं गया सी, किहड़ी इहने किदण इहनूं बाहर कढ़ता सी पढ़ नहीं सी दित्ता, क्या जल्दी आ जाता सी, किन्ने दिन इहने होमवर्क नहीं सी कीता, कोई नहीं पुछता इन्हां गल्लां नूं। रिजल्ट की है, रिजल्ट की है, रिजल्ट नाल दी नाल आई जांदा, रोज रोज बैलेंस हो जांदा नाल दी नाल, या भरम वधी जांदा या भरम घटी जांदा। जे भरम जाड़ च फसी जांदा लोकां दे तां भरम वधिया होया, जे दुरमत नूं मन्नी जांदा, दुरमत ते जिन्ना ज़्यादा भरोसा करता है उन्ना इहदा भरम वधदा, जिन्ना दुरमत दे खिलाफ़ बोलता उन्ना भरम घटदा। दुरमत ते जिन्ना खिलाफ़ बोलदा ना इन्हां मतां ते, जिहड़े फसाउण वाले ने मड़ियां ते लिजाण वाले, कबरां ते लिजाण वाले, अरदासां करन वाले,
संत जाल च फसाउण वाले जे तां इन्हां ते तर्क करदा है वी जे हुकम नाले सब कुछ मिलना पर संत दे कोल जाण दा की फायदा है ਇਹ ਕੀ ਦੇ ਦੂਗਾ ਮੈਨੂੰ ਤਾਂ ਪਖੰਡੀ ਹੈ ਇਹ ਆਪੇ ਲੈ ਲਵੇ ਲੋਕਾਂ ਨੂੰ ਦਿੰਦਾ ਆਪ ਲੋਕਾਂ ਦੇ ਕਿਉਂ ਮੰਗਦਾ ਹੈ ਵੀ ਜੇ ਆਹ ਸੇਵਾ ਚੱਲਦੀ ਹੈ ਤੁਸੀਂ ਦਿਓ ਰੱਬ ਤੈਨੂੰ ਨਹੀਂ ਲੈਂਦਾ ਆਪ ਸਿੱਧਾ ਜੇ ਤਾਂ ਇਹ ਤਰਕ ਕਰਦਾ ਫਿਰ ਤਾਂ ਉਹਦਾ ਗਿਆਨ ਵਧ ਗਿਆ ਇਹ ਨਹੀਂ ਕਰਦਾ ਫਿਰ ਭਰਮ ਵਧ ਗਿਆ ਭਗਤਾਂ ਨੇ ਸਾਰਿਆਂ ਦੀ ਐਸੀ ਤੈਸੀ ਫਿਰਤੀ ਭਰਮ ਗਿਆਨੀਆਂ ਦੀ ਸਾਰੇ ਧਰਮਾਂ ਦੀ ਗੁਰਬਾਣੀ ਨੇ ਸਿੱਖ ਡਰੀ ਜਾਂਦੇ ਨੇ ਇਹਨਾਂ ਤੇ ਉਹਨਾਂ ਤੋਂ ਡਰਦੇ ਕਰਕੇ ਗੁਰੂਆਂ ਤੋਂ ਡਰਾਤੇ ਸ਼ਕਤੀਆਂ ਤੋਂ ਵੀ ਗੁਰੂ ਕਹੋ ਇਹਨਾਂ ਦੇ ਡਰਦੇ ਰਹੋ ਪਿਓ ਪੁੱਤ ਪੁੱਤ ਪਿਓ ਤੋਂ ਡਰਦਾ ਹੁੰਦਾ ਜਿਹੜਾ ਨਲਾਇਕ ਹੋਵੇ ਉਹਦੀ ਆਗਿਆ 'ਚ ਨਾ ਹੋਵੇ ਪਿਓ ਨੇ ਕੁਛ ਕਿਹਾ ਹੋਵੇ ਕਰਦਾ ਹੋਵੇ ਕੁਛ ਉਹ ਤਾਂ ਡਰੂਏ ਜਿਹੜਾ ਉਹਦਾ ਆਗਿਆਕਾਰੀ ਉਹਨੂੰ ਕਦੇ ਡਰ ਨੌਕਰ ਜਿਹੜਾ ਹੁੰਦਾ ਚਾਕਰ ਖਸਮ 'ਤੇ ਤਾਂ ਡਰਦਾ ਹੈ ਜੇ ਆਪਣੀ ਮਰਜ਼ੀ ਕਰੇ ਜੇ ਖਸਮ ਦੀ ਮਰਜ਼ੀ ਨਾਲ ਕਰੇ ਕੰਮ ਚਾਹੇ ਵਿਗੜ ਜਾਵੇ ਤਾਂ ਚਾਹੇ ਨਾ ਵਿਗੜੇ ਉਹਨੂੰ ਕੋਈ ਡਰ ਨਹੀਂ ਕਿਉਂਕਿ ਤੁਸੀਂ ਐਂ ਕਿਹਾ ਸੀ ਮੈਂ ਕਰਤਾ ਵਿਗੜ ਗਿਆ ਤੇਰਾ ਸਿਮਰ ਗਿਆ ਤੇਰਾ ਜਦ ਆਪਣੀ ਮਰਜ਼ੀ ਕਰਦੇ ਹਾਂ ਅਸੀਂ ਇਹ ਕਨੇਹੀ ਚੱਕਰੀ ਜਿੱਤ ਭਾਉ ਖਸਮ ਨਾ ਜਾਏ ਕਾਹਦੀ ਚੱਕਰੀ ਹੋਵੇ ਚੱਕਰੀ ਨਹੀਂ ਹੈ ਜਿੱਤ ਭਾਉ ਖਸਮ ਨਾ ਜਾਏ ਖਸਮ ਦਾ ਡਰ ਹੈ ਤੁਹਾਡੇ ਦਿਲ 'ਚ ਡਰ ਕਾਹਦੇ ਅਸਲ ਚਾਕਰ ਨਹੀਂ ਤੁਸੀਂ ਮਰਜ਼ੀ ਕਰਦੇ ਹੋ ਚਾਕਰ ਮਰਜ਼ੀ ਨਹੀਂ ਕਰ ਸਕਦਾ ਚਾਕਰ ਕਹੀਏ ਖਸਮ ਕਾ ਕੌਣ ਜੇ ਚੱਲੇ ਖਸਮੇ ਭਾਏ ਨਾਨਕ ਤਾਂ ਚਾਕਰ ਹੈ ਗੁਲਾਮ ਹੈ ਤੁਸੀਂ ਕਹਿੰਦੇ ਨਾਨਕ ਗੁਰੂ ਹੈ ਡਰਨਾ ਤਾਂ ਹੈ ਨਾਨਕ ਦੀ ਗੱਲ ਨਹੀਂ ਮੰਨਦੇ ਜਿਹਨਾਂ ਨੇ ਗੁਰਬਾਣੀ ਨਹੀਂ ਮੰਨੀ ਉਹ ਡਰਦੇ ਹੀ ਰਹਿਣਗੇ ਉਹ ਡਰਨਗੇ ਡਰਾ ਤੇ ਉਹ ਗੁਰਬਾਣੀ ਕਹਿੰਦੇ ਭੈ ਕਾਹੋਂ ਕੋ ਦੇ ਦੇਣਾ ਨਾ ਭੈ ਬਾਨ ਤਾਂ ਤੁਸੀਂ ਤੁਹਾਨੂੰ ਕਾਹਦੀ ਪਾਇਆ ਜੋ ਤੁਹਾਨੂੰ ਕਿਹਾ ਜਿਵੇਂ ਕਿਹਾ ਉਵੇਂ ਕਰੋ ਉਵੇਂ ਮੰਨੋ ਗੁਰਬਾਣੀ ਤਾਂ ਛੱਡ ਕੇ ਭੈ ਹੋਣੀ ਹੋਈ ਹੈ ਭੈ ਲੱਗਣੀ ਹੋਈ ਹੈ ਜਾਂ ਉਹਦੇ ਕਹਿਣੇ 'ਚ ਨਹੀਂ ਹੁਕਮ ਦੇ ਵਿੱਚ ਨਹੀਂ ਭੈ ਲੱਗਣੀ ਹੋਈ ਹੈ ਉਹ ਆਪ ਹੁਕਮ 'ਚ ਸੀ ਤੁਹਾਨੂੰ ਹੁਕਮ ਚੱਲਣ ਨੂੰ ਕਿਹਾ ਵੀ ਸਾਡੇ ਪਿੱਛੇ ਪਿੱਛੇ ਆ ਜਾਓ ਸਾਡੇ ਮਗਰ ਮਗਰ ਆ ਜਾਓ ਰਸਤਾ ਇਹੀ ਹੈ ਇੱਧਰ ਉੱਧਰ ਨਾ ਚੱਕਿਓ ਤਾਂ ਅਸੀਂ ਤਾਂ ਇੱਧਰ ਉੱਧਰ ਚੱਕਣ ਲੱਗੇ ਮਾਇਆ ਕਰਕੇ ਅਸਲ 'ਚ ਮਾਇਆ ਦੇ ਦੀਵਾਨੀ ਆ ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਗੋਰੀ ਬਾਈ ਝੂਠਿਆਂ ਨੇ ਠੱਗੀ 'ਚ ਤਾਂ ਤੁਹਾਨੂੰ ਲੈ ਲਿਆ ਮਾਇਆ ਆਇਆ ਤੁਹਾਡੇ ਅੰਦਰ ਮਾਇਆ ਦੀ ਭੁੱਖ ਜਿਹਨਾਂ ਦੇ ਅੰਦਰ ਮਾਇਆ ਦੀ ਭੁੱਖ ਆ ਝੂਠਿਆਂ ਦੀ ਠਗੋਰੀ 'ਚ ਆਏ ਜਾਂਦੇ ਨੇ ਔਰ ਆਉਂਦੇ ਰਹਿਣਗੇ ਮਾਇਆਧਾਰੀ ਨੇ ਅੰਨੇ ਬੋਲੇ ਨੇ ਠਗੋਰੀ ਕਿਵੇਂ ਪਛਾਣ ਲੈਣਗੇ ਇਹ ਕਾਰਨ ਹੈ ਜੋ ਲਿਖਿਆ ਹੋਇਆ ਮਨ ਦੇ ਵਿੱਚ ਹੈ ਉਹ ਜਾਊਗਾ ਨਾਲ ਜੋ ਮਨ ਨੇ ਦਿਮਾਗ 'ਚ ਲਿਖਿਆ ਹੈ ਨਾ ਮਨੇ ਦਿਮਾਗ 'ਚ ਹੈ ਦਿਮਾਗ ਦੇ ਨਾਲ ਇੱਥੇ ਰਹਿ ਜਾਣਾ ਉਹ ਸਭ ਕੁਛ ਭੁੱਲ ਜਾਣਾ ਅਗਲੇ ਜਨਮ 'ਚ ਯਾਦ ਨਹੀਂ ਰਹਿਣਾ ਅਗਲੇ ਜਨਮ 'ਚ ਨਾਲ ਉਹ ਜਾਣਾ ਜਿਹੜਾ ਅੰਦਰ ਲਿਖਿਆ ਹੋਇਆ ਜੋ ਚੀਜ਼ ਹਜ਼ਮ ਹੋ ਗਈ ਦੇਖੋ ਉਹ ਸਰੀਰ ਦੇ ਵਿੱਚ ਰਹੇਗੀ ਜੋ ਹਜ਼ਮ ਨਹੀਂ ਹੋਈ ਬਾਹਰ ਨਿਕਲੇਗੀ ਜੋ ਆਪਾਂ ਚੀਜ਼ ਖਾਂਦੇ ਹਾਂ ਜੋ ਸੁਣਦੇ ਹਾਂ ਸੁਣਨਾ ਹੀ ਖਾਣਾ ਅਸਲ ਦੇ ਵਿੱਚ ਸੁਣਨਾ ਖਾਣਾ ਹੈ ਜੇ ਕੋਈ ਖਾਵੇ ਜਦ ਕਿਹਾ ਨਾ ਦੱਸੋ ਗੁਰਬਾਣੀ ਕਿਵੇਂ ਖਾਣ ਵਾਲੀ ਚੀਜ਼ ਬਿਣ ਸਰਬਣੀ ਖੀਰ ਪਿਆਇਆ ਕਹਿੰਦਾ ਮੂੰਹ ਨਾਲ ਖਾ ਨਾਮ ਨੂੰ ਮੂੰਹ ਨਾਲ ਨਹੀਂ ਖਾਈਦਾ ਹੈ ਜਿਹੜੇ ਕਹਿੰਦੇ ਨੇ ਅੰਦਰ ਨੂੰ ਸਾਹ ਖਿੱਚੋ ਫਿਰ ਬਾਹਰ ਛੱਡ ਦਿਓ ਮਿਹਦੇ 'ਚ ਹਜ਼ਮ ਕਰਨਾ ਉਹ ਗੰਦ ਹੈ ਜਿੱਥੇ ਨਾਮ ਨੂੰ ਲੈ ਕੇ ਜਾਂਦੇ ਤੁਸੀਂ ਜਿਹੜੀ ਚੀਜ਼ ਅੰਮ੍ਰਿਤ ਵੀ ਪਾ ਲਓ ਗੰਦ ਬਣ ਜਾਂਦੀ ਹੈ ਜਿਹਨਾਂ ਨੂੰ ਇੰਨਾ ਪਤਾ ਨਹੀਂ ਮੂਰਖਾਂ ਨੂੰ ਉਹ ਤਾਂ ਬਣੇ ਬੈਠੇ ਨੇ ਤੁਹਾਡੇ ਗੁਰੂ ਉਹ ਜੋ ਫੇਫੜੇ ਉਹਦਾ ਸਾਹ ਵੀ ਸਾਡਾ ਬਦਬੂ ਵਾਲਾ ਹੈ ਸਾਰਾ ਰੋਗ ਫੈਲਦੇ ਨੇ ਉਹ ਕਹਿੰਦੇ ਨੇ ਸਾਹ ਨਾ ਖਿੱਚੋ ਸਾਹ ਸੁੱਚਾ ਹੁੰਦਾ ਉਹ ਸਾਹ 'ਚ ਤਾਂ ਅਨੇਕਾਂ ਬਿਮਾਰੀਆਂ ਨੇ ਸਰੀਰ ਦੀਆਂ ਸਾਰੀਆਂ ਹੀ ਇਹਨਾਂ ਨੂੰ ਇੰਨਾ ਗਿਆਨ ਨਹੀਂ ਉਹਦਾ ਲੀਡਰ ਬਣਾ ਤੇ ਤੁਸੀਂ ਚੱਕ ਕੇ ਉਹਦਾ 'ਚ ਪ੍ਰਚਾਰ ਕਰਦੇ ਨੇ ਬਾਣੀ ਦਾ ਪ੍ਰਚਾਰ ਕਿੱਥੋਂ ਆ ਜਾਂਦਾ ਉਹ ਹਿਰਦੇ 'ਚ ਜਾਣ ਵਾਲੀ ਚੀਜ਼ ਮੂੰਹ ਦੇ ਨਹੀਂ ਖਾਈ ਦੀ ਹੁੰਦੀ ਇਹ ਕੰਨਾਂ ਦੀ ਖਾਣ ਦਾ ਵਿਸ਼ਾ ਬਿਨ ਕੰਨੀ ਸੁਣਨਾ ਮੂੰਹ ਨਾਲ ਤਾਂ ਮਾਇਆ ਦੀ ਚੀਜ਼ ਖਾਈ ਦੀ ਹੈ
जो शरीर च रह जाती है बहाले च, जिहड़ी बहाली खाधी हुई चीज़ भी हजम होवे वो तो बन गई शरीर का हिस्सा। खाधी बाहर कमें कट के दिखाओ तुम खा के चीज बाहर, हवा नाल जो अंदर कहती हवा नाल बाहर आ गया, फिर नाले निकले आइए बाहर नूं, बाहर नूं अंदर गया कर गुरु का बाहर निकल गया। जिहड़ा कहिंदा वाह है कहे ते अंदर नूं साह खिंचो, गुरु कहे ते छड्ड दो, इहदा मतलब होया वाह है कह के अंदर नूं खिंचिया, वाह अंदर नूं खिंची गुरु नूं धक्का दे के बाहर कढ़ता वी वाह भाई वाह चल इत्थों बाहर निकल घरों मेरे। जे गुरु बाहर कढ़िया है ते अंदरों घरों ही कढ़िया गुरु, तो तुसीं इहनां दे हिरदे चों गुरु निकल गया, गुरु की मनौत निकल गई लोगों के, दिखाउण तां सही उहनां कोल है कि प्लैंड प्रोग्राम सी इह भाई वह लफ्ज छड़ दो भाई गुरदास तो गुरु का चार युगों का व्याख्या करा के गल पाती, हूँ नहीं कोई मनता हूँ जानते ने सारे, वो जो अनपढ़ सी कुछ चल गया इन्हों का तुक तो 40-50 साल चल गया, हूँ खत्म ने, हूँ सब पता है अंदर तक, लोगों को पता इन्हों अंदर तक ही नहीं थले तक पता। हाँ जी ਸਲੋਕ ਸਤਿ ਕਹੂੰ ਸੁਣ ਮਨ ਮੇਰੇ, ਸਤਿ ਕਹੂੰ ਸੁਣ ਮਨ ਮੇਰੇ, ਆਪਣੇ ਮਨ ਨਾਲ ਗੱਲ ਕਰਦੇ ਨੇ। ਹਾਂ ਸ਼ਰਨ ਪਰੋ ਹਰ ਰਾਏ, ਸ਼ਰਨ ਪਰੋ ਹਰ ਰਾਏ, ਵਾਹਿਗੁਰੂ ਵਾਹਿਗੁਰੂ ਕਰਨ ਨੂੰ ਨਹੀਂ ਕਿਹਾ, ਨਾਮ ਜਪਣ ਨੂੰ ਨਹੀਂ ਕਿਹਾ, ਸ਼ਰਨ ਪੈਣ ਨੂੰ। ਹੁਣ ਹਰ ਰਾਏ ਕੌਣ ਹੈ ਪਹਿਲਾਂ ਤਾਂ ਹਰ ਰਾਏ ਦਾ ਪਤਾ ਹੋਣਾ ਚਾਹੀਦਾ, ਫਿਰ ਉਹਦੀ ਸ਼ਰਨ ਪੈਣਾ, ਸ਼ਰਨ ਪੈਣ ਦਾ ਉਹਦੀ ਗੱਲ ਮੰਨਣੀ ਹੈ। ਤੁਰਕੀ ਬਾਣੀ ਦੀ ਸ਼ਰਨ ਪੈਣਾ ਹੀ ਹਰ ਰਾਏ ਦੀ ਸ਼ਰਨ ਪੈਣਾ, ਜਿਵੇਂ ਬੁਲਾਓ ਉਵੇਂ ਬੋਲਣਾ। ਅਸਲ ਦੇ ਵਿੱਚ ਗੱਲ ਕੀ ਹੈ, ਡਰ ਇਸ ਗੱਲ ਦਾ ਹੈ ਕਿ ਅਸੀਂ ਉਹ ਕੰਮ ਕਰਦੇ ਨਹੀਂ ਜਿਹੜਾ ਸਾਨੂੰ ਕਿਹਾ ਹੋਇਆ। ਜਦ ਖਸਮ ਨੇ ਜੋ ਕਿਹਾ ਸੀ ਉਵੇਂ ਕੀਤਾ ਨਹੀਂ, ਜੇ ਕੰਮ ਵਿਗੜ ਗਿਆ ਤਾਂ ਜਵਾਬ ਦੇਣਾ ਔਖਾ, ਤਾਂ ਡਰਦਾ ਖਸਮ ਤੋਂ। ਚੱਕਰ ਇੱਕ ਨੇ ਹੀ ਚੱਕਰੀ ਜਿੱਤ ਬਹੁ ਖਸਮ ਨਾ ਜਾਵੇ, ਗਾਹਾਂ ਜਵਾਬ ਕੀ ਚੱਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਪਾਏ, ਖਸਮ ਦੀ ਇੱਛਾ ਅਨੁਸਾਰ ਚੱਲੇ ਤਾਂ ਹੈ ਚਾਕਰ, ਨਹੀਂ ਚਾਕਰੇ ਨਹੀਂ ਹੈ। ਉਹ ਕਰਦਾ ਭੇਤੀ ਲੰਕਾ ਢਾਉਣ ਵਾਲਾ, ਚਾਕਰ ਨਹੀਂ ਹੈ। ਜਿਹਨਾਂ ਨੇ ਇਹ ਕੰਮ ਕੀਤਾ ਨਾ ਵਾਹਿਗੁਰੂ ਵਾਹਿਗੁਰੂ ਔਰ ਹੋਰ ਚੀਜ਼ਾਂ, ਸੰਤ ਨੇ ਜਿੰਨੇ ਮਾਲਾ ਵਾਲੇ ਗੁਰਬਾਣੀ ਤੋਂ ਉਲਟ ਚੱਲਦੇ ਨੇ, ਇਹ ਕਰਦੇ ਪੇਤੀਆਂ ਨੇ ਲੰਕਾ ਢਾਹੀ ਹੈ ਨਾ ਨਹੀਂ, ਲੱਗ ਗਿਆ ਪਤਾ ਤਾਂ ਬਥੇਰਾ ਚਿਰਦਾ ਹੈ। ਹੁਣ ਪਬਲਿਕ ਵੀ ਨੂੰ ਵੀ ਪਤਾ, ਪਬਲਿਕ ਨੂੰ ਐਂ ਨਹੀਂ ਪਤਾ ਵੀ ਲੰਕਾ ਕਿਵੇਂ ਢਾਹੀ ਹੈ, ਇਹ ਸਾਬਤ ਕਰ ਦੇਣਾ ਵੀ ਲੰਕਾ ਢਾਹੀ ਹੈ ਨਹੀਂ, ਆ ਕੇ ਮੈਦਾਨ 'ਚ ਸਾਡੇ ਨਾਲ ਗੱਲ ਕਰੋ ਤੁਸੀਂ ਨਹੀਂ ਢਾਹੀ ਜਾਂ ਨਹੀਂ ਢਾਹ ਰਹੇ, ਜਾਂ ਤਾਂ ਬਣ ਜਾਓ ਸਿੱਖ, ਜੇ ਸੰਤ ਰਹਿਣਾ ਤਾਂ ਸਭ ਕਕਾਰ ਲਾ ਕੇ ਸਾਧ ਬਣ ਜਾਓ, ਧੋਤੀਆਂ ਪਾ ਲਓ, ਜੱਟਾਂ ਰੱਖ ਲਓ, ਗੁਰੂ ਨੇ ਸਿੱਖ ਬਣਾਇਆ ਜਾਂ ਸੰਤ ਨਹੀਂ ਬਣਾਇਆ, ਦੱਸੋ ਕਿੱਥੇ ਸੰਤ ਬਣਾਏ ਨੇ, ਸਾਡੇ ਸਿੱਖੇ ਸੰਤ ਨੇ। ਜਦੋਂ ਕਿਹਾ ਨਾ ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਇਹ ਗੁਰਸਿੱਖ ਪੜ੍ਹਨਗੇ ਸੰਤ ਇਹ ਸੁਣਨ, ਸੰਤਾਂ ਨੂੰ ਸ਼ਬਦ ਨਾਲ ਪਿਆਰ ਹੈ ਨਹੀਂ, ਸੰਤਾਂ ਦੀ ਮੱਤ ਕੁਛ ਹੋਰ ਹੈ। ਕਹੇ ਨਾਨਕ ਸੁਣੋ ਸੰਤੋ, ਸੰਤਾਂ ਨੂੰ ਉਪਦੇਸ਼ ਦੇਣ ਦਾ ਹੱਕ ਨਹੀਂ, ਸੰਤਾਂ ਨੂੰ ਉਪਦੇਸ਼ ਸੁਣਨ ਦਾ ਹੱਕ ਹੈ, ਕਿਹਦੇ ਕੋਲੋਂ? ਸਿੱਖਾਂ ਕੋਲੋਂ, ਸਿੱਖੇ ਗੁਰੂ ਹੈ ਜਿਹੜਾ ਬਾਣੀ ਪੜ੍ਹਦਾ, ਗੁਰੂ ਹੀ ਹੈ ਉਸ ਵੇਲੇ, ਗੁਰੂ ਦਾ ਜਿਵੇਂ ਬੁਲਾਵੇ ਉਹ ਬੋਲਦਾ ਨਾ, ਉਸ ਵੇਲੇ ਉਹੀ ਹੈ ਸਿੱਖੇ, ਗੁਰੂ ਗਿਆਨ ਦੇ ਨਾਲ ਗੁਰੂ ਹੈ ਉਹ, ਜੋ ਗਿਆਨ ਦੇ ਰਿਹਾ ਗਿਆਨ ਚਾਨਣ ਕਰ ਰਿਹਾ, ਜਿਹੋ ਜਿਹਾ ਸੰਤ ਕਹਿੰਦੇ ਨੇ ਉਹੋ ਜਿਹਾ ਗੁਰੂ ਸਿੱਖ ਹੈ, ਫਿਰ ਗੁਰ ਸਿੱਖ ਸਤਿਗੁਰ ਕਾ ਜੋ ਸਿੱਖਾ ਖਾਏ, ਉਹ ਸਿੱਖ ਸੰਤ ਨਾਲ ਉੱਚਾ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕਹੇ, ਸੰਤ ਪਹਿਲਾਂ ਆ ਗਏ, ਸੰਤ ਪਹਿਲਾਂ ਆ ਗਏ, ਗੁਰਮੁਖ ਪਹਿਲਾਂ ਆ ਗਏ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕਹੇ, ਜੋ ਸਤਿਗੁਰ ਕੀ ਜੋ ਸਤਿਗੁਰ ਜਾਏ ਨਿੱਤ ਪੜ੍ਹਦੇ,
सतगुर पे जाए नित पढ़ते हैं, जेडे रोज सतगुर तो जाके कुछ ना कुछ नवी गल सीखते ने, कुछ ना कुछ नवा ज्ञान लेंदे ने, गुरबाणी नाल जुड़ के वह सब तो वड्डे भाग वाले ने। तो इन्हों की राइट है संतान सिखां नूं उपदेश करन दा? वो सिख नूं जिन्हां नूं उपदेश करदे ने हिंदू ने, जेडे संतां कोल जांदे ने हिंदू ने, सिख ही नहीं। जे सिख होण तां उपदेश संतां नूं करन, जिहड़ा सिख हो उही उपदेश करू संतां नूं, वरना दूए सारे हिंदू ने, संत आप हिंदू ने, संतां ने हिंदू बनाते सिख, कि संत हिंदू है, हिंदुआं च संत हैगे ने। सारे संत दसम द्वार नूं दिमाग च मन्नदे ने, सारे संत माला फेरदे ने गुरमत दोहां गल्लां दे खिलाफ है, दोहां ही गल्लां दे खिलाफ है। साढ़े पंज ककारां नूं माला दिंदे नहीं, कबीर ने ही माला छड़ती सी। माला लोकां नूं प्रभावित करन वाली चीज़ है, माला बाहर मुखी भगती वालिआं कोल हुंदी है, लोकां नूं दिखाउण वास्ते हुंदी है मैं भगत हां। नाले कहिंदे हो भोजन भजन खजाना नारी है, पढ़दे गए दिखाफे माला कल नूं दिखाउणे तुसीं लोकां नूं। जे पढ़दे गए अधिकारी है भजन, फिर माला क्यों लईआ हथ च? तां जाहर करता पढ़दा तुहाडा, इह तां पढ़दा बोलदी है। एक पासे तां कहिंदे पढ़दे दे अधिकारी भी भाई नोट जिहड़े ने जे लैके जाणे ने ढाके लैके जाओ, एक पासे सड़क देखना ही खड़े हो तुसीं। ਉਹ ਗੁੰਡਿਆਂ ਦੇ ਬਾਜ਼ਾਰ 'ਚ ਗੁੰਡੇ ਤਾਂ ਮਗਰ ਲੱਗਣਗੇ ਤੁਹਾਡੇ, ਜੇ ਤੁਸੀਂ ਉੱਥੇ ਜਾ ਕੇ ਥੈਲਾ ਖੋਲ੍ਹ ਕੇ ਉਹਨਾਂ ਸਾਹਮਣੇ ਗਿਣ ਕੇ ਗੱਡੀਆਂ ਫਿਰ ਪਾਉਣ ਲੱਗੋਗੇ, ਉਹਦੇ ਮਗਰ ਲੱਗਣੇ ਹੀ ਨੇ ਤੁਹਾਡੇ। ਇਹ ਭਜਨ ਹੈ ਹੀ ਨਹੀਂ, ਨੋਟ ਇਹ ਜਾਲੀ ਨੇ, ਇਹ ਤਾਂ ਉਹਨਾਂ ਵਾਸਤੇ ਨੇ, ਆ ਜਾਓ ਜਾਲੀ ਨੇ, ਤੁਸੀਂ ਲਿਆਓ ਮੈਨੂੰ 30 ਲੱਖ ਚੱਕੀ ਜਾਓ ਭਾਈ, ਜਾਲੀ ਨਾ ਲੈਣੇ ਸਾਰੇ ਨੇ, ਜੋ ਕਰੰਸੀ ਚਾਲੀ ਹੈ ਨਾ ਕੋਲ, ਇਹ ਸਾਬਤ ਕਰਨ ਸਾਡੇ ਕੋਲ ਸੱਚੀ ਕਰੰਸੀ ਹੈ। ਇੱਕ ਸੰਤ ਸਾਬਤ ਕਰੇ ਮੇਰੇ ਕੋਲ ਚਾਲੀ ਕਰੰਸੀ ਹੈ, ਜਿਹੜਾ ਸੰਤ ਸਹੀ ਕਰੰਸੀ ਜਾਹਰ ਕਰੂ, ਕਦੇ ਸੰਤ ਨਹੀਂ ਕਹੂ ਉਹ ਕਹੂ ਮੈਂ ਸਿੱਖ ਹਾਂ। ਸਿੱਖ ਬਣ ਕੇ ਹੀ ਗੁਰਮਤਿ ਸਮਝੀ ਜਾ ਸਕਦੀ ਹੈ, ਸੰਤ ਬਣ ਕੇ ਗੁਰਮਤਿ ਸਮਝੀ ਜਾਏ ਨਹੀਂ ਸਕਦੀ। ਸੰਤ ਦਾ ਬੜਾ ਹੋਣ ਦਾ ਸਿਮਟਮ ਹੈ, ਸੁਪੀਰੀਅਰ ਹੋਣ ਦਾ ਹੈਗਾ, ਸੰਤਤਾ ਨਾਲ ਇੱਕ ਲੱਗ ਗਈ ਤੁਹਾਡੇ ਨਾਲ ਡਿਗਰੀ ਲੱਗ ਗਈ ਪਹਿਲੇ, ਉਹ ਤਾਂ ਬੜਾ ਬਣਨ ਦੀ ਡਿਗਰੀ ਹੈ, ਸਿੱਖ ਛੋਟਾ ਬਣਨ ਦੀ ਡਿਗਰੀ ਹੈ। ਗੁਰਬਾਣੀ ਕਹਿੰਦੇ ਨਿਵੇਂ ਸੁਖਵਾਰਾ ਹੋਏ, ਆਪਣ ਕੋ ਜੋ ਜਾਣੇ ਉੱਚਾ ਸੋਈ ਗਣੀ ਹੈ, ਸਭ ਤੋਂ ਨੀਚਾ ਇਹ ਸਭ ਤੋਂ ਨੀਚ ਹੋ ਤੁਸੀਂ ਜਿਹੜੇ ਬੜੇ ਬਣਦੇ ਹੋ, ਉਹ ਸਭ ਤੋਂ ਨੀਚ ਤੇ ਜਿਹਨਾਂ ਨੇ ਸੰਤ ਕਹਿਣ 'ਤੇ ਆਪਣੇ ਆਪ ਨੂੰ ਬੰਦ ਨਹੀਂ ਕੀਤਾ ਆਪਣੀ ਜ਼ਿੰਦਗੀ 'ਚ, ਉਹ ਨੀਚ ਤੇ, ਉਹ ਸਾਰੇ ਹੀ ਨੀਚ ਤੇ ਜਿਹਨਾਂ ਨੇ ਅੱਡ ਡੇਰਾ ਬਣਾਇਆ। ਨਹੀਂ ਤਾਂ ਉਹਨਾਂ ਦੇ ਪੜਦਾ ਫੋਲ ਲੈਂਦੇ ਹੁਣ, ਦਿਖਾਉਣ ਕਿੱਥੇ ਗੁਰਮਤ ਹੈ? ਜੋ ਸੰਤ ਸੀਗੇ ਗੁਰਮਤ ਕਿਉਂ ਨਹੀਂ ਪੜ੍ਹਾਈ ਉਹਨਾਂ ਨੇ? ਜੇ ਉਹਨਾਂ ਨੂੰ ਗੁਰਮਤ ਦਾ ਗਿਆਨ ਨਹੀਂ ਸੀ, ਉਹ ਸਿੱਖ ਵੀ ਨਹੀਂ ਸੀ। ਸੰਤ ਦਾ ਸੰਤ ਸਿੱਖ, ਹਾਂ ਸੰਤ ਹੋਣਗੇ, ਸੰਤ ਹੋਣਗੇ ਸਿੱਖ ਹੈ ਨਹੀਂ ਸੀ, ਹਰ ਕੇ ਸੰਤ ਨਹੀਂ ਸੀ, ਸੰਤ ਹੋਣਗੇ ਹਰ ਕੇ ਸੰਤ ਨਹੀਂ ਸੀ। ਜਿਹੜੇ ਹਰ ਕੇ ਸੰਤ ਨਹੀਂ ਹੁੰਦੇ, ਬਨਾਰਸ ਇਕੱਠਾ ਬੋਲਦੇ ਨੇ, ਦੋ ਕੈਟਾਗਰੀਆਂ ਨੇ ਸੰਤਾਂ ਦੀਆਂ, ਜਿਹੜੇ ਗੁਰਮਤ ਵਾਲੇ ਸੰਗਤ ਨੇ ਉਹ ਹਰ ਕੇ ਸੰਤ ਨੇ, ਉਹ ਸੰਤ ਕਹਾਉਂਦੇ ਨਹੀਂ ਸਿੱਖ ਕਹਾਉਂਦੇ ਨੇ, ਉਹ ਹਰ ਕੇ ਸੰਤ ਨੇ ਆਖੀਏ ਬਨਾਰਸ ਕੇ ਠੱਗ, ਕਿਉਂਕਿ ਬਨਾਰਸ ਕੇ ਠੱਗਾਂ ਵਾਲੀ ਉਹਨਾਂ ਕੋਲ ਵਿਚਾਰਧਾਰਾ। ਤ੍ਰਿਕੁਟੀ ਦਸਮ ਦਾ ਦਿਮਾਗ 'ਚ ਮੰਨਣਾ ਇਹ ਕਾਸ਼ੀ ਦੀ ਮੱਤ ਹੈ। ਕਾਸ਼ੀ ਦੀ ਕਿਹਦੀ? ਕਾਸ਼ੀ ਕਿਹਦੀ ਹੈ? ਪਰ ਕਾਸ਼ੀ 'ਚ ਪ੍ਰਧਾਨਗੀ ਹੈ ਸ਼ਿਵ ਦੀ, ਇਹ ਸ਼ਿਵਜੀ ਦੀ ਮੱਤ ਹੈ ਸਮਾਧੀ ਲਾਉਣੀ। ਜਟਾਂ ਵੀ ਰੱਖ ਲਓ, ਫਿਰ ਤੁਸੀਂ ਗੁਰਬਾਣੀ ਕਾਸ ਨੂੰ ਪਾਈਏ, ਜਟਾਂ ਰੱਖੋ ਫਿਰ। ਗੁਰਬਾਣੀ ਸ਼ਿਵਜੀ ਨੂੰ ਨਹੀਂ ਮੰਨਦੀ, ਸਮਝਿਆ ਜੀ? ਬ੍ਰਹਮਾ ਵਿਸ਼ਨ ਸਿਰੇ ਤੇ ਅਗਣਤ, ਜਿਹਨੂੰ ਮੋਹ ਪਿਆ ਮਨ ਮਤ। ਕਬੀਰ ਚੈਲੰਜ ਕਰਦਾ ਹੈ ਸ਼ਿਵ ਦੀ ਪੁਰੀ ਨੂੰ, ਉੱਥੇ ਸ਼ਿਵ ਦੀ ਪੁਰੀ ਉਹ ਰਹਿੰਦਾ, ਸ਼ਿਵ ਦੀ ਪੁਰੀ ਕਬੀਰ ਰਿਹਾ ਸਾਰਾ ਪੜਦਾ, ਕਬੀਰ ਨੇ ਖੋਲ੍ਹਤਾ, ਉੱਥੇ ਕੁਛ ਨਹੀਂ ਹੈ। ਉਹ ਕਹਿੰਦੇ ਸ਼ਿਵ ਕੀ ਪੁਰੀ ਬਸਾ ਬੁੱਧ ਸਾਰ, ਜਿਹੜੀ ਸ਼ਿਵ ਕੀ ਪੁਰੀ ਹੁੰਦੀ ਹੈ
ਉੱਥੇ ਸਾਰ ਬੁੱਧ ਵਸਦੀ ਹੈ, ਵਿਵੇਕ ਬੁੱਧੀ ਹੁੰਦੀ ਹੈ, ਤੁਹਾਡੇ ਕੋਲ ਤਾਂ ਹੈ ਨਹੀਂ, ਤੁਸੀਂ ਸ਼ਿਵਪੁਰੀ ਝੂਠਾ ਨਾਂ ਰੱਖਿਆ ਹੋਇਆ ਇਹਨਾਂ ਨੇ, ਜਿਵੇਂ ਅੰਮ੍ਰਿਤਸਰ ਝੂਠਾ ਨਾਂ ਰੱਖ ਲਿਆ। ਉੱਥੇ ਦਿਖਾਓ ਅੰਮ੍ਰਿਤਸਰ ਕਿੱਥੇ, ਇਹ ਰੱਖਦੇ ਹੀ ਉਹਨਾਂ ਨੇ ਝੂਠੇ ਝੂਠੇ ਕੰਮ ਕਰਦੇ, ਉਹਨਾਂ ਉੱਥੇ ਰੱਖਿਆ ਸੀ, ਉਹਨੂੰ ਖੰਡਨ ਕੀਤਾ ਸੀ। ਜਿਹਨਾਂ ਨੇ ਸੱਚਖੰਡ ਰੱਖਿਆ ਬਾਹਰ, ਉਹਨਾਂ ਨੇ ਵੀ ਇਹੀ ਕੰਮ ਕੀਤਾ, ਬਲੈਕਮੇਲਿੰਗ ਹੈ। ਸੱਚਖੰਡ ਪੜ੍ਹ ਲਿਆ ਗੁਰਬਾਣੀ 'ਚੋਂ, ਰੱਖ ਲਿਆ ਬਾਹਰ। ਸੱਚਖੰਡ ਵਸੇ ਨਿਰੰਕਾਰ, ਨਿਰਾਕਾਰ ਵਸਦਾ, ਦਿਖਾਉਣ ਨਿਰਾਕਾਰ ਉੱਥੇ ਕਿੱਥੇ, ਉਹ ਮਾਇਆ 'ਚ ਵਸਦਾ ਨਿਰਾਕਾਰ। ਸੱਚਖੰਡ ਮਾਇਆ ਤੋਂ ਹੁੰਦਾ ਹੀ ਪਰੇ, ਜੇ ਅਸੀਂ ਇੱਥੇ ਬਣਾਵਾਂਗੇ ਸੱਚਖੰਡ ਮਾਇਆ ਤੋਂ ਪਰੇ, ਫਿਰ ਅਸੀਂ ਜਾਣ ਨਹੀਂ ਦੇਣਾ, ਰਾਹ ਰੋਕਿਆ ਅਸੀਂ ਮਾਇਆ ਤੋਂ ਪਰੇ ਜਾਣ ਦਾ, ਵੀ ਆਹੀ ਸੱਚਖੰਡ ਹੈ, ਸੱਚਖੰਡ ਬਾਕੀ ਭੁੱਲ ਜਾਓ, ਹੁੰਦਾ ਹੀ ਨਹੀਂ, ਹੁੰਦਾ ਹੀ ਨਹੀਂ। ਬਹੁਤ ਵੱਡੀ ਇਹ ਬਲੈਕਮੇਲਿੰਗ ਹੈ ਇਹਦੇ ਪਿੱਛੇ, ਇਵੇਂ ਬੇਗਮਪੁਰਾ, ਇਹ ਜਿਹੜੇ ਨਾਂ ਰੱਖਦੇ ਨੇ ਬਲੈਕਮੇਲਿੰਗ ਹੈ, ਲੋਕਾਂ ਨੂੰ ਉਹਨੇ ਬੋਲੇ ਕਰ ਦਿੱਤਾ, ਆਪਣੇ ਜਾਲ 'ਚ ਫਸਾ ਲਿਆ, ਗਾਹਾਂ ਦੀ ਸੋਝੀ ਦਾ ਮਤਲਬ ਹੈ ਕੋਈ ਨਹੀਂ। ਇਵੇਂ ਹਰਿਮੰਦਰ ਹੈ, ਸਭ ਕੁਛ ਇੱਥੇ ਇਵੇਂ ਹੀ ਹੈ। ਜਦ ਉਹਨੇ 68 ਤੀਰਥ ਗੁਰ ਘਰੇ ਦਿਖਾਏ, ਅੰਦਰੇ ਹਿਰਦੇ ਦਿਖਾਤੇ, ਸਭ ਕੁਛ ਘਰ ਮੈਂ ਬਾਹਰ ਨਾ ਹੀ, ਜੋ ਕੁਛ ਗੁਰਬਾਣੀ 'ਚ ਲਿਖਿਆ ਉਹ ਸਭ ਅੰਦਰ ਹੈ, ਬਾਹਰ ਹੈ ਹੀ ਨਹੀਂ। ਫਿਰ ਬਾਹਰ ਕਿਉਂ ਬਣਾਇਆ? ਜਿਨ੍ਹਾਂ ਨੇ ਬਾਹਰ ਬਣਾਇਆ ਸਾਰੇ ਅਪਰਾਧੀ ਨੇ, ਪਿੱਛੇ ਦੇ ਅਪਰਾਧ ਚੱਲਿਆ ਆਉਂਦਾ, ਇਹ 200-250 ਸਾਲ ਦੇ ਅਪਰਾਧ ਚੱਲਿਆ ਆਉਂਦਾ। ਪਹਿਲੇ ਗ੍ਰੰਥਾਂ 'ਚ ਇਹਦਾ ਨਾਂ ਸੁਧਾ ਸਰ ਹੈ, ਅੰਮ੍ਰਿਤਸਰ ਹੈ ਹੀ ਨਹੀਂ, ਸੁਧਾ ਵੈਸੇ ਅੰਮ੍ਰਿਤ ਦਾ ਹੀ ਨਾਂ। ਗੁਰੂਆਂ ਨੇ ਚੱਕ ਰਾਮਦਾਸਪੁਰ ਰੱਖਿਆ ਨਾਂ, ਅੰਮ੍ਰਿਤਸਰ ਰੱਖਿਆ ਹੀ, ਇਹ ਤਾਂ ਕੱਲ੍ਹ ਰੱਖਿਆ ਇਹਨਾਂ ਲੋਕਾਂ ਨੇ ਆਪ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਆਪਣੇ ਨਾਵਾਂ 'ਤੇ ਰੱਖੇ ਨੇ। ਰਾਮ ਤਾਂ ਫਿਰ ਦਾਸ ਹੈ, ਇਹ ਦਾਸਾਂ ਦਾ ਪੁਰ ਹੈ, ਜਿਹੜੇ ਰਾਮ ਕੇ ਦਾਸ ਨੇ ਉਹਨਾਂ ਦੀ ਨਗਰੀ ਹੈ ਰਾਮਦਾਸਪੁਰ, ਜਿਹੜੇ ਰਾਮ ਕੇ ਦਾਸ ਨੇ ਉਹਨਾਂ ਦੀ ਨਗਰੀ ਹੈ। ਰਾਮ ਕਾ ਦਾਸ ਹੁੰਦਾ ਕੌਣ ਹੈ? ਜਿਸ ਕੇ ਹਿਰਦੇ ਪਾਰ ਬ੍ਰਹਮ ਕਾ ਨਿਵਾਸ, ਜਿਸ ਕਾ ਨਾਮ ਸਤ ਰਾਮਦਾਸ, ਕੋਈ ਵੀ ਹੋਵੇ ਸਭ ਰਾਮ ਕੇ ਦਾਸ ਨੇ। ਪਰ ਇਹ ਲੱਛਣ ਹੋਣੇ ਚਾਹੀਦੇ ਨੇ ਰਾਮਦਾਸ ਦੇ, ਗੱਲ ਉਹ ਵੀ ਹਿਰਦੇ ਦੀ, ਹਾਂ ਗੱਲ ਉਹ ਵੀ ਹਿਰਦੇ ਦੀ ਹੈ। ਇਹ ਸਾਰਾ ਇਹਨਾਂ ਦਾ ਪਲੈਨ ਜਿਹੜਾ ਹੈ, ਸਾਰਾ ਪਰਦਾ ਫਾਸ਼ ਹੋ ਜਾਣਾ, ਗੁਰਬਾਣੀ ਨੇ ਕਰਨਾ, ਗੁਰਬਾਣੀ ਦੇ ਆ ਜੋ, ਗੁਰਬਾਣੀ ਦਾ ਜਿਹੜਾ ਭੱਜੂ ਸਿੱਖ ਨਹੀਂ, ਜਿਹੜਾ ਆਊ ਇੱਥੋਂ ਬਚਦਾ ਕੋਈ ਨਹੀਂ। ਇਹ ਗਿਆਨ ਖੜਕ ਦੇ ਸਾਹਮਣੇ ਕਿਸੇ ਨੇ ਬਚਣਾ ਨਹੀਂ, ਪਖੰਡਵਾਦ ਦੀ ਮੌਤ ਹੈ, ਭਰਮ ਦਾ ਖਤਮ, ਇੱਥੇ ਭਰਮ ਜਾਲ ਦਾ, ਭਰਮ ਦਾ ਖੜਦਾ ਹੀ ਨਹੀਂ ਇਹਦੇ ਪੂਰੇ, ਭਰਮ ਕਿੱਥੇ ਖੜੂਗਾ? ਜੇ ਤਾਂ ਸ਼ਬਦ ਗੁਰੂ ਹੈ ਤੁਹਾਡਾ, ਫਿਰ ਤਾਂ ਇਹਨੂੰ ਮੰਨੋ, ਜਾਂ ਦੱਸੋ ਤੁਸੀਂ ਮੰਨਦੇ ਹੋ, ਜੇ ਨਹੀਂ ਮੰਨਦੇ ਤਾਂ ਕਿਉਂ ਨਹੀਂ ਮੰਨਦੇ, ਫਿਰ ਗੁਰੂ ਕਿਉਂ ਕਹਿੰਦੇ ਹੋ? ਜੇ ਨਹੀਂ ਸਮਝ ਤਾਂ ਸਮਝ ਲਓ, ਫਿਰ ਮੰਨ ਲਓ, ਚਲੋ ਠੀਕ ਆ ਵੀ ਸਮਝ ਨਹੀਂ ਸੀ, ਮੰਨਦੇ ਹਾਂ, ਹੁਣ ਮੰਨੋ, ਹੁਣ ਮੰਨੋ, ਸਭ ਕੁਝ ਬੰਦ ਕਰ ਦਿਓ, ਇਹ ਜੋ ਪਖੰਡਵਾਦ ਹੈ, ਜੋ ਸੱਚ ਸੱਚ ਹੈ ਉਹ ਕਹੋ ਗੁਰਬਾਣੀ 'ਚ, ਜੇ ਚੱਕ ਰਾਮਦਾਸਪੁਰ ਤੁਸੀਂ ਉਹੀ ਰਹਿਣ ਦਿਓ। ਪਰਮੇਸ਼ਰ ਉੱਚਰ ਹੈ ਤੇ ਸਭ ਨਰਕੁੰਡ ਮੇ ਪਰ ਹੈ, ਗੁਰਬਾਣੀ ਕਹਿੰਦੀ ਗੁਰ ਪਰਮੇਸ਼ਰ ਇੱਕੋ ਜਾਣ, ਤੇ ਗੁਰ ਗੁਰੂ ਕਹਿਣਾ ਪਰਮੇਸ਼ਰ ਕਹਿਣਾ ਬਰਾਬਰ ਹੋ ਗਿਆ। ਉਹ ਕਹਿੰਦਾ ਮੈਂ ਹੂੰ ਪਰਮ ਪੁਰਖ ਕਾ ਦਾਸਾ, ਪਰਮ ਪੁਰਖ ਵੀ ਕੌਣ ਹੈ ਜਿਹਦੇ ਉਦਾਸ ਹੈ? ਇਹ ਕੋ ਹੋਏ ਗੁਰਬਾਣੀ ਨਹੀਂ, ਇਹ ਕੋ ਹੋਏ ਗਲਤ ਹੈ, ਦੇਖਣ ਆਇਓ ਜਗਤ ਤਮਾਸ਼ਾ, ਮੈਂ ਆਇਆ, ਜਿਹੜਾ ਆਇਆ ਹੈ ਗੁਰੂ ਤਾਂ ਕਦੇ ਆਉਂਦਾ ਹੀ ਨਹੀਂ, ਜਾਂਦਾ ਹੀ ਨਹੀਂ। ਮੂਲ ਮੰਤਰ ਕੀ ਰੱਖਿਆ ਹੈ? ਉਹ ਤਾਂ ਅਜੂਨੀ ਹੈ, ਗੁਰੂ ਅਜੂਨੀ ਹੈ। ਉਹ ਕਹਿੰਦਾ ਦੇਖਣ ਆਇਓ ਜਗਤ ਤਮਾਸ਼ਾ, ਮੈਨੂੰ ਇੱਥੇ ਭੇਜਿਆ ਮਸਾਂ, ਉਹਨਾਂ ਨੇ ਬਣਾਇਆ, ਉਹ ਸਾਰੀ ਜਾਣ ਕੇ ਲਿਖੀ ਉਹਨਾਂ ਨੇ ਕਥਾ, ਉਹ ਕਥਾ ਦਾ ਨਹੀਂ ਸੀ ਮਤਲਬ ਕੋਈ ਲਿਖਣ ਦਾ, ਉਹ ਕਥਾ ਵਿਖਾ ਨਹੀਂ ਹੈਗੀ, ਉਹ ਤਾਂ ਹੈ ਰੋਕਣ ਵਾਸਤੇ ਭੇਜਿਆ ਵੀ ਕੱਲ੍ਹ ਨੂੰ ਜਾਇਆ ਕਰਨਗੇ, ਆਹ ਸਬੂਤ ਹੈ ਤੁਹਾਡੇ ਕੋਲ, ਇਹਨਾਂ ਨੂੰ ਘੇਰ ਲਿਓ, ਇਹਨਾਂ ਨੇ ਕਹਿ ਲੈਣਾ ਜਨਮੇ ਨਹੀਂ ਹੋਇਆ, ਇਹ ਜੋ ਮਰਜ਼ੀ, ਇਹ ਗੁਰੂ ਨਾਨਕ ਨੂੰ ਸਾਬਤ ਕਰੀ ਜਾਂਦੇ ਜਨਮ ਹੋਇਆ ਹੀ ਨਹੀਂ,
ਸਾਧ ਆਹੋ ਇਹ ਬਥੇਰਾ ਕੁਛ ਕਹਿ ਜਾਂਦੇ ਹੁੰਦੇ ਨੇ ਇਹ ਝੂਠੇ ਲੱਗ ਗਏ ਜਿੰਨਾ ਮਰਜ਼ੀ ਝੂਠ ਬੋਲੀ ਜਾਣ ਜਿਹਨਾਂ ਦੇ ਪੱਲੇ ਹੁੰਦਾ ਕੀ ਹੈ ਝੂਠ ਹੁੰਦਾ ਇਹਨਾਂ ਦੇ ਪੱਲੇ ਗੁਰਬਾਣੀ ਨਾਲ ਤੋੜਦੇ ਲੋਕ ਬਿਲਕੁਲ ਇਹਨਾਂ ਨੇ ਜੇ ਜੁੜੇ ਨੇ ਅਰਥ ਉਲਟੇ ਸਮਝਾਤੇ ਜਿਹੜੇ ਅਰਥ ਪੰਡਿਤ ਨੇ ਲਿਖੇ ਸੀ ਉਹਨੂੰ ਕਿਉਂ ਮੰਨਦੇ ਨੇ ਜਿਹੜੇ ਸੰਪਰਦਾਇ ਗਿਆਨੀ ਨੇ ਜਦ ਸੰਪਰਦਾਇ ਨਾਂ ਨਾਲ ਲੱਗ ਗਿਆ ਤਾਂ ਇੱਕ ਵਿਸ਼ੇਸ਼ ਗਰੁੱਪ ਦੀ ਪ੍ਰਤੀਨਿਧ ਕਰਦੇ ਨੇ ਸੰਪਰਦਾਇ ਹੁੰਦਾ ਇੱਕ ਵਿਸ਼ੇਸ਼ ਕੈਟਾਗਰੀ ਅਤੇ ਫਿਰ ਸਾਰਿਆਂ ਵਾਸਤੇ ਬਾਣੀ ਰਹੀ ਉਹਨਾਂ ਸੰਪਰਦਾਇ ਤਾਂ ਇੱਕ ਲਿਮਿਟਡ ਦਾਇਰੇ ਦੀ ਗੱਲ ਹੋਈ ਜਿਹੜੇ ਸੰਪਰਦਾਇ ਗਿਆਨੀ ਨੇ ਸੰਪਰਦਾਇ ਦਾ ਤੋਂ ਖਿਲਾਫ ਦਾ ਕਾਨੂੰਨ ਬਣਿਆ ਹਿੰਦੁਸਤਾਨ ਦਾ ਸੰਪਰਦਾਇ ਦਾ ਲੋਕ ਨੰਦਿਆ ਕਰਦੇ ਨੇ ਉਹ ਕਹਿੰਦੇ ਅਸੀਂ ਸੰਪਰਦਾਇ ਹਾਂ ਅਸੀਂ ਐ ਅਰਥ ਕਰਾਂਗੇ ਆਪਣੇ ਬਾਣੀ ਦੇ ਤੁਸੀਂ ਜੋ ਮਰਜ਼ੀ ਕਰੋ ਸੰਪਰਦਾਇ ਨੂੰ ਨਾ ਕਾਨੂੰਨ ਚੰਗਾ ਸਮਝਦਾ ਨਾ ਗੁਰਮਤਿ ਚੰਗਾ ਸਮਝਦੀ ਨਾ ਲੋਕ ਚੰਗਾ ਸਮਝਦੇ ਨੇ ਅਤੇ ਸੰਪਰਦਾਇ ਨੇ ਗਰੁੱਪ ਬਾਜੀ ਹੈ ਤਾਂ ਹੀ ਇਹਨਾਂ ਦੇ ਆਪਣੇ ਆਪਣੇ ਸੰਪਰਦਾਇ ਨੇ ਹੁਣ ਸਾਰਿਆਂ ਦੇ ਫਿਰ ਇਕੱਠੇ ਹੋਏ ਜਾਂਦੇ ਨੇ ਦੇਖਿਓ ਸਭ ਦੀ ਮੌਤ ਹੈ ਹੁਣ ਤਾਂ ਫਿਰ ਕਹਿੰਦੇ ਨੇ ਸੰਤ ਮਤ ਹੈ ਸੰਤ ਮਤ ਤਾਂ ਕੋਈ ਮਤੇ ਨਹੀਂ ਸੰਸਾਰ 'ਚ ਸੰਤ ਦੀ ਆਪਣੀ ਮਤ ਹੈ ਅਤੇ ਮਨ ਮਤ ਹੈ ਗੁਰ ਕੀ ਮਤ ਨਹੀਂ ਹੈ ਗੁਰ ਕੀ ਮਤ ਹੈ ਗੁਰ ਕੀ ਮਤ ਤੁਲੇ ਹੋਏ ਹਨ ਭਗਤ ਬਿਨਾ ਬਹੁਤ ਡੁੱਬੇ ਸਾਰੇ ਡੁੱਬ ਗਏ ਗੁਰ ਕੀ ਮਤ ਲਈ ਨਹੀਂ ਆਪਣੀ ਮਤ ਕਰ ਲਈ ਦਸਮ ਪਾਤਸ਼ਾਹ ਕੀ ਲਿਖ ਗਏ ਕਿੰਨਾ ਚਿਰ ਹੋਇਆ ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਸੰਤ ਸਮੂਹ ਅਨੇਕ ਪਹਿਲਾਂ ਤਾਂ ਸੰਤ ਦੀ ਗੱਲ ਕਰ ਲਈਏ ਨਾ ਸੰਤ ਸਮੂਹ ਅਨੇਕ ਮਤੀ ਕੇ ਜਿੰਨੇ ਸੰਤ ਨੇ ਸਾਰੇ ਆਪਣੀ ਆਪਣੀ ਮਤ ਵਾਲੇ ਨੇ ਗੁਰਕੀ ਮਤ ਵਾਲਾ ਕੋਈ ਨਹੀਂ ਹੈ ਅਤੇ ਉਹਦੇ ਬਾਅਦ ਇਹ ਜੰਮੇ ਕਿੱਥੋਂ ਨੇ ਇਹ ਉਹਨਾਂ ਸੰਤਾਂ ਜੋ ਆਏ ਨੇ ਜਿਹਨਾਂ ਨੂੰ ਅਨੇਕ ਮਤੀ ਕੇ ਕਿਹਾ ਉਹ ਅਨੇਕ ਨੇ ਇਕੱਠੇ ਹੋ ਕੇ ਆਪਣੀ ਆਪਣੀ ਮਤ ਕਰ ਲਈ ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕਹੋ ਨਾ ਦੇਖੀਏ ਤਾਂ ਪ੍ਰਾਣ ਇਹਨਾਂ ਕੋਲ ਪ੍ਰਾਣਪਤੀ ਦੀ ਮਤ ਨਹੀਂ ਗੁਰਮਤ ਪ੍ਰਾਣਪਤੀ ਦੀ ਮਤ ਹੈ ਗੁਰਮਤ ਪ੍ਰਾਣਪਤੀ ਦੀ ਮਤ ਹੈ ਇਹਨਾਂ ਦੀ ਆਪਣੀ ਆਪਣੀ ਮਤ ਹੈ ਇਹ ਸਾਰੇ ਮਨਮੁੱਖ ਨੇ ਜੇ ਮਨਮੁੱਖ ਨਹੀਂ ਤਾਂ ਆ ਕੇ ਦੱਸਣ ਹੁਣ ਸਾਬਤ ਕਰ ਦਿੰਦੇ ਹਾਂ ਮਨਮੁੱਖ ਨੇ ਹੱਥ ਕੰਗਣ ਕੋ ਆਰ ਸੀ ਕਿਆ ਗੁਰਬਾਣੀ ਹੈਗੀ ਆ ਆਉਣ ਮੈਦਾਨ 'ਚ ਆਉਣ ਸਾਬਤ ਹੋ ਜਾਣਗੇ ਵੀ ਮਨਮੁੱਖ ਮਨਮਤੀ ਇਹ ਤਾਂ ਜਿਹੜਾ ਆਦਮੀ ਜਦ ਸਾਬਤ ਕੀਤੀ ਜਾ ਸਕਦੀ ਹੈ ਚੀਜ਼ ਫਿਰ ਤਾਂ ਕੋਈ ਭਰਮ ਨਹੀਂ ਹਾਂ ਸਾਬਤ ਕਰਦਾ ਹੁੰਦਾ ਗੁਰਬਾਣੀ ਤੋਂ ਸਾਬਤ ਹੋ ਜੂਗਾ ਪਰ ਹੋਊਗਾ ਉਹਨੂੰ ਜਿਹਨੇ ਗੁਰਬਾਣੀ ਨੂੰ ਸਮਝ ਲਿਆ ਜਿਹਨੂੰ ਕੁਛ ਪੱਲੇ ਪੈ ਗਿਆ ਕਿਉਂਕਿ ਖੋਟੇ ਖਰੇ ਦੀ ਪਛਾਣ ਕਿੱਥੇ ਆ ਗਿਆ ਗੁਰਮੁਖ ਖੋਟੇ ਖਰੇ ਪਛਾਣ ਖੋਟਾ ਹੈ ਸੰਤ ਆ ਖਰਾ ਹੈ ਸੰਤ ਹਰਕਾ ਸੰਤ ਆ ਬਨਾਰਸ ਕਾ ਠੱਗ ਹੈ ਇਹਦੀ ਪਛਾਣ ਗੁਰਮੁਖ ਨੂੰ ਹੋਊ ਗੁਰਮੁਖ ਉਹ ਹੈ ਜਿਹਨੂੰ ਗੁਰਬਾਣੀ ਜਿਹਨੇ ਬੁੱਝ ਲਈ ਬੁੱਝਣ ਵਾਲੀ ਗੱਲ ਬੁੱਝ ਲਈ ਪੜ੍ਹੀ ਨਹੀਂ ਹੈ ਪੜ੍ਹਿਆ ਨਾ ਹੀ ਭੇਦ ਜਿਹਨੇ ਵਿਚਲਾ ਭੇਦ ਬੁੱਝ ਲਿਆ ਦੋ ਭੇਦ ਕੱਲ੍ਹ ਕਹੇ ਸੀ ਬੁੱਝਣ ਵਾਲੇ ਦੋ ਭੇਦ ਨੇ ਬੁੱਝਣ ਵਾਲੇ ਇੱਕ ਤਾਂ ਆਖਰੀ ਭੇਦ ਹੈ ਬੁੱਝਣ ਵਾਲਾ ਭਾਸ਼ਾ ਦਾ ਭੇਦ ਹੈ ਇੱਕ ਤਾਂ ਬੁੱਝਣ ਵਾਲਾ ਅੱਖਰਾਂ ਦੀ ਵਿੱਦਿਆ ਸੋਧਣੀ ਹੈ ਵਿੱਦਿਆ ਸੋਧੇ ਤੱਤ ਲਹੇ ਦੂਜਾ ਭੇਦ ਹੈ ਵਿਚਾਰਧਾਰਾ ਦਾ ਵਿਚਾਰਧਾਰਾ ਦਾ ਕੀ ਭੇਦ ਹੈ ਵਿਚਾਰਧਾਰਾ ਭਿੰਨ ਕਿੱਥੋਂ ਹੁੰਦੀ ਹੈ ਕੱਲ੍ਹ ਥੋੜ੍ਹੀ ਜਿਹੀ ਇਹ ਗੱਲ ਹੋਰ ਕਲੀਅਰ ਕਰਨ ਵਾਲੀ ਸੀ ਅੱਜ ਕਰ ਦਿੰਦੇ ਕਿ ਜਿਹੜੀ ਗੁਰਬਾਣੀ ਹੈ ਨਿਰਾਕਾਰੀ ਅੰਦਰਲੇ ਸਰੀਰ ਦੀ ਗੱਲ ਹੈ ਸਾਰੀ ਉਂਗਲੀ ਉਹਦੇ 'ਤੇ ਅੰਦਰਲੇ ਸਰੀਰ 'ਤੇ ਦੇਹੀ ਗੁਪਤ ਵਿਦੇਹੀ ਦੀਸ਼ਾ ਸਗਲੇ ਸਾਜ ਕਰੈ ਜਗਦੀਸ਼ਾ ਇਹ ਅਰਥ ਲਿਜਾਂਦੇ ਨੇ ਬਾਹਰਲੇ ਸਰੀਰ 'ਤੇ ਨੂੰ ਬਾਹਰਲੇ ਸਰੀਰ ਨਾਲ ਰਿਲੇਟਡ ਮਾਤਾ ਪਿਤਾ ਬਾਹਰਲੇ ਸਰੀਰ ਨਾਲ ਰਿਲੇਟਡ ਮੌਤ ਬਾਹਰਲੇ ਸਰੀਰ ਨਾਲ ਸੰਬੰਧਿਤ ਅੱਖਾਂ ਬਾਹਰਲੇ ਸਰੀਰ ਨਾਲ ਸੰਬੰਧਿਤ ਕੰਨ ਬਾਹਰਲੇ ਸਰੀਰ ਨਾਲ ਸੰਬੰਧਿਤ ਮੂੰਹ ਬਾਹਰਲੇ ਸਰੀਰ ਨਾਲ ਸੰਬੰਧਿਤ ਜੀਭ ਬਾਹਰਲੇ ਸਰੀਰ ਨਾਲ ਸੰਬੰਧਿਤ ਚਰਨ ਬਾਹਰਲੇ ਸਰੀਰ ਨਾਲ ਸੰਬੰਧਿਤ ਹੱਥ ਇਹ ਇੱਥੇ ਜੋੜਤਾ ਲਿਜਾ ਕੇ ਇਹਨਾਂ ਨੇ ਵਿਚਾਰਧਾਰਕ ਜਿਹੜਾ ਸਾਰੀ ਵਿਚਾਰਧਾਰਾ ਉਲਟ ਗਈ ਜੇ ਚਰਨ ਪੈਰ ਨੂੰ ਮੰਨ ਕੇ ਧੂੜ ਮਿੱਟੀ ਨੂੰ ਖੇਹ ਨੂੰ ਮੰਨ ਲਿਆ ਆਪਣੇ ਚਰਨਾਂ ਦੀ ਧੂੜ ਦੇਣ ਲੱਗ ਗਏ ਲਿਆ ਇਹ ਬਾਹਰ ਬਾਹਰ ਲਿਆ ਹੁਣ ਅੰਦਰ ਕੀ ਹੈ ਜਾਣੀ ਸੀ ਨਿਰਾਕਾਰ
ਤੱਦਾ ਧੂੜ ਪੁਨੀਤ ਤੇਰੇ ਜਨੂਆਂ ਤੇਰੇ ਜਨ ਹੀ ਧੂੜ ਹੁੰਦੇ ਨੇ ਹੁਣ ਦੇਣ ਆਪਣੀ ਧੂੜ ਦੇਣ ਤੱਦਾ ਧੂੜ ਪੁਨੀਤ ਤੇਰੇ ਜਨੂਆਂ ਪਹਿਲੀ ਗੱਲ ਤਾਂ ਇਹ ਤੇਰੇ ਜਿਹੜੇ ਜਨ ਨੇ ਉਹ ਪੁਨੀਤ ਧੂੜ ਹੁੰਦੇ ਨੇ ਤਨ ਤੇਊ ਜੇ ਰੁਚ ਆ ਮਨੂਆਂ ਐਸ ਧੂੜ ਨੂੰ ਜਿਹਨਾਂ ਦੇ ਮਨ ਦੇ ਵਿੱਚ ਰੁਚੀ ਪੈਦਾ ਹੋਵੇ ਉਹ ਵੀ ਤਨ ਨੇ ਉਹ ਗੁਰਸਿੱਖ ਹੈ ਉਹ ਗੁਰਸਿੱਖ ਹੈ ਉਹਨੂੰ ਇਹਨਾਂ ਨੇ ਦੂਏ ਪਾਸੇ ਕਿਉਂ ਬਦਲਿਆ ਜਾਂ ਇਹ ਧੂੜ ਦੱਸੋ ਕੀ ਹੈ ਉਹ ਧੂੜ ਉਹ ਜਿਹਨੂੰ ਇਹ ਧੂੜ ਕਹਿੰਦੇ ਨੇ ਉਹਨੂੰ ਖੇ ਕਹਿੰਦਾ ਕਬੀਰ ਜੋ ਧਰਨੀ ਮੈਂ ਖੇ ਖੇ ਨੂੰ ਧੂੜ ਜਿਹੜੇ ਕਹਿਣਗੇ ਉਹ ਸੰਤ ਨੇ ਉਹ ਬਨਾਰਸ ਕੇ ਠੱਗ ਨੇ ਇਹਦੇ ਅਰਥ ਬਦਲਣੇ ਬਾਣੀ ਦੇ ਜਾਣ ਬੁੱਝ ਕੇ ਇਹਨਾਂ ਨੇ ਜਾਣ ਬੁੱਝ ਕੇ ਬਦਲਣੇ ਆ ਬੁੱਧੀਹੀਨ ਨੇ ਬੁੱਧੀਹੀਨ ਗੁਰੂ ਹੁੰਦਾ ਬੁੱਧੀਹੀਨ ਹੁੰਦਾ ਨਾ ਗੁਰੂ ਜਿਹਨਾਂ ਕੇ ਅੰਦਲੇ ਸਿੱਖ ਵੀ ਅੰਧੇ ਕਰਮ ਕਰੇ ਦੁਨੀਆ ਵੀ ਸਾਰੀ ਇਹਨੀ ਕਰਦੀ ਸਿੱਖ ਵੀ ਅੰਨੇ ਕਰਮ ਕਰਦੇ ਨੇ ਅਤੇ ਇਹਨਾਂ ਨੇ ਮੜੀਆਂ ਦੇ ਜਾਣਾ ਹੀ ਹੈ ਨੱਥ ਪਾਉਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਨੂੰ ਸੰਤਾਂ ਦੇ ਪਰ ਕੀ ਕਰਨਗੇ ਆਪੇ ਪ੍ਰਚਾਰ ਉਹ ਕਰਦੇ ਨੇ ਪ੍ਰਚਾਰ ਹੋਵੇ ਇੱਥੋਂ ਹੈੱਡ ਆਫਿਸ ਤੋਂ ਜਿਹੜਾ ਸੱਜੇ ਖੱਬੇ ਪ੍ਰਚਾਰ ਕਰਦਾ ਹੋਰ ਉਹਨੂੰ ਕਹੇ ਬੁਲਾ ਬਈ ਆ ਜਾ ਜਸਟੀਫਾਈ ਕਰ ਤੂੰ ਜਿਹੜੀ ਗੱਲ ਕਹਿੰਦਾ ਗੁਰਬਾਣੀ 'ਚੋਂ ਆਪੇ ਅੜ ਜਾਣਗੇ ਹੋਰ ਹੋਰ ਝਗੜਿਆਂ ਨੂੰ ਤਾਂ ਲਿਆ ਅਕਾਲ ਤਖ਼ਤ 'ਤੇ ਦਿੰਦੇ ਨੇ ਵਿਚਾਰਧਾਰਕ ਝਗੜਾ ਛੱਡਤਾ ਉਹ ਗੱਲ ਤਾਂ ਵਿਚਾਰਧਾਰਾ ਸਹੀ ਰੱਖਣ ਦੀ ਸੀ ਡਿਊਟੀ ਅਕਾਲ ਤਖ਼ਤ ਦੀ ਹੋਰ ਕੋਈ ਡਿਊਟੀ ਨਹੀਂ ਦੁਨਿਆਵੀ ਝਗੜਿਆਂ 'ਤੇ ਅਕਾਲ ਤਖ਼ਤ ਨੇ ਕੀ ਲੈਣਾ ਸਾਡਾ ਕੀ ਮਤਲਬ ਤੁਸੀਂ ਕਦੇ ਪੰਥ ਨੂੰ ਇੱਕ ਕਰਾਉਂਦੇ ਹੋ ਕਦੇ ਦੋ ਕਿਹੜਾ ਪੰਥ ਹੈ ਜਿਹਨੂੰ ਇੱਕ ਕਰਾਉਂਦੇ ਹੋ ਪੰਥ ਰਸਤਾ ਤੁਸੀਂ ਛੱਡੀ ਫਿਰਦੇ ਹੋ ਪੰਥ ਤਾਂ ਮਾਰਗ ਹੁੰਦਾ ਧਰਮ ਕਾ ਮਾਰਗ ਹੈ ਜਿਹੜਾ ਤਾਂ ਛੱਡੀ ਫਿਰਦੇ ਹੋ ਤੁਸੀਂ ਪੰਥ ਜਿਹੜੇ ਪੰਥੀ ਨੇ ਉਹਨਾਂ ਨੂੰ ਪੰਥ ਕਹਿਣ ਲੱਗ ਗਏ ਰਾਹ 'ਤੇ ਚੱਲਣ ਵਾਲਾ ਪੰਥ ਨਹੀਂ ਹੁੰਦਾ ਰਾਹ 'ਤੇ ਚੱਲਣ ਵਾਲਾ ਪੰਥੀ ਹੁੰਦਾ ਪਹਿਲਾਂ ਤਾਂ ਤੁਹਾਨੂੰ ਇੰਨਾ ਹੀ ਪਤਾ ਨਹੀਂ ਪੰਥੀ ਨੂੰ ਪੰਥ ਕਹੀ ਜਾਂਦੇ ਹੋ ਪੰਥ ਹੁੰਦਾ ਰਸਤਾ ਜਿਹਨਾਂ ਨੂੰ ਇੰਨੀ ਅਕਲ ਨਹੀਂ ਹੈ ਰਸਤਾ ਛੱਡਤਾ ਬੰਦਿਆਂ ਦੇ ਇਕੱਠ ਨੂੰ ਪੰਥ ਕਹਿਣ ਲੱਗ ਗਈ ਚੱਲ ਪੰਥ ਦੀ ਕੀ ਲੋੜ ਹੈਗੀ ਕਿੱਡੀ ਬਲੈਕਮੇਲਿੰਗ ਕੀਤੀ ਹੈ ਇਹ ਸਭ ਬਲੈਕਮੇਲਿੰਗ ਹੈ ਇਹਨਾਂ ਦੀ ਮਿਲੀ ਭੁਗਤ ਹੈ ਸੰਤਾਂ ਦੀ ਔਰ ਲੀਡਰਾਂ ਦੀ ਮਿਲੀ ਭੁਗਤ ਉਹ ਉਹਨਾਂ ਨੂੰ ਨਹੀਂ ਕਹਿ ਸਕਦੇ ਉਹਨਾਂ ਨੂੰ ਨਹੀਂ ਕਹਿ ਸਕਦੇ ਦੋਵੇਂ ਝੂਠੇ ਨੇ ਸੰਤ ਨੂੰ ਸੰਤ ਲੀਡਰ ਨੂੰ ਸੱਟ ਲੈਂਦਾ ਉਹ ਕਹਿੰਦਾ ਬੜਾ ਗੁਰਮੁਖ ਹੈ ਚੋਰ ਲੀਡਰ ਨੂੰ ਗੁਰਮੁਖ ਦਾ ਖਿਤਾਬ ਦੇ ਦਿੰਦਾ ਉਹ ਸੰਤ ਨੂੰ ਮਹਾਂਪੁਰਖ ਦਾ ਖਿਤਾਬ ਦੇ ਦਿੰਦਾ ਇਹ ਬੜੇ ਮਹਾਂਪੁਰਖ ਨੇ ਪੈਰੀਆਂ ਖਿਲਾ ਦਿੰਦਾ ਇਹਨਾਂ ਦੇ ਪੈਦਾ ਕੀਤੇ ਨੇ ਸਾਰੇ ਇਸ ਤਰੀਕੇ ਨਾਲ ਉਹ ਕਹਿੰਦੇ ਨੇ ਵੀ ਸਾਡੇ ਮਗਰ ਸਾਨੂੰ ਵੋਟਾਂ ਦਵਾਈ ਜਾਣ ਉਹਨਾਂ ਨੂੰ ਇਹ ਸਾਡੇ ਖਿਲਾਫ਼ ਨਾ ਬੋਲਣ ਸੰਤਾਂ ਨੂੰ ਇਹ ਦੋਵੇਂ ਲੁੱਟੀ ਜਾਂਦੇ ਨੇ ਪਬਲਿਕ ਨੂੰ ਆਹ ਤਾਂ ਇਹਨਾਂ ਦਾ ਢਕਵੰਜ ਬਣਾਇਆ ਹੋਇਆ ਉਹੀ ਆ ਹੁਣ ਆਸਾਰਾਮ ਜਿਹੜਾ ਬੈਠਾ ਸੀ ਉਹਦੇ ਨਾਲ ਅਡਵਾਣੀ ਦੇ ਵਿਚਾਲੇ ਵਾਜਪਾਈ ਦੇ ਹੁਣ ਬੋਲਣ ਉਹ ਹੁਣ ਚੁੱਪ ਹੋ ਗਏ ਸਾਰੇ ਇਹ ਤਾਂ ਇਹਨਾਂ ਦੀ ਸ਼ਾਇਦ ਕਰਦੇ ਨੇ ਜਿਹੜੇ ਕੰਮ ਕਰਦੇ ਨੇ ਬਸ ਜਿਹੜਾ ਅੰਦਰ ਲਿਖਿਆ ਹੋਇਆ ਨਾਲ ਜਾਣ ਹਿਰਦੇ ਜੋ ਮੰਨ ਲਿਆ ਪੁੱਠਾ ਮੰਨ ਲਿਆ ਚਾਹੇ ਸਿੱਧਾ ਮੰਨ ਲਿਆ ਪੁੱਠਾ ਮੰਨ ਲਿਆ ਨਰਕ ਨੂੰ ਲੈ ਜਾਊਗਾ ਸਿੱਧਾ ਮੰਨ ਲਿਆ ਸੁਰਗੀ ਨੂੰ ਚਲੇ ਜਾਊਗਾ ਆਪਣੇ ਘਰ ਨੂੰ ਚਲਿਆ ਜਾਊਗਾ ਦੂਆ ਆਪਣੇ ਘਰ 'ਤੇ ਦੁਰਮਤ ਦੂਰ ਲੈ ਜੂਗੀ ਦੁਰਮਤ ਆਪਣੇ ਘਰੋਂ ਹੋਰ ਦੂਰ ਕਰ ਦੂਗੀ ਇਹਨੂੰ ਆਪਣਿਆਂ ਨਾਲੋਂ ਦੂਰ ਕਰ ਦੂਗੀ ਆਪਣਿਆਂ ਨਾਲੋਂ ਵਿਛੋੜ ਦੂਗੀ ਆਪਣੇ ਕੌਣ ਨੇ ਸੱਚਖੰਡ ਵਾਲੇ ਸਾਰੇ ਆਪਣੇ ਨੇ ਉਹ ਇੱਥੇ ਕੋਈ ਨਹੀਂ ਕਹਿੰਦਾ ਆਪਣਾ ਇੱਥੇ ਗੁਰਬਾਣੀ ਕਹਿੰਦੀ ਹੈ ਮਾਂ ਪਿਓ ਨਹੀਂ ਹੁੰਦਾ ਕੋਈ ਕਿਸੇ ਦਾ ਧੀ ਪੁੱਤ ਨਹੀਂ ਹੁੰਦਾ ਕੋਈ ਘਰ ਵਾਲੀ ਨਹੀਂ ਹੁੰਦੀ ਫਿਰ ਹੁੰਦਾ ਕੀ ਹੈ ਕੋਈ ਕਹਿੰਦਾ ਰਿਸ਼ਤੇਦਾਰ ਨਹੀਂ ਜਦ ਫਿਰ ਆਪਣਾ ਕੌਣ ਹੈ ਕੀ ਆਪਣਾ ਇੱਥੇ ਦੱਸੋ ਇੱਥੇ ਦੱਸੋ ਕੀ ਆਪਣਾ ਕੁਛ ਵੀ ਆਪਣਾ ਨਹੀਂ ਹੈ ਪ੍ਰਾਣੀ ਕਿਆ ਤੇਰਾ ਕਿਆ ਮੇਰਾ ਕੀ ਮਤਲਬ ਸੀ ਕੀ ਮਤਲਬ ਸੀ ਜਿਹੜੇ ਇੱਥੇ ਰਿਸ਼ਤੇ ਬਣਾਈ ਬੈਠੇ ਨੇ ਮੂਰਖ ਨੇ ਗੁਰਬਾਣੀ ਦੀ ਉਹਨਾਂ ਨੂੰ ਅੰਦਰ ਗਈ ਨਹੀਂ ਇਹ ਗੱਲ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖੀ ਬਥੇਰਾ ਕੁਛ ਪੰਛੀ ਇਕੱਠੇ ਹੋਏ ਨੇ ਦਰਖਤ ਤੇ ਬਹਿ ਗਏ ਜਿਹੜੀ ਟਾਹਣੀ ਤੇ ਬੈਠਾ ਟਾਹਣੀ ਵੀ ਉਹਦੀ ਨਹੀਂ
ਤਾਂ ਤਰਵਰ ਪੰਖ ਬਸੇਰਾ ਸਰੀਰ ਦੇ ਉੱਤੇ ਜਿਵੇਂ ਪੰਛੀ ਬੈਠਾ ਤਾਂ ਪੰਛੀ ਬੈਠੇ ਪੰਛੀ ਨੇ ਉੱਡ ਜਾਣਾ ਸਰੀਰ ਨੇ ਦਰਖਤ ਨੇ ਉੱਥੇ ਰਹਿ ਜਾਣਾ ਐਡੀ ਤਰੀਕੇ ਨਾਲ ਸਮਝਾਈ ਇਹ ਗੱਲ ਨਹੀਂ ਸਮਝ ਆਈ ਤੁਹਾਨੂੰ ਸੌਖੀ ਅਸਲ ਸਮਝਣਾ ਕੋਈ ਚਾਹੇ ਤਾਂ ਹੁੰਦਾ ਸਮਝਣ ਵਾਸਤੇ ਸੁਣਿਆ ਹੀ ਨਹੀਂ ਬਾਣੀ ਨੂੰ ਮੰਨਣ ਵਾਸਤੇ ਸੁਣਿਆ ਹੀ ਨਹੀਂ ਬਾਣੀ ਨੂੰ ਬਾਣੀ ਦਾ ਕਹਿੰਦੇ ਵੀ ਬਾਣੀ ਸੁਣੀ ਦੀ ਹੁੰਦੀ ਹੈ ਚੰਗੀ ਹੁੰਦੀ ਹੈ ਆਦਿ ਵਿਆਹ ਨਹੀਂ ਆਉਂਦੀ ਘਰ 'ਚ ਕਲੇਸ਼ ਨਹੀਂ ਹੁੰਦਾ ਕਲੇਸ਼ ਸਾਰਿਆਂ ਦੇ ਹੀ ਹੈ ਆਦਿ ਵਿਆਹ ਸਾਰਿਆਂ ਨੂੰ ਚਿੰਬੜੀ ਹੋਈ ਹੈ ਮੰਨਣ ਵਾਲੀ ਗੱਲ ਨਹੀਂ ਕੀਤੀ ਪੜ੍ਹਾਉਣ ਵਾਲਿਆਂ ਨੇ ਵੀ ਕਿ ਉਹਨਾਂ ਨੇ ਖੁਦ ਨਹੀਂ ਸੀ ਮੰਨਣੀ ਮੰਨਣ ਵਾਲੀ ਗੱਲ ਸੰਤ ਵੀ ਨਹੀਂ ਕਰਦੇ ਮੰਨਦੇ ਉਹ ਵੀ ਨਹੀਂ ਉਕਤੀ ਸਿਆਣਪ ਸਗਲ ਤਿਆਗੀ ਇਹਦੀ ਉਕਤੀ ਕੀ ਹੈ ਇਹ ਅੰਦਰਲੇ ਸਰੀਰ ਤੋਂ ਚੁੱਕ ਕੇ ਬਾਹਰਲੇ ਸਰੀਰ ਤੇ ਆ ਗਿਆ ਮਾਇਆਧਾਰੀ ਹੋ ਗਿਆ ਇਹ ਉਕਤੀ ਉੱਕਿਆ ਕਿੱਥੋਂ ਮਨਮੁੱਖ ਕਿੱਥੋਂ ਉੱਕਿਆ ਮਨਮੁੱਖ ਉੱਕਿਆ ਉਹਨੇ ਗੁਰਮੁਖ ਦੀ ਅਰਥ ਸਾਕਤ ਦੀ ਪਛਾਣ ਨਹੀਂ ਕੀਤੀ ਸੰਤ ਦੀ ਅਰਥ ਸਾਕਤ ਦੀ ਪਛਾਣ ਨਹੀਂ ਕੀਤੀ ਸਾਕਤ ਸੰਤ ਦੇ ਭੇਖ ਜਾ ਕੇ ਖੜਾ ਹੋ ਗਿਆ ਤੇ ਮੂਰੇ ਨੇ ਕਿਹਾ ਸੰਤ ਕੱਪੜੇ ਪਾ ਲਏ ਸਾਕਤ ਸੰਤ ਦੇ ਭੇਖ ਜਾ ਗਿਆ ਇਹ ਸਾਰੇ ਸਾਕਤ ਨੇ ਸੰਤ ਉਹਨੇ ਉਹਨੂੰ ਸੰਤ ਮੰਨ ਲਿਆ ਉਹਨੇ ਅੰਦਰਲੇ ਸਰੀਰ ਦੀ ਬਜਾਏ ਬਾਹਰਲੇ ਨਾਲ ਜੋੜਤਾ ਸੰਤ ਨੇ ਆਪਣੇ ਨਾਲ ਜੋੜਨਾ ਸੀ ਨਾ ਆਪਣੇ ਨਾਲ ਕਿਵੇਂ ਜੋੜਦਾ ਜੇ ਤੈਨੂੰ ਤੇਰੇ ਬਾਹਰਲੇ ਸਰੀਰ ਨਾਲ ਜੋੜਦਾ ਸਾਰੇ ਦੇਵੀ ਦੇਵਤਿਆਂ ਨੂੰ ਸਾਰੇ ਨਾਨਕ ਨੂੰ ਨਾਨਕ ਦੀ ਕਹੀ ਹੋਈ ਗੱਲ ਨੂੰ ਛਿੱਕੇ 'ਤੇ ਟਾਂਕੇ ਨਾਨਕ ਦੇ ਸਰੀਰ ਨਾਲ ਜੋੜਦੇ ਆਪਣੇ ਸਰੀਰ ਨਾਲ ਜੋੜਨਾ ਤਾਂ ਤੁਹਾਨੂੰ ਨਹੀਂ ਉਹਦੀ ਆਪਣੀ ਕਿਵੇਂ ਬਣਦੀ ਉਹ ਤੁਹਾਨੂੰ ਠੱਗਦਾ ਕਿਵੇਂ ਤੁਹਾਨੂੰ ਮੱਥਾ ਕਿਵੇਂ ਟਿਕਾਉਂਦਾ ਉਹਦੀ ਗੱਡੀ ਨਹੀਂ ਸੀ ਚੱਲਦੀ ਇਸ ਗੱਲ ਮੈਨੂੰ ਉਸ ਨੂੰ ਕਹਿ ਉਕਤ ਸਿਆਣਪ ਤਿਆਗ ਕਿਉਂਕਿ ਆਪ ਲੀਡਰ ਹੈ ਜਿਹੜਾ ਬੋਲ ਰਿਹਾ ਲੀਡ ਕਰ ਰਿਹਾ ਪੰਜਾਬ ਪਾਤਸ਼ਾਹ ਲੀਡਰ ਨਹੀਂ ਹੈ ਧਰਮ ਦੇ ਰਾਧ ਖਾ ਨਹੀਂ ਰਹੇ ਲੀਡਰ ਦਾ ਕੀ ਮਤਲਬ ਰਹਿਬਰ ਰਾਹ ਦਿਖਾਉਣ ਵਾਲਾ ਜਿਹੜੇ ਰਾਹ ਦਿਖਾਉਣ ਵਾਲੇ ਨੇ ਉਹਨਾਂ ਨੂੰ ਕਿਹਾ ਅਸਲ 'ਚ ਗੱਲ ਆਪ ਨੂੰ ਕਹਿ ਕੇ ਉਹਨਾਂ ਨੂੰ ਕਹੀ ਹੈ ਆਪ ਤਾਂ ਠੀਕ ਹੈ ਨੇ ਆਪਣੇ ਮਨ 'ਚ ਹਰੇਕ ਚੱਕ ਕੇ ਵੀ ਉਕਤ ਸਿਆਣਪ ਤਿਆਗਦਾ ਨਹੀਂ ਤਿਆਗਦਾ ਇਹ ਸੰਤ ਸੋਚਣ ਤੁਸੀਂ ਕੀ ਕਰਦੇ ਹੋ ਕਿਉਂ ਕਰਦੇ ਹੋ ਚੱਲਣੀ ਨਹੀਂ ਗੱਡੀ ਇਹ ਚੱਲਣ ਦੇਣੀ ਨਹੀਂ ਲੋਕਾਂ ਨੇ ਲੋਕਾਂ ਨੂੰ ਸਭ ਪਤਾ ਲੱਗ ਜਾਣਾ ਸੁਣ ਕੇ ਸਭ ਨੂੰ ਪਤਾ ਲੱਗ ਜਾਂਦਾ ਹੁੰਦਾ ਸੁਣ ਕੇ ਹੁਣ ਤਾਂ ਤੁਹਾਡੇ ਬਿਆਨਾਂ ਦੇ ਬਾਣ ਦੀ ਖਲ ਲੇਟ ਦੇਣੀ ਹੈ ਲੋਕਾਂ ਨੇ ਸੁਣ ਕੇ ਤੁਹਾਨੂੰ ਬੋਲਣ ਨੂੰ ਬਾਹਰ ਨਿਕਲਣ ਨੂੰ ਥਾਂ ਨਹੀਂ ਛੱਡਣਾ ਅਗਲਿਆਂ ਨੇ ਤੁਸੀਂ ਕੀ ਕਹਿੰਦੇ ਸੀ ਦਿਖਾਓ ਕਰਾਮਾਤ ਕੀ ਹੈ ਹੁਣ ਲੈਣੇ ਤੇ ਦੇਣੇ ਪੈ ਜਾਣੇ ਨੇ ਉਲਟੇ ਜਿਹਨਾਂ ਨੇ ਵੀ ਜਿਹਨਾਂ ਦੇ ਅੰਡਰ ਸੀ ਪੰਥ ਰਤਨ ਪੰਥੇ ਨਹੀਂ ਯਾਰ ਰਤਨ ਕਹਿੰਦਾ ਰਤਨ ਕਹਿੰਦਾ ਪੰਥ ਰਤਨ ਠੱਗੀਆਂ ਮਾਰਦੇ ਹੁੰਦੇ ਨੇ ਜੋਗੀ ਸੀ ਪੰਥ ਰਤਨ ਪੈਸੇ ਦੇ ਦਿੱਤੇ ਨਾ ਉਹਨੇ ਜੋਗੀ ਪੰਥ ਰਤਨ ਹੁੰਦੇ ਨੇ ਉਹਦਾ ਪੰਥ ਨਾਲ ਸੰਬੰਧ ਕੋਈ ਨਹੀਂ ਜੋਗਮਤ ਦਾ ਪੰਥ ਨਾਲ ਕੀ ਸੰਬੰਧ ਹੈ ਬਈ ਉਹ ਸਾਡੀ ਅਲੱਗ ਵਿਚਾਰਧਾਰਾ ਉਹ ਸ੍ਰੀ ਚੰਦ ਦਾ ਚੇਲਾ ਹੋ ਸਕਦਾ ਸ੍ਰੀ ਚੰਦ ਨੂੰ ਗੱਦੀ ਮਿਲੀ ਹੈ ਜਿਹੋ ਜਿਹਾ ਪੰਥ ਉਹ ਜਿਹੇ ਰਤਨ ਜਿਹੋ ਜਿਹੇ ਆਲੇ ਹੋ ਜੇ ਕੁਝੇ ਜਿਹੋ ਜਿਹੇ ਆਲੇ ਹੋ ਜੇ ਕੁਝੇ ਪੰਥ ਰਤਨ ਹੁੰਦਾ ਕੀ ਹੈ ਪੰਥ ਰਤਨ ਨਹੀਂ ਕੁਛ ਵੀ ਹੁੰਦਾ ਲਫਜ਼ੇ ਨਹੀਂ ਪੰਥ ਰਤਨ ਗੁਰਬਾਣੀ 'ਚ ਖਬਰਾਂ ਕਿੱਥੋਂ ਲਿਆਏ ਨੇ ਕੱਢ ਕੇ ਮਨਮੁੱਖਾਂ ਦੀ ਡਿਕਸ਼ਨਰੀ 'ਚੋਂ ਪੰਥ ਰਤਨ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਹੈ ਨਹੀਂ ਗੁਰਮੁਖ ਕਹਿੰਦੇ ਤੁਸੀਂ ਸਵਾਦ ਦੀ ਗੱਲ ਸੀ ਗੁਰਸਿੱਖ ਦੀ ਪਦਵੀ ਦਿੰਦੇ ਸਵਾਦ ਦੀ ਗੱਲ ਸੀ ਦਿੰਦਾ ਕੌਣ ਦਿੰਦੇ ਤਾਂ ਜੇ ਗੁਰੂ ਵਾਲੇ ਹੁੰਦੇ ਗੁਰਮੁਖ ਦੀ ਪਦਵੀ ਖਤਮ ਹੋ ਗਈ ਗੁਰੂ ਨਾਲ ਸੰਬੰਧ ਟੁੱਟ ਗਿਆ ਗੁਰਬਾਣੀ ਨਾਲ ਸੰਬੰਧ ਟੁੱਟ ਗਿਆ ਗੁਰਬਾਣੀ ਦੀ ਬੋਲੀ ਨਾਲ ਸੰਬੰਧ ਟੁੱਟ ਗਿਆ ਵਿਦਵਾਨਾਂ ਨੇ ਕੱਢ ਲਏ ਮੂਰਖਾਂ ਨੇ ਪੰਥ ਰਤਨ ਨੌ ਰਤਨ ਤਾਂ ਉਹਦੇ ਸੀ ਅਕਬਰ ਦੇ ਇਹ ਮਨਮੁੱਖਾਂ ਦੇ ਹੁੰਦੇ ਨੇ ਨੌ ਰਤਨ ਅਕਬਰ ਦੇ ਸੀ ਨਾ ਦਰਬਾਰ 'ਚ ਇਹਨਾਂ ਦੇ ਪੰਥ ਦੇ ਰਤਨ ਨੇ ਕਿਉਂ ਪੰਥ ਮਾਇਆਧਾਰੀਆਂ ਦਾ ਨਾ ਇਹ ਮਾਇਆਧਾਰੀਆਂ ਦੇ ਹੁੰਦੇ ਨੇ ਰਾਜ ਕਰੇਗਾ ਖਾਲਸਾ ਵਾਲੇ ਪੰਥ ਇਹੋ ਜਿਹੇ ਰਤਨ ਹੁੰਦੇ ਨੇ ਇਹ ਮਨਮੁੱਖਾਂ ਦਾ ਪੰਥ ਹੈ ਮਨਮੁੱਖਾਂ ਦੇ ਰਤਨ ਨੇ ਮਨਮੁੱਖਾਂ ਦੀ ਭਾਸ਼ਾ ਮਨਮੁੱਖਾਂ ਦੀ ਬੋਲੀ ਹੈ
ਮਨਮੁਖਾਂ ਦੇ ਬਣਾਏ ਹੋਏ ਜਹਿਦਾਰ ਨੇ, ਗੁਰੂ ਦਾ ਤਾਂ ਬਣਾਇਆ ਹੋਇਆ ਕੋਈ ਜਹਿਦਾਰ ਨਹੀਂ, ਮਨਮੁਖਾਂ ਦੇ ਬਣਾਏ ਹੋਏ ਨੇ। ਗੁਰੂ ਬਣਾਊਗਾ ਕਸੌਟੀ ਦੇ ਕੱਸ ਕੇ ਬਣਾਊਗਾ, ਤੇ ਰਾਮ ਕਸੌਟੀ ਸੋ ਸਹਿ ਜੋ ਮਰਜੀ ਵਾ ਹੋਏ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਝੂਠਾ ਟਿਕ ਜੂ ਕਸੌਟੀ ਦੇ ਤੇ, ਝੂਠਾ ਤਾਂ ਟਿਕਦਾ ਹੀ ਨਹੀਂ ਕਸੌਟੀ ਤੇ। ਇਹ ਕਸੌਟੀ ਗੁਰਬਾਣੀ ਦੀ ਹੈ, ਜਾਂ ਲੱਗਦੀ ਹੈ ਝੂਠੇ ਭੱਜ ਜਾਂਦੇ ਨੇ ਬਾਣੀ ਸੁਣਨੀ ਹੁੰਦੀ, ਤਾਂ ਇਹ ਨਾਮ ਸੁਣ ਤੇ ਜਦ ਬਿੱਛੂ ਡਸਾਨਾ ਉਹਦਾ ਬਿੱਛੂ ਲੜ ਜਾਂਦਾ ਇਹਨਾਂ ਦੇ ਸਖਤਾਂ ਦੇ ਤੇ ਸੁਣਦੀ ਸਾਰੇ। ਉਕਤੀ ਸਿਆਣਪ ਸਗਲ ਤਿਆਗੀ ਨਾਨਕ ਲੈ ਸਮਾਏ, ਜਿਹਨੇ ਉਕਤ ਸਿਆਣਪ ਤਿਆਗਤੀ ਨਾ, ਇਹ ਉਕਤ ਸਿਆਣਪ ਕੀ ਹੈ ਕਿ ਜੋ ਕੁਛ ਕਿਹਾ ਉਹਦੇ 'ਤੇ ਹੀ ਰਹਿਣਾ, ਜੋ ਗੁਰਬਾਣੀ ਨੇ ਕਿਹਾ ਬਾਹਰ ਲੈ ਸਰੀਰ ਨਾਲ, ਬਾਹਰ ਝਾਕਣਾ ਹੀ ਨਹੀਂ, ਬਾਹਰ ਟੋਲਣਾ ਹੀ ਨਹੀਂ, ਸਰੀਰ ਤਾਂ ਤਿਆਗਣਾ ਜਿਉਂਦੇ ਬਾਹਰ ਲਾ, ਇਹਦੇ ਨਾਲ ਜੁੜ ਕੇ ਤਾਂ ਇਹ ਤਾਂ ਵਾਇਆ, ਇਹਦੇ ਨਾਲ ਵੱਜਿਆ ਹੋਇਆ ਜ਼ਰੂਰ ਹੈ ਮੋਹ ਦੇ ਨਾਲ ਤੂੰ, ਪਰ ਇਹਦੇ ਨਾਲ ਮੋਹ ਵਾਲੀ ਕੁੰਡੀ ਖੋਲ ਲੈ, ਖੋਲ ਕੇ ਰੱਖ, ਖੋਲ ਕੇ ਰੱਖਿਆ ਹੋਇਆ ਹੱਥ 'ਚ ਫੜੀ ਹੋਈ ਆ ਗੱਠ, ਜਾਂ ਮਰਜ਼ੀ ਛੱਡ, ਨਾਨਕ ਦਾ ਇਹ ਸਮਾਏ, ਐਂ ਨਹੀਂ ਛੱਡਣਾ ਹੱਥ 'ਚੋਂ ਵੀ ਨਹੀਂ ਛੱਡਣਾ, ਪਰ ਜਦ ਮਰਜ਼ੀ ਛੱਡਣ ਵਾਲੀ ਪੁਜੀਸ਼ਨ ਹੋਣਾ, ਖੋਲ ਕੇ ਰੱਖੀ ਜੇ ਬੰਨੀ ਨਹੀਂ ਨਾ ਹੋਈ, ਖੋਲ ਕੇ ਰੱਖੀ ਹੈ ਡੋਰ, ਜਦ ਮਰਜ਼ੀ ਛੱਡ ਦੇ, ਇੰਨਾ ਹੀ ਸੰਬੰਧ ਹੈ, ਜਾਂ ਲੋੜ ਜੇ ਗੱਠ ਖੋਲਣ ਲੱਗੇ ਗੱਠ ਖੋਲਣ ਲੱਗੇ, ਚੱਲ ਲੱਗਦਾ ਬੜਨਾ ਕਿਤੇ ਥੋੜੀਆਂ ਨੇ, ਤਾਂ ਬੈਲਣੇ ਕੀਤੀਆਂ ਜੰਜੀਰਾਂ ਉਹਨਾਂ ਦੀਆਂ ਜੰਜੀਰਾਂ, ਨਾਨਕ ਚੇਤਣ ਜੇ ਤੇ ਉਗੜੇ ਤੇਤੇ ਗਲੀ ਜੰਜੀਰ, ਉਹ ਨਹੀਂ ਖੁੱਲਦੀਆਂ ਹੁਣ, ਜੇ ਗੁਣ ਹੋਣ ਤਾਂ ਕੱਟੀਆਂ, ਜਿਹਦੇ ਕੋਲ ਗੁਣ ਪੈਦਾ ਹੋ ਗਏ ਉਹਨੇ ਕੱਟਤੀਆਂ ਜੰਜੀਰਾਂ, ਐਵੇਂ ਜਰਾ ਕੁ ਮੂੰਹ ਵਾਲੀ ਉਹ ਫੜੀ ਹੈ ਸਰੀਰ ਵਾਲੀ, ਸਰੀਰ ਦੀ ਉਹਨੇ 'ਚ ਲੋੜ ਹੈ, ਬੋਲਣ ਵਾਸਤੇ ਲੋੜ ਹੈ, ਸਮਝਾਉਣ ਵਾਸਤੇ ਲੋੜ ਹੈ, ਸਮਝਣ ਵਾਸਤੇ ਲੋੜ ਹੈ, ਬਸ ਹੋਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਲੋੜ ਤਾਂ ਹੈ ਪਰ ਉਹ ਲੋੜ ਮੇਰੇ ਨਾਲੋਂ ਜ਼ਿਆਦਾ ਪਰਮੇਸ਼ਰ ਨੂੰ ਜਿਹਦਾ ਸਰੀਰ, ਮੇਰੇ ਨਾਲ ਜ਼ਿਆਦਾ ਲੋੜ ਉਹਨਾਂ ਜਿਹਨੇ ਜਿੰਦਾ ਰੱਖਣ ਦਾ ਠੇਕਾ ਲਿਆ, ਇਹਨੂੰ ਠੇਕਾ ਉਹਦਾ, ਸਾਡਾ ਕੋਈ ਠੇਕਾ ਨਹੀਂ, ਜਾਂ ਜੰਮਣ ਵਾਲਾ ਹੁਕਮ ਹੈ, ਹੁਕਮ ਵਾਲਾ ਦਾ ਠੇਕਾ, ਉਹਨਾਂ ਜਿਹਨਾਂ ਨੇ ਮਰਨੀ ਦੇਣਾ ਸਾਨੂੰ, ਤੁਸੀਂ ਚਾਹੇ ਦਰਿਆ 'ਚ ਵੀ ਛਾਲ ਮਾਰ ਲਓ, ਜ਼ਹਿਰ ਵੀ ਖਾ ਲਓ, ਨਹੀਂ ਮਰ ਸਕਦੇ, ਬਚ ਨਹੀਂ ਜਾਂਦੇ, ਬਥੇਰੀਆਂ ਕੋਸ਼ਿਸ਼ਾਂ ਕਰ ਲਈਆਂ ਦਸ ਦਸ ਵਾਰ ਆਤਮ ਹੱਤਿਆ ਦੀ, ਜਿਹਨੇ ਨਹੀਂ ਮਰਨਾ ਉਹ ਨਹੀਂ ਮਰ ਸਕਦਾ, ਇਹ ਸਭ ਹੁਕਮ ਹੈ, ਉਹ ਠੇਕਾ ਹੈ ਉਹਦਾ ਲਿਆ ਹੋਇਆ ਬਚਾਉਣ ਦਾ, ਇਹ ਸਾਨੂੰ ਭੁਲੇਖ ਹੈ, ਇਹ ਬਚਾਉਣ ਦਾ, ਸਰੀਰ ਨੂੰ ਬਚਾਉਣ ਦਾ, ਖਾਣ ਪਾਣ ਦੇਣ ਦਾ ਉਹਦਾ ਠੇਕਾ, ਠੇਕੇਦਾਰ ਨੂੰ ਫਿਕਰ ਹੋਊ ਸਾਨੂੰ ਕਹਿੰਦਾ ਫਿਕਰ, ਹਾਂ ਧਿਆਨ ਜ਼ਰੂਰ ਰੱਖਣਾ ਜਿੰਨਾ ਸਾਡੇ 'ਤੇ ਜ਼ਿੰਮੇਵਾਰੀ ਹੈ, ਹੁਣ ਕੋਲ ਪਿਆ ਹੋਵੇ ਪਾਣੀ ਤੁਸੀਂ ਪੀਓ ਨਾ, ਇਹ ਤਾਂ ਬੇਵਕੂਫੀ ਹੈ, ਵਿਵੇਕ ਬੁੱਧੀ ਤੁਹਾਨੂੰ ਦੇ ਦਿੱਤੀ, ਤੁਹਾਡੇ ਕੋਲ ਹੀ ਚੀਜ਼ ਤਾਂ ਖਾਣੀ ਪਊ ਨਾ, ਜਿੱਥੇ ਜਿੱਥੇ ਉਹ ਚਾਹੁੰਦਾ ਰਿਜਕ ਅਮਰਾਹੇ ਹੈ, ਰਿਜਕ 'ਚ ਰਿਜਕ ਪਹੁੰਚਾਉਣਾ ਉਹਦਾ ਕੰਮ ਹੈ, ਸੈਲ ਪੱਥਰ ਮੈਂ ਜੰਤੋ ਪਾਏ ਤਾਂ ਤਾਂ ਰਿਜਕ ਅੱਗੇ ਕਰ, ਉਹਦੇ ਮੂੰਹ 'ਚ ਨਹੀਂ ਪਾਉਂਦਾ, ਅੱਗੇ ਰੱਖ ਤਾਂ ਖਾ ਲੈ, ਭੁੱਖ ਲੱਗੀ ਹੈ ਖਾ ਲੈ, ਨਹੀਂ ਲੱਗੀ ਨਾ ਖਾ, ਇੰਨੀ ਤਾਂ ਉਹਨੂੰ ਅਕਲ ਦਿੱਤੀ ਹੈ, ਆਪਣੀ ਅਕਲ ਦਾ ਭੋਰਾ ਉਹਨੂੰ ਦਿੱਤਾ ਹੋਇਆ ਨਾ, ਖਾ ਨਹੀਂ ਖਾਂਦਾ ਨਾ ਖਾ, ਫਿਰ ਸਾਡੀ ਗਲਤੀ ਹੈ ਨਹੀਂ ਖਾਂਦੇ, ਪਾਣੀ ਕੋਲ ਨਹੀਂ ਪੀਂਦੇ ਸਾਡੀ ਗਲਤੀ ਹੈ, ਹਾਂਜੀ। ਉਕਤੀ ਸਿਆਣਪ ਸਗਲ ਤਿਆਗੀ ਨਾਨਕ ਲੈ ਸਮਾਏ, ਜਿਹਨੇ ਉਕਤ ਸਿਆਣਪ ਤਿਆਗ ਦਿੱਤੀ ਹੈ ਨਾਨਕ ਕਹਿੰਦੇ ਉਹ ਸਾਰੇ ਸਮਾ ਲਏ ਨੇ, ਤੁਸੀਂ ਵੀ ਤੁਹਾਨੂੰ ਤਾਂ ਸਮਾਓ ਜੇ ਉਕਤ ਸਿਆਣਪ ਤਿਆਗੋਗੇ, ਇੱਥੋਂ ਹੀ ਉਕਦਾ ਆਦਮੀ, ਮਨਮੁਖ ਮੁੱਢੋਂ ਭੁੱਲਿਆ ਵਿੱਚ ਲੱਭ ਲੋਭ ਹੰਕਾਰ, ਪਹਿਲੇ ਸਟੈਪ ਤੋਂ ਹੀ ਭੁੱਲ ਗਿਆ, ਬਾਹਰ ਡੋਲਣ ਲੱਗ ਗਿਆ, ਅੰਦਰ ਡੋਲਣ ਦੀ ਬਜਾਏ ਜਿੱਥੇ ਬੈਠਾ ਸੀ ਨਿਊਟਰਲ ਜਗ੍ਹਾ ਬੈਠਾ ਸੀ, ਉੱਥੇ ਚਾਹੇ ਬਾਹਰ ਨੂੰ ਚਲਾ ਜਾ ਚਾਹੇ ਅੰਦਰ ਨੂੰ ਚਲਾ ਜਾ, ਜੇ ਤਾਂ ਅੱਖਾਂ 'ਤੇ ਹੀ ਕੰਨਾਂ 'ਤੇ ਹੀ ਜੁੜ ਕੇ ਟੋਲੇਗਾ ਫਿਰ ਬਾਹਰ ਟੋਲੇਗਾ, ਜੇ ਉੱਥੋਂ ਬੈਠਾ ਬੈਠੇ ਅੰਦਰ ਨੂੰ ਜਾ ਕੇ ਗੱਲ ਨਾਲ ਟੋਲੇ, ਬਸ ਜੇ ਦਿਮਾਗ ਨਾਲ ਟੋਲੇਗਾ ਅੰਦਰ ਬਾਹਰੋਂ ਟੋਲੇਗਾ, ਸਮਝੇ ਨਹੀਂ, ਜੇ ਦਿਲ ਨਾਲ ਟੋਲੇਗਾ ਅੰਦਰ ਟੋਲੇਗਾ, ਦਿਲ ਔਰ ਦਿਮਾਗ ਦੀ ਲੜਾਈ, ਦਿਲ ਤਾਂ ਖੋਜਣਾ ਸੀ ਦਿਮਾਗ ਨਾਲ ਦਿਲ ਖੋਜਣਾ ਸੀ, ਦਿਮਾਗ ਦੀ ਤਾਂ ਮਦਦ ਲੈਣੀ ਹੈ ਬਾਹਰ ਖੋਜਣ ਵਾਸਤੇ ਚਾਹੇ ਅੰਦਰ ਖੋਜਣ, ਪਰ ਦਿਮਾਗ ਦੀ ਮਦਦ ਅੰਦਰ ਖੋਜਣ ਵਾਸਤੇ ਲੈਣੀ, ਅੰਦਰ ਨੂੰ ਸਮਝਣ ਵਾਸਤੇ ਲੈਣੀ ਹੈ, ਮੈਨੂੰ ਸਾਹ ਕਿਉਂ ਆਉਂਦਾ,
ਸਾਹ ਕੌਣ ਲੈਂਦਾ? ਗੁਰਬਾਣੀ ਇਸ਼ਾਰਾ ਕਰਦੀ ਹੈ ਸਾਹ ਲੈਂਦੀ ਸਭ ਲਵਾਇਆ। ਚਲੋ ਬਈ ਇਹ ਦੇਖੀਏ ਧਿਆਨ ਨਾਲ ਪੂਰੇ ਆਨੰਦ ਨੂੰ ਸਾਹ ਆਉਂਦਾ ਕਿਵੇਂ, ਧਿਆਨ ਵਾਲੇ ਪਤਾ ਲੱਗੂ ਸਾਹ ਕਿੱਥੋਂ ਆਉਂਦਾ। ਜੋਗੀਆਂ ਨੇ ਧਿਆਨ ਅੰਦਰ ਟਿਕਾ ਕੇ ਦੇਖਿਆ ਸਭ ਕੁਛ, ਪਰ ਸਾਹ ਨਹੀਂ ਦੇਖਿਆ ਉਹਨਾਂ ਨੇ, ਆਵਾਜ਼ਾਂ ਸੁਣੀ। ਦੇਖਣੀ ਸੀ ਜੋਤ, ਉਹ ਨਹੀਂ ਦੇਖੀ, ਕੰਨਾਂ ਨੇ ਸੁਣਦੇ ਰਹੇ, ਕੰਨਾਂ ਨਾਲ ਸਰੀਰ ਦਾ ਹੀ ਸੁਣਦਾ ਰਿਹਾ, ਉੱਥੇ ਨਹੀਂ ਗਏ। ਤ੍ਰਿਕੁਟ 'ਚ ਬੈਠੇ ਰਹੇ, ਗਾਹਾਂ ਨਹੀਂ ਗਏ, ਛੱਡੀ ਨਹੀਂ। ਪੌੜੀ ਸੱਸਾ ਸਿਆਣ ਪਛਾੜ ਆਣਾ। ਦਿਮਾਗ ਦੀ ਗੱਲ ਆ, ਦਿਲ ਦੀ ਗੱਲ ਕਰਨੀ, ਜਿਹੜੀ ਗੱਲ ਤੋਂ ਥੱਲੇ ਦੀ ਮਸ਼ੀਨਰੀ ਹੈ ਨਾ ਸਾਰੀ, ਚਾਹੇ ਉਹ ਗੁਰਦਾ, ਚਾਹੇ ਉਹ ਜਿਗਰ ਹੈ, ਤਿੱਲੀ ਹੈ, ਕੁਛ ਵੀ ਹੈ, ਫੇਫੜੇ ਨੇ, ਹਾਰਟ ਹੈ, ਮਸ਼ੀਨਰੀ ਹੈ ਨਾ, ਇਹ ਤਾਂ ਸਾਡਾ ਕੋਈ ਕੰਟਰੋਲ ਨਹੀਂ, ਇਹ ਤਾਂ ਕੰਟਰੋਲ ਨਹੀਂ ਆਉਂਦਾ। ਆਹ ਜਿਹੜਾ ਹਿੱਸਾ ਨਾ, ਆਹ ਪਾਚਨ ਸ਼ਕਤੀ 'ਤੇ ਕੋਈ ਕੰਟਰੋਲ ਨਹੀਂ ਸਾਡਾ, ਕੰਟਰੋਲ ਨਹੀਂ ਹੈ। ਹਾਂ ਵਿਗਾੜ ਸੰਭਾਲ ਸਕਦੇ ਅਸੀਂ, ਗਲਤ ਖਾ ਕੇ ਠੀਕ ਖਾ ਕੇ, ਗਲਤ ਠੀਕ ਖਾ ਕੇ ਇਹਨੂੰ ਇਹ ਵਿਘਨ ਪਾ ਸਕਦੇ ਹਾਂ। ਕਿਸੇ ਨੂੰ ਪਤਾ ਵੀ ਆਹ ਚੀਜ਼ ਖਾ ਕੇ ਮਰ ਜਾਂਦਾ, ਆਤਮ ਹੱਤਿਆ ਕਰਦਾ, ਖਾ ਲੈਂਦਾ, ਉਹ ਗੱਲ ਅਲੱਗ ਹੈ, ਪਰ ਸਾਡਾ ਕੰਟਰੋਲ ਨਹੀਂ ਹੈ। ਸਾਡਾ ਕੰਟਰੋਲ ਦਿਮਾਗ ਰਾਹੀਂ ਸਰੀਰ 'ਤੇ, ਹੱਥਾਂ ਪੈਰਾਂ, ਸਰੀਰ ਤੋਂ ਕੰਮ ਲੈਣ 'ਤੇ, ਸਰੀਰ ਨੂੰ ਜਿਉਂਦਾ ਰੱਖਣ 'ਤੇ, ਸਰੀਰ ਨੂੰ ਖੁਰਾਕ ਦੇਣ 'ਤੇ ਕੰਟਰੋਲ ਸਾਡਾ ਨਹੀਂ ਹੈ। ਹਜ਼ਮ ਸਾਡੀ ਮਰਜ਼ੀ ਨਾਲ ਕੁਛ ਨਹੀਂ ਹੁੰਦਾ। ਤਾਂ ਕਹਿੰਦੇ ਖਾਧਾ ਸੀ ਯਾਰ, ਹਜ਼ਮ ਨਹੀਂ ਹੋਇਆ, ਕਿਉਂ ਨਹੀਂ ਹੋਇਆ? ਜਾ ਕੇ ਡਾਕਟਰ ਨੂੰ ਪੁੱਛਦਾ, ਜੇ ਸਾਡਾ ਮਰਜ਼ੀ ਹੁੰਦੀ ਹਜ਼ਮ ਕਰ ਲੈਂਦੇ, ਸਾਡਾ ਬਸ ਨਹੀਂ ਹੈ ਸਰੀਰ, ਮਸ਼ੀਨਰੀ 'ਤੇ ਕੋਈ ਬਸ ਨਹੀਂ ਸਾਡਾ। ਇਹ ਹਿੱਸਾ ਜਿਹੜਾ ਛਾਤੀ ਦਾ ਹੈ ਨਾ ਵਿੱਚ ਮਸ਼ੀਨਰੀ, ਇਹ ਸਾਡੇ ਬਸ ਦੀ ਗੱਲ ਨਹੀਂ ਹੈ, ਇਹ ਜਿਹੜਾ ਉੱਥੇ ਬੈਠਾ ਉਹਦੇ ਬਸ ਦੀ ਗੱਲ, ਇਹਦਾ ਦਿਮਾਗ ਤੋਂ ਉੱਪਰ ਉੱਪਰ, ਉੱਪਰ ਉੱਪਰ ਗਿਆਨ ਇੰਦਰੇ ਨੇ, ਗਿਆਨ ਇੰਦਰੇ ਰਾਹੀਂ ਸਰੀਰ 'ਤੇ ਪਤਾ, ਗਰਮੀ ਸਰਦੀ ਦਾ ਇਹਨੂੰ ਪਤਾ, ਖੁਸ਼ਬੂ ਬਦਬੂ ਦਾ ਇਹਨੂੰ ਪਤਾ, ਜਮੀਰ ਦੇ ਜੀਭ ਦੇ ਟੇਸਟਾਂ ਦਾ ਇਹਨੂੰ ਪਤਾ, ਅੱਖਾਂ ਦੇ ਰੰਗ ਰੂਪ ਦਾ ਇਹਨੂੰ ਪਤਾ, ਕੰਨਾਂ ਦੇ ਰਾਗ ਰੰਗ ਦਾ ਇਹਨੂੰ ਪਤਾ, ਇੱਦੋਂ ਗਾਹਾਂ ਇਹਨੂੰ ਪਤਾ ਹੀ ਕੁਛ ਨਹੀਂ, ਇੱਦੋਂ ਗਾਹਾਂ ਨਹੀਂ ਪਤਾ ਇਹਨੂੰ ਕੁਛ। ਪਿੱਛੇ ਕੰਟਰੋਲ ਕਿਹਦਾ ਹੈ? ਥੱਲੇ ਵਾਲੇ 'ਤੇ, ਜਿਹਦੀ ਵਜ੍ਹਾ ਨਾਲ ਤੂੰ ਜਿਉਂਦਾ, ਜਿਹਦੀ ਵਜ੍ਹਾ ਨਾਲ ਦਿਮਾਗ ਜਿਉਂਦਾ, ਉਹਨੂੰ ਖੋਜਣਾ। ਪ੍ਰਾਣਪਤੀ, ਪ੍ਰਾਣਪਤੀ ਉਹ ਹੈ, ਪ੍ਰਾਣਪਤੀ ਉਹਦੀ ਮੱਤ ਹੈ, ਪ੍ਰਾਣਪਤੀ ਦੀ ਉਸੇ ਦਾ ਨਾਂ ਨੇ, ਪ੍ਰਾਣਪਤੀ ਵੀ ਉਸ ਦਾ ਨਾਂ ਹੈ, ਠਾਕਰ ਵੀ ਉਸੇ ਦਾ ਨਾਂ ਹੈ, ਗੋਬਿੰਦ ਵੀ ਉਸੇ ਦਾ ਨਾਂ ਹੈ, ਗੋਪਾਲ ਵੀ ਉਸੇ ਦਾ ਨਾਂ ਹੈ, ਸਾਰੇ ਨਾਂ ਉਸੇ ਦੇ ਨੇ, ਜਿਹਦੀ ਵਜ੍ਹਾ ਨਾਲ ਤੈਨੂੰ ਸਾਹ ਆਉਂਦਾ, ਜਿਹਦੀ ਵਜ੍ਹਾ ਨਾਲ ਤੇਰਾ ਜੀਵਨ ਹੈ, ਜੀ ਕੇ ਜੀਵਨ ਆ, ਜੀ ਕਾ ਜੀਵਨ ਵੀ ਕਿਆ ਹੈ, ਜੀ ਕੌਣ ਹੈ? ਜੀ ਮੈਂ ਹਾਂ, ਜੀਵਨ ਕੌਣ ਹੈ? ਉਹ ਹੈ ਤਾਂ ਜੀਵਨ ਹੈ, ਜੀ ਕੇ ਜੀਵਨ ਆ, ਮੋਹੇ ਨਾ ਵਿਸਾਰੋ ਮੈਂ ਜਨ ਤੇਰਾ। ਸਾਰਾ ਸੰਬੋਧਨ ਆਪਣੇ ਅੰਦਰ ਵਾਲੇ ਨੂੰ ਹੈ, ਅੰਦਰ ਵਾਲਾ ਜਦ ਸੰਬੋਧਨ ਬੋਲਦਾ ਫਿਰ ਸੱਚਖੰਡ ਨੂੰ ਸੰਬੋਧਨ ਹੈ, ਇਹ ਡਾਇਰੈਕਟ ਜੀਵ ਸੱਚਖੰਡ ਨੂੰ ਸੰਬੋਧਨ ਨਹੀਂ ਕਰ ਸਕਦਾ। ਪਟਵਾਰੀ ਡਾਇਰੈਕਟ, ਉਹ ਤਾਂ ਪਟਵਾਰੀ ਦਾ ਸੰਬੰਧ ਕਾਨੂੰਗੋ ਨਾਲ ਹੈ, ਉਹ ਤਾਂ ਕਾਨੂੰਗੋ ਦੇ ਥਰੂ ਤਹਿਸੀਲਦਾਰ ਨਾਲ ਸੰਬੰਧ ਗਾਹ ਕਰੂ, ਉੱਪਰ ਡਾਇਰੈਕਟ ਐਸ ਡੀ ਐਮ ਨਾਲ ਪਟਵਾਰੀ ਦਾ। ਹਾਂ ਐਸ ਡੀ ਐਮ ਚਾਹੇ ਪਟਵਾਰੀ ਨੂੰ ਤਲਬਲੇ, ਉਹਦੀ ਗੱਲ ਅਲੱਗ ਹੈ, ਕਿਸੇ ਨੂੰ ਤਲਬਲੇ ਹੋਏ ਆਪਣੇ ਥੱਲੇ ਵਾਲੇ ਨੂੰ, ਪਟਵਾਰੀ ਜੇ ਗੱਲ ਕਰੂਗਾ ਥਰੂ ਆਪਣੇ ਪ੍ਰੋਪਰ ਚੈਨਲ ਕਰੂਗਾ, ਸਾਡੇ ਪ੍ਰੋਪਰ ਚੈਨਲ ਉਹਦੇ ਥਰੂ, ਕਿਉਂਕਿ ਜਨਮ ਉਹਨੇ ਦਿੱਤਾ ਸਾਨੂੰ, ਜੀਵਨ ਉਹ ਤੋਂ ਮਿਲਿਆ ਹੋਇਆ, ਜਿਹੜਾ ਰਜਵਾਹ ਆਇਆ ਵੱਡੀ ਨਹਿਰ 'ਚੋਂ ਆਇਆ ਨਾ, ਵੱਡੀ ਨਹਿਰ ਦਰਿਆ 'ਚੋਂ ਆਈ ਹੋਊਗੀ, ਜੇ ਰਜਵਾਹ ਪਿੱਛੇ ਨੂੰ ਮੁੜੂ ਪਹਿਲਾਂ ਵੱਡੀ ਨਹਿਰ ਜਾਊਗਾ, ਉਹ ਤਾਂ ਉਸੇ ਰਸਤੇ ਆਊ ਜਿਹੜੇ ਰਸਤੇ ਜਾਣੇ, ਜਿਹੜੇ ਰਸਤੇ ਆਇਆ ਉਸੇ ਰਸਤੇ ਜਾਊ, ਜਿਹੜੇ ਰਸਤੇ ਜੀਵ ਆਇਆ ਉਸੇ ਰਸਤੇ ਜਾਣਾ ਪੈਣਾ ਇਹਨੂੰ, ਬੈਕ ਉਸੇ ਰਸਤੇ ਜਾਊ ਜਿਹੜੇ ਰਸਤੇ ਆਏ, ਜਿੱਥੋਂ ਇਹਦਾ ਜੀਵਨ ਚਾਲੂ ਹੁੰਦਾ ਉੱਥੇ ਜਾਊ, ਉੱਥੋਂ ਫਿਰ ਪਿੱਛੇ ਜਾਊ। ਇੱਕ ਹੋਏ ਤਾਂ ਉਗਵੈ, ਅੱਧਾ ਅੱਧਾ ਉਸ ਦਿਨ ਹੋਇਆ ਨਾ, ਇਹ ਅੱਧੇ ਦੇ ਬਸ ਦਾ ਕੁਛ ਨਹੀਂ, ਆਹ ਕਿਹਾ ਹੋਇਆ ਜਨਤਾ ਕੇ ਬਸ ਕੁਛ ਨਹੀਂ, ਅੱਧੇ ਦੇ ਬਸ ਕੁਛ ਵੀ ਨਹੀਂ, ਇਹਦੇ ਇਹ ਆਪਣੇ ਮੂਲ 'ਚ ਮਿਲੂ ਸਾਬਤ ਹੋ ਜੂ,
फिर जिम्मेवारी ओदी है दी नहीं, फिर कर बैसो हर जन प्यारे सतगुर तुमरे काज जेड़े बाकी दे काज रहंदे ने सतगुर दा रहदा ओने करन दी जिम्मेवारी बस अगे नहीं एदी सिर्फ ओदे नाल इक होण तक जिम्मेवारी ओनू कहता मैं तेरे नाल अखां वीच के गुर के बाणे चल गया गुरु दे बाणे चल गया मन मेरे गुरके भाने चल अपने अंदर भाने चल ये अंदरले ना टकराया हो लड़ाई अंदर है साढ़े अंदर लड़ाई होती बाहर लड़ाई है गुरके भाने चल गया है ये गुरबाणी है गुरु बाणी नहीं है गुरबाणी तो सानू सुनूगी कन्ना वाले नू गुरु बाणी उन्हू सुनूगी सतगुर नू जिहड़ी बाणी गुरु है जिहड़ी बाणी गुरु है उन्हू सुनू बिना कन्ना ते सानू तो सुनदी नहीं हो फिर असी एक ही हाँ दोहां नूं सुण जाणी तां कहा इक हाँ फिर कट्ठे इक ही हाँ फिर पर ओनू सुननी है वह कन्न ओहदे कोल ने साडे कोल तां आए ने दूए कन्न दित्ते डुप्लीकेट जिहनूं छड्डिया अखां भी डुप्लीकेट ने साडे कोल नक भी डुप्लीकेट है मूँह भी डुप्लीकेट है पेट भी डुप्लीकेट है आ शरीर डुप्लीकेट है मैं की हाँ हथ ओदे कोल ने पैर ओदे कोल ने अखां ओदे कोल ने नक ओदे कोल है लंबड़े बाल ओदे कोल ने कन्न ओदे कोल ने मैं की हाँ मैं ओदा मन और कुछ भी नहीं मैं ओदा मन और कुछ भी नहीं हूँ साडा जो मन है कि वह पैर ने मन तो पैर नहीं है मन अखां भी नहीं है पैर हो ए माया हो मन जो स्वरूप ते सारा शरीर वो है मन माया सर ते मन दे बस दा कुछ नहीं है मन दे बस दा कुछ नहीं है बस मन नू जद मर्जी हो इस करके मन की दे जिहदा मन है उहदे बस च भी है ਜਿਵੇਂ ਮਰਜ਼ੀ ਆਪਾਂ ਮਨ ਨੂੰ ਮਨਾ ਲਈਏ ਮੋੜ ਲਈਏ ਮੰਨੀਏ ਚਾਹੇ ਨਾ ਹੋਣੀ ਬਸ ਇਹ ਭੇਦ ਹੈ ਥੋੜ੍ਹਾ ਜਿਹਾ ਜਿਹਦਾ ਮਨ ਹੈ ਅਸਲ 'ਚ ਉਹੀ ਮਾਲਕ ਹੈ ਉਹੀ ਮੰਨਦਾ ਉਹੀ ਮੰਨਦਾ ਉਹੀ ਨਹੀਂ ਮੰਨਦਾ ਅੰਦਰਲਾ ਹੀ ਨਹੀਂ ਮੰਨਦਾ ਜਿਹੜਾ ਮੰਨਦਾ ਨਹੀਂ ਨਾ ਗੱਲ ਗੁਰਬਾਣੀ ਨੂੰ ਐਕਸੈਪਟ ਨਹੀਂ ਕਰਦਾ ਉਹ ਅੰਦਰਲਾ ਜਿਹੜਾ ਗੁਰ ਹੈ ਉਹ ਜਦ ਨਹੀਂ ਮੰਨਦਾ ਅਸਲ 'ਚ ਉਹ ਗੁਰੇ ਗੁਰੂ ਬਣ ਜਾਂਦਾ ਆਪਣੇ ਆਪ ਡਿਕਲੇਅਰ ਕਰ ਲੈਂਦਾ ਜਦ ਉਹ ਸਤਿਗੁਰ ਦੀ ਬਜਾਏ ਆਪ ਗੁਰੂ ਬਣਨਾ ਮੰਨਦਾ ਹੈ ਨਾ ਵੀ ਮੈਂ ਬੜਾ ਬਣ ਜਾ ਅੰਦਰ ਲਾ ਤਾਂ ਉਹਦਾ ਮਨ ਨਹੀਂ ਮੰਨਦਾ ਉਹਨਾਂ ਚਿਰ ਮਨ ਉਹਦਾ ਹੀ ਹੈ ਜਦ ਕਹਿੰਦਾ ਸਾਡਾ ਮਨ ਨਹੀਂ ਮੰਨਦਾ ਮੈਂ ਕੌਣ ਹਾਂ ਫਿਰ ਜਿਹਦਾ ਮਨ ਹੈ ਉਹੀ ਹੈ ਉਹ ਗੁਰ ਜਿਹੜਾ ਹੈਗਾ ਉਹੀ ਅਸਲ 'ਚ ਵਿਗੜਿਆ ਹੋਇਆ ਵਿਗਾੜ ਹੋ ਜਾਇਆ ਜਦੋਂ ਉਹਦਾ ਵਿਗਾੜ ਖਤਮ ਹੋ ਗਿਆ ਫਿਰ ਤਾਂ ਗੱਲ ਹੀ ਖਤਮ ਹੈ ਵਿਗਾੜ ਉਹ 'ਚ ਪਿਆ ਹੋਇਆ ਉਹਦੇ ਮਨ 'ਚ ਵਿਗਾੜ ਉਹਦੇ ਮਨ 'ਚ ਪੌੜੀ ਸੱਸਾ ਸਿਆਣ ਪਛਾੜ ਡਰ ਪੈ ਵੀ ਉਹਦੇ ਵਿੱਚ ਹੈ ਮਨ ਦੇ ਅੰਦਰ ਹੈ ਨਾ ਅੰਦਰ ਉਹਦੇ ਵਿੱਚ ਹੈ ਡਰ ਜੇ ਉੱਥੇ ਡਰ ਪੈਦਾ ਹੋਣਾ ਗੁਰਬਾਣੀ ਸੁਣ ਕੇ ਸ਼ਬਦ ਦਾ ਉੱਥੇ ਹੀ ਉਹ ਕੁਛ ਹੋਣਾ ਅੰਦਰ ਹੀ ਪੈਦਾ ਹੋਣਾ ਕਿਉਂਕਿ ਬਾਣੀ ਤਾਂ ਉਹਨੂੰ ਪਾਸ ਆਨ ਕਰੀ ਜਾਂਦੇ ਹਾਂ ਅਸੀਂ ਤਾਂ ਬਾਣੀ ਪਾਸ ਆਨ ਹੋਈ ਜਾਂਦੀ ਹੈ ਉਹ ਮੰਨਿਆ ਚਾਹੇ ਨਾ ਮੰਨੇ ਅੰਦਰ ਜਿੱਦਣ ਅੰਦਰਲਾ ਮੰਨ ਗਿਆ ਦੋ ਇੱਕ ਹੋ ਗਏ ਫਿਰ ਉਹ ਕਿਉਂਕਿ ਸਤਿਗੁਰ 'ਤੇ ਨਾਮ ਪਾਇਆ ਜਾਏ ਜਿਹੜਾ ਨਾਮ ਪ੍ਰਾਪਤ ਹੋਣਾ ਸਤਿਗੁਰ ਨੂੰ ਹੋਣਾ ਸਾਨੂੰ ਤਾਂ ਆਹੀ ਨਾਮ ਪ੍ਰਾਪਤ ਹੋਣਾ ਇਹ ਦੋ ਕਿਸਮ ਦਾ ਨਾਮ ਤਾਂ ਹੈ ਗੁਰਬਾਣੀ ਵਾਲਾ ਨਾਮ ਤਾਂ ਜੀਵ ਮਨ ਨੂੰ ਪ੍ਰਾਪਤ ਹੋਣਾ ਸਰੀਰ ਕਰਕੇ ਪ੍ਰਾਪਤ ਹੋਣਾ ਸਰੀਰ ਕਰਕੇ ਸਰੀਰ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ ਸਰੀਰ ਨਾਲ ਮਨ ਬੁੱਧੀ ਦੋ ਜੁੜੇ ਹੋਏ ਨੇ ਬੁੱਧੀ ਡਿਵੈਲਪ ਹੋ ਰਹੀ ਹੈ ਬੁੱਧੀ ਡਿਵੈਲਪ ਹੋ ਰਹੀ ਹੈ ਅੰਦਰਲਾ ਸਤਿਗੁਰ ਡਿਵੈਲਪ ਹੋ ਰਿਹਾ ਗੱਲ ਸਾਰੀ ਬੁੱਧੀ 'ਤੇ ਖੜੀ ਹੈ ਬਦਲਣੀ ਬੁੱਧ ਹੈ ਜੇ ਬੁੱਧ ਬਦਲੀ ਹੈ ਤਾਂ ਸਤਿਗੁਰ ਬਦਲਿਆ ਅੰਦਰਲਾ ਅੰਦਰਲਾ ਗੁਰੇ ਬਦਲਿਆ ਬੁੱਧੀ ਦਾ ਗੁਰ ਕੀ ਬਦਲਿਆ ਬੁੱਧੀ ਦਾ ਗਿਆਨ ਬਦਲਿਆ ਬੁੱਧੀ ਬਦਲੀ ਹੈ ਬੁੱਧੀ ਦੀ ਰੋਸ਼ਨੀ ਹੈ ਬੁੱਧੀ ਦਾ ਗਿਆਨ ਹੈ ਬੁੱਧੀ ਦੀ ਰੋਸ਼ਨੀ ਬੁੱਧੀ ਦਾ ਬਲ ਹੈ ਬੁੱਧੀ ਦੀ ਤਾਕਤ ਬਦਲੀ ਹੈ ਬੁੱਧੀ ਦਾ ਬਲ ਬਦਲਿਆ ਬੁੱਧੀ ਔਰ ਗੁਰ ਦੋ ਅੱਡ ਅੱਡ ਚੀਜ਼ਾਂ ਨਹੀਂ ਹਨ
ਮਨ ਨੂੰ ਸਮਝਾਉਣਾ ਬੁੱਧੀ ਦਾ ਕੰਮ ਹੈ ਜਾਂ ਗੁਰ ਦਾ ਕੰਮ ਹੈ? ਗੁਰ ਔਰ ਬੁੱਧੀ ਦੋ ਚੀਜ਼ਾਂ ਨਹੀਂ ਹਨ, ਕੋਈ ਚੀਜ਼ ਹੈ। ਬੁੱਧ ਸਾਡੀ ਮੰਨੇ, ਜੇ ਤਾਂ ਕਬੁੱਧ ਹੈ ਫਿਰ ਤਾਂ ਮੰਨਦੀ ਨਹੀਂ, ਜੇ ਸਬੁੱਧ ਹੈ ਫਿਰ ਮੰਨ ਲੂ, ਜੇ ਬੁੱਧ ਹੈ ਫਿਰ ਮੰਨ ਲੂ, ਐਂ ਕਹੋ। ਜੇ ਬੁੱਧ ਹੈ ਮੰਨ ਲੂ, ਮੰਨ ਲੂ ਸਬੁੱਧ ਹੋਜੂ, ਜੇ ਨਾ ਮੰਨੂ ਕਬੁੱਧ ਹੋਜੂ। ਨਾ ਮੰਨਣ ਵਾਲੀ ਕਬੁੱਧ ਹੈ ਉਹ, ਬੁੱਧ ਹੁੰਦੀਆਂ ਮੰਨ ਲੈ। ਦੇਖੋ ਬੱਚਾ ਜਦ ਪੈਦਾ ਹੁੰਦਾ ਉਹਦੇ ਕੋਲ ਬੁੱਧ ਹੁੰਦੀਆਂ, ਕਬੁੱਧ ਨਹੀਂ ਹੁੰਦੀ, ਇਸ ਕਰਕੇ ਉਹ ਛੇਤੀ ਮੰਨ ਲੈਂਦਾ। ਨਿਰਮਲ ਬੁੱਧ ਹੁੰਦੀਆਂ ਨਾ, ਬਾਲ ਬੁੱਧ ਛੇਤੀ ਮੰਨ ਲੈਂਦਾ। ਜਿਹੜੀ ਬੁੱਧ ਕਬੁੱਧ ਹੋ ਗਈ ਉਹ ਨਹੀਂ ਮੰਨਦੀ, ਫਿਰ ਬੜਾ ਹੋ ਗਿਆ ਕਬੁੱਧ ਹੋ ਜਾਂਦੀ। ਕਿਉਂ? ਕੁਛ ਜਿਹੜੀ ਸੰਸਾਰੀ ਵਿਚਾਰਧਾਰਾ ਉਹਦੇ ਨਾਲ ਜੁੜ ਜਾਂਦਾ, ਸੰਸਾਰੀ ਵਿਚਾਰਧਾਰਾ ਕਬੁੱਧ ਬਣਾਉਂਦੀਆਂ ਨੇ, ਬੁੱਧੀ ਤੋਂ ਕਬੁੱਧੀ ਬਣਾਉਂਦੀਆਂ। ਤਾਂ ਜੋ ਕਿ ਕਹਿੰਦੇ ਨੇ ਕਬੁੱਧ ਮਿਟਾਵੇ ਸੋ ਕਿਤ ਠਾਏ, ਉਹ ਕਿਹੜੀ ਅਵਸਥਾ ਜਿੱਥੇ ਜਾ ਕੇ ਕਬੁੱਧ ਮਿਟਦੀ ਹੈ? ਕਬੁੱਧ ਮਿਟਦੀ ਹੈ ਮੰਨੇ ਤੇ, ਕਬੁੱਧ ਜਵਾਬ ਹੈ ਜਾਂ ਕਬੁੱਧ ਨੂੰ ਖਾ ਜਾਂਦਾ ਹੈ ਜੀਵ, ਆਪੇ ਆਪੇ ਆਪ ਖਾਣਾ ਹੈ ਇਹਨੂੰ ਕਹਿੰਦੇ ਨੇ। ਆਪਣਾ ਆਪ ਕੀ ਖਾਣਾ? ਆਪਣੀ ਕਬੁੱਧ ਆਪੇ ਖਾਣੀ ਪੈਣੀ ਹੈ, ਆਪਣੀਆਂ ਮੰਨੀਆਂ ਹੋਈਆਂ ਚੀਜ਼ਾਂ ਆਪੇ ਅੰਦਰ ਖਾ ਕੇ ਨਹਾਜ਼ਮ ਕਰ ਛਿੱਲੀਆਂ ਪੈਣੀਆਂ ਨਾ ਬਾਹਰ। ਇਹ ਆਪੇ ਆਪ ਖਾਣ ਦਾ ਮਤਲਬ ਇਹ ਹੈ, ਆਪਣੇ ਗਿਆਨ ਨੂੰ ਆਪੇ ਖਾ ਜਾਣਾ ਵੀ ਇਹ ਰੱਦੀ ਹੈ, ਇਹਨੂੰ ਕਰੋ ਖਤਮ, ਇਹ ਬਰਬਾਊਗਾ। ਕਬੁੱਧ ਚਬਾਵ ਹੈ ਸੋ ਕਿਤ ਠਾਏ, ਇਹ ਗੱਲਾਂ ਦੇ ਹੁਣ ਅਰਥ ਕੌਣ ਕਰੂਗਾ? ਜਿਹਨੂੰ ਕਬੁੱਧ ਸਬੁੱਧ ਇਹਨਾਂ ਦਾ ਪਤਾ ਹੀ ਨਹੀਂ ਕੀ ਹੁੰਦੀਆਂ, ਕੀ ਕਿਹਾ ਹੋਇਆ, ਕਿਉਂ ਕਿਹਾ ਹੋਇਆ, ਕੀ ਦਾ ਅਰਥ ਕਰਨਗੇ, ਕੀ ਵਿਚਾਰੇ ਕੰਮ ਕਰਨਗੇ। ਇਸ ਕਰਕੇ ਵਿਦਵਾਨਾਂ ਦਾ ਵਿਸ਼ਾ ਨਹੀਂ ਹੈ। ਵਿਦਵਾਨ ਬਾਹਰਲੀ ਦੁਨੀਆ ਨਾਲ ਜੁੜੇ ਹੁੰਦੇ ਨੇ, ਬਾਹਰਲੇ ਸਰੀਰ ਨਾਲ ਜੁੜੇ ਹੁੰਦੇ, ਉਹ ਛੱਡ ਕੇ ਤੁਸੀਂ ਅੰਦਰਲੇ ਗੁਰਮੁਖ ਅੰਦਰਲੇ ਸਰੀਰ ਨਾਲ ਜੁੜੇ ਹੁੰਦੇ। ਇਹ ਅੰਦਰਲੇ ਸਰੀਰ ਨਾਲ ਜੁੜੇ ਤੇ ਬਿਨਾਂ, ਬਾਹਰ ਦੁਨੀਆ 'ਚ ਤਿਆਗੇ ਤੇ ਬਿਨਾਂ ਅੰਦਰ ਖੋਜ ਨਹੀਂ ਹੁੰਦਾ। ਖੋਜਣਾ ਕੀ ਹੈ? ਖੋਜੀ ਕੌਣ ਹੈ? ਅੰਦਰ ਖੋਜਦਾ ਜਿਹੜਾ ਵਿਦਵਾਨ, ਬਾਹਰ ਦੇ ਖੋਜੀ ਨੇ, ਜਿੰਨੇ ਖੋਜੀ ਨੇ ਮਾਇਆ ਦੇ ਉਹ ਵਿਦਵਾਨ ਨੇ, ਸਾਰੇ ਖੋਜ ਬਾਹਰੋਂ ਕਰਦੇ। ਸਾਡੇ ਵਿਦਵਾਨ ਵੀ ਉਹੋ ਜਿਹੇ ਨੇ, ਆਹ ਭਾਸ਼ਾ ਹੀ ਨਹੀਂ ਪੜ੍ਹੀ ਜਾਂ ਸਕੂਲਾਂ 'ਚ, ਖੋਜ ਉਹਨਾਂ ਨੇ ਸੁਆ ਲਿਖੇ ਕਰਨੀ। ਉਹਦਾ ਸਮਾਂ BA MA ਕਰਕੇ ਉਹਨਾਂ ਪੱਥਰ 'ਤੇ ਲਿਖਿਆ ਗਿਆ, ਉਹ ਅੰਦਰ ਨੂੰ ਆਏ ਨਹੀਂ ਸਕਦੇ, ਪੜ੍ਹਾਈ ਉਹਨਾਂ ਨੇ ਉਲਟ ਪੜ੍ਹ ਲਈ ਪਹਿਲਾਂ ਹੀ। ਇਹ ਪੜ੍ਹਾਈ ਹੋਰ, ਉਹ ਪੜ੍ਹਾਈ ਹੋਰ, ਉਹ ਆਦਮੀ ਕਾਮਯਾਬ ਹੋਏ ਨੇ, ਉਹਨਾਂ 'ਤੇ ਜ਼ਿਆਦਾ ਅਸਰ ਹੋਇਆ ਜਿਹੜੇ ਡੇਰਿਆਂ 'ਚ ਪੜ੍ਹੇ ਨੇ, ਚਾਹੇ ਕਬੁੱਧ ਸੀ ਚਾਹੇ ਸਬੁੱਧ ਸੀ। ਜੇ ਕਬੁੱਧ ਵੀ ਫੜ ਗਏ ਤਾਂ ਉਹਨਾਂ 'ਤੇ ਉਹ ਅਸਰ ਥੋੜ੍ਹਾ ਜਿਹਾ ਪਿਆ ਦੁਨਿਆਵੀ ਤੌਰ 'ਤੇ ਬਦਲਦਾ, ਇਹਨਾਂ 'ਤੇ ਪੈਂਦਾ ਹੀ ਨਹੀਂ, ਅਸਰ ਹੀ ਨਹੀਂ ਪੈਂਦਾ ਕੋਈ ਵੀ। ਉਹਨਾਂ ਸਾਰਿਆਂ ਦਾ ਲੜਾਈ ਉਹ ਕਹਿੰਦੇ ਥੱਲੇ ਭੁੰਜੇ ਬੈਠ ਕੇ ਛਕਣਾ ਚਾਹੀਦਾ ਜਿਵੇਂ ਡੇਰਿਆਂ 'ਚ ਹੈ, ਇਹ ਕਹਿੰਦੇ ਨੇ ਕੁਰਸੀਆਂ 'ਤੇ ਬੈਠ ਕੇ ਚੱਕੋ ਜਾਂ ਖੜ੍ਹੇ ਚੱਕੋ, ਕੀ ਫਰਕ ਪੈਂਦਾ? ਝਗੜਾ ਹੋ ਗਿਆ ਨਾ ਦੋਵਾਂ, ਕਬੁੱਧ ਵਾਲਿਆ ਇਹਨਾਂ ਨੂੰ, ਗੁਰਮੁਖਾਂ ਦਾ ਕੀ ਹੈ? ਉਹ ਕਹਿੰਦੇ ਇਹਨਾਂ ਗੱਲਾਂ ਦਾ ਕੋਈ ਮਤਲਬ ਹੀ ਨਹੀਂ, ਖੜ ਕੇ ਛਕਣਾ ਬੈਠਣਾ ਦੇ ਛਕਣਾ, ਉਹ ਗਾਹਾਂ ਨੇ ਤੋਂ। ਕਹਿੰਦੇ ਸੂਈ ਦੇਖੋ ਕਿੱਥੇ ਹੈ, ਸੂਈ ਤੁਹਾਡੀ ਠੀਕ ਹੈ, ਜੇ ਤਾਂ ਵਿਵੇਕ ਬੁੱਧੀ ਹੋ ਰਹੀ ਹੈ ਤੁਹਾਡੀ ਡਿਵੈਲਪ ਅੰਦਰੋਂ, ਜੇ ਤਾਂ ਬੁੱਧੀ ਜੇ ਤਾਂ ਗੁਰਮੁਖ ਬਣ ਰਿਹਾ, ਫਿਰ ਤਾਂ ਭੱਜਿਆ ਜਾਂਦਾ ਸ਼ਕਲ ਵਿੱਚ, ਚਾਹੇ ਘੋੜੇ 'ਤੇ ਬੈਠਿਆ ਸ਼ਕਲ ਵਿੱਚ, ਚਾਹੇ ਚੱਪ ਮਾਰ ਕੇ ਸ਼ਕਲ ਵਿੱਚ, ਚਾਹੇ ਕਿਵੇਂ ਸ਼ਕਲ ਵਿੱਚ, ਕੋਈ ਫਰਕ ਨਹੀਂ ਇਹਦੇ ਨਾਲ, ਛਕਣ ਨਾਲ ਕੋਈ ਫਰਕ ਨਹੀਂ। ਉਹ ਕਹਿੰਦੇ ਮਸਲਾ ਹੀ ਨਹੀਂ ਹੈ, ਇਹ ਮਸਲਾ ਹੀ ਨਹੀਂ ਹੈਗਾ, ਇਹਦਾ ਬਾਣੀ ਮੰਨਣਾ ਨਾ ਮੰਨਣਾ ਕੀ ਝਗੜਾ ਹੈ ਇਹਨਾਂ ਗੱਲਾਂ ਦਾ? ਅਸਲ 'ਚ ਜਿਹੜਾ ਬਾਣੀ ਮੰਨਣ ਨਾ ਮੰਨਣ ਦੇ ਬਿਨਾਂ ਹੋਰ ਝਗੜੇ ਖੜ੍ਹੇ ਕਰਦੇ ਨੇ, ਵੀ ਅਸੀਂ ਆਹ ਕਰਦੇ ਹਾਂ ਤੁਸੀਂ ਕਿਉਂ ਨਹੀਂ ਕਰਦੇ, ਫਿਰ ਕੀ ਹੋਜੂ? ਸੰਤ ਕਿੱਥੇ ਖੜ੍ਹੇ ਨੇ? ਚਲੋ ਜਿਹੜੇ ਬੜੇ ਭੁੰਜੇ ਬੈਠ ਕੇ ਛਕਦੇ ਨੇ ਉਹ ਕਿੱਥੇ ਖੜ੍ਹੇ ਨੇ? ਉਹ ਕਹਿੰਦੇ ਨੇ ਜਿਹੋ ਜਿਹਾ ਗਿਆਨ ਆ ਸਾਡੇ ਕੋਲ, ਹੈਗਾ ਤੁਹਾਡੇ ਕੋਲ ਹੈ ਨਹੀਂ। ਵਿਦਵਾਨਾਂ ਦੀਆਂ ਲਿਖੀਆਂ ਹੋਈਆਂ ਗੱਲਾਂ ਨੂੰ ਸੰਤ ਪੜ੍ਹ ਕੇ ਸੁਣਾਉਂਦੇ ਨੇ, ਅਸਲ ਤਾਂ ਵਿਦਵਾਨਾਂ ਦੇ ਚੇਲੇ ਨੇ ਸੰਤ, ਸੰਤ ਸੰਸਾਰੀ ਵਿਦਵਾਨਾਂ ਦੇ ਚੇਲੇ ਨੇ, ਜੋ ਕੁਛ ਲਿਖਿਆ ਹੋਇਆ ਉਹੀ ਤੁਹਾਨੂੰ ਸੁਣਾਉਂਦੇ ਨੇ ਸਾਥੀ। ਨਵੀਂ ਕੀ ਦੱਸੀ ਹੈ ਇਹਨਾਂ ਨੇ? ਜਿਹੜੀਆਂ ਨਵੀਆਂ ਵੀ ਦੱਸੀਆਂ ਨਾ ਬਹੁਤ ਵਧੀਆ ਨਹੀਂ ਸੀ, ਜੇ ਅੰਦਰੋਂ ਵੀ ਘੜਦੇ ਨੇ ਨਾ ਉਹ ਵੀ ਕੋਈ ਖਾਸ ਨਹੀਂ ਹੁੰਦੀਆਂ ਇਹਨਾਂ ਦੀਆਂ। ਫਿਰ ਕਿਸੇ ਦਿਨ ਗੱਲ ਕਰਾਂਗੇ ਉਹਨਾਂ ਦੀ ਵੀ, ਦੋ ਚਾਰ ਸਾਖੀਆਂ ਦੀ।
ਪੌੜੀ ਸੱਸਾ ਸਿਆਣ ਪਛਾੜ ਇਆਣਾ ਸੱਸਾ ਸਿਆਣ ਪਛਾੜ ਇਆਣਾ ਇਹ ਜਿਹੜੀ ਸਿਆਣਪ ਆ ਨਾ ਤੇਰੀ ਆਪਣੀ ਇਹਨੂੰ ਛੱਡ ਦੇ ਆਪਣੀ ਸਿਆਣਪ ਨਾਲ ਤੂੰ ਲੋਕਾਂ ਨੂੰ ਆਪਣੇ ਵਸ 'ਚ ਕਰਕੇ ਕੀਤਾ ਹੋਇਆ ਉਲਟੇ ਰਸਤੇ ਪਾਉਣ ਨੂੰ ਬਾਣੀ ਮੰਨਣੀ ਤੋੜ ਮਰੋੜ ਕੇ ਹੁਜਤ ਜਾਣਨਾ ਇਹ ਸਿਆਣਪ ਹੈ ਸਾਰੀ ਇਆਣਾ ਇਹ ਤੇਰਾ ਅਣਜਾਣਪਣ ਹੈ ਲੈ ਕੇ ਡੁੱਬ ਜੂ ਤੈਨੂੰ ਇਹ ਸਿਆਣਪ ਜਦ ਡੁੱਬਣਾ ਆਪਣੀ ਬੁੱਧੀ ਨੇ ਲੈ ਕੇ ਡੁੱਬਣਾ ਤੈਨੂੰ ਆਪਣੀ ਮੱਤ ਨੇ ਲੈ ਕੇ ਡੁੱਬਣਾ ਅਤੇ ਗੁਰਕੀ ਮੱਤ ਨੇ ਤੈਨੂੰ ਤਾਰਨਾ ਤਾਰਨ ਵਾਲੀ ਗੁਰਕੀ ਮੱਤ ਆਪਣੀ ਮੱਤ ਤਾਰਨ ਵਾਲੀ ਨੂੰ ਜਿੰਨਾ ਚਿਰ ਆਪਣੀ ਮੱਤ ਨਹੀਂ ਛੱਡਦਾ ਉਨਾ ਚਿਰ ਸਿਆਣਾ ਨਹੀਂ ਬਣ ਸਕਦਾ ਐਣਾ ਹੀ ਰਹੇਗਾ ਨਾਲ ਐਣੇ ਦੋਸਤੀ ਕਦੇ ਨਾ ਹੋਵੇ ਰਾਸ ਸੰਤਾਂ ਨਾਲ ਦੋਸਤੀ ਰਾਸ ਨਹੀਂ ਆ ਸਕਦੀ ਜੇ ਕੱਦ ਚੰਗੀ ਕਰੇ ਦੂਜੀ ਵੀ ਬੇਰਾਸ ਜੇ ਕੱਦ ਗੱਲ ਚੰਗੀ ਨਿਕਲੀ ਦੂਜੀ ਬੇਰਾਸ ਹੋਜੂਗੀ ਹਾਂਜੀ ਹਿਕਮਤ ਹੁਕਮ ਨਾ ਪ੍ਰਭੂ ਪਤੀਆਨਾ ਹਿਕਮਤ ਔਰ ਹੁਕਮਤ ਤੇਰੀ ਮਰਜ਼ੀ ਹੁਕਮ ਔਰ ਤੇਰੀ ਕਲਾਕਾਰੀ ਹਿਕਮਤ ਕਲਾਕਾਰੀ ਨੂੰ ਮਿਲਣ ਇਹ ਦੋਹਾਂ ਚੀਜ਼ਾਂ ਨਾਲ ਪ੍ਰਭੂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ ਉਹ ਦੋਹਾਂ ਨੂੰ ਨਹੀਂ ਬੰਦਾ ਜਾਣਦਾ ਘੱਟ ਘੱਟ ਕੇ ਅੰਤਰ ਕੀ ਜਾਣ ਤੋਂ ਇਹ ਸੰਸਾਰ ਨੂੰ ਬਲੈਕਮੇਲ ਕਰ ਲਏ ਮੈਂ ਉਹਨੂੰ ਬਲੈਕਮੇਲ ਨਹੀਂ ਕਰ ਸਕਦਾ ਦੋਹਾਂ ਚੀਜ਼ਾਂ ਨਾਲ ਇਹ ਦੋਵੇਂ ਚੀਜ਼ਾਂ ਬਲੈਕਮੇਲ ਕਰਨ ਵਾਸਤੇ ਇਸਤੇਮਾਲ ਹੁੰਦੀਆਂ ਨੇ ਹਿਕਮਤ ਔਰ ਹੁਕਮ ਆਪਣਾ ਉਹ ਸੰਗਤ 'ਤੇ ਲਾਗੂ ਨਹੀਂ ਕਰਦੇ ਆਪਣੀ ਹਿਕਮਤ ਨਾਲ ਕਰਦੇ ਨੇ ਨਾ ਕਲਾਕਾਰੀ ਨਾਲ ਭਾਈ 300 ਅਖੰਡ ਪਾਠ ਕਰਾਉਣਾ ਕਲਾਕਾਰੀ ਹੈ ਦਿਮਾਗ ਦੀ ਪਾਠ 300 ਬੰਦੇ ਨੂੰ ਲੈ ਵੀ ਤੂੰ ਵੀ ਬੁੱਕਰਾ ਤੂੰ ਵੀ ਬੁੱਕਰਾ ਤੂੰ ਵੀ ਬੁੱਕਰਾ ਤੂੰ ਵੀ ਬੁੱਕਰਾ ਇਹ ਗੱਲ ਹੈ 66 ਵਾਲੇ ਦੀ 350 ਅਖੰਡ ਪਾਠ ਕਰਾਇਆ ਪਾਠੀ ਲੈ ਗਿਆ ਤੂੰ ਫਰੀ ਦੇ ਉਹਨਾਂ ਦੇ 4,000 ਰੁਪਈਆ ਲਿਆ ਆਪ 500-700 ਰੁਪਈਆ ਖਰਚ ਕੀਤਾ ਹਿਕਮਤ ਨਾਲ ਕਰ ਲਏ ਪੈਸੇ ਇਕੱਠੇ ਆਹ ਕੁਝ ਕਰਦੇ ਰਹਿੰਦੇ ਇਹ ਹਿਕਮਤ ਹੈ ਹੁਕਮ ਕਰਤਾ ਜਾ ਕੇ ਆਪਣੇ ਚੇਲੇ ਨੂੰ ਭਾਈ ਤੇ ਤੋਂ ਅਖੰਡ ਪਾਠ ਦੀ ਇੱਕ ਸੇਵਾ ਲੈਣੀ ਹੈ ਹੁਣ ਦੱਸ ਕੀ ਕਹੇ ਉਹ ਇਹ ਹੁਕਮ ਦਾ ਹੁਕਮ ਹੈ ਮੋਟੇ ਤੌਰ 'ਤੇ ਇਹੋ ਜਿਹੇ ਹੋਰ ਬਥੇਰੇ ਨੇ ਹੁਕਮ ਵੀ ਤੇਰਾ ਮੰਨਦਾ ਮੰਨ ਲਿਆ 300-400 ਆਦਮੀ ਨੇ ਮੰਨ ਲਿਆ ਨਾ ਹਿਕਮਤ ਵੀ ਹੈ ਪੈਸੇ ਵੀ ਇਕੱਠੇ ਕਰਕੇ ਪਰ ਗਾਹਾਂ ਗਾਹਾਂ ਨਹੀਂ ਮਨਜ਼ੂਰ ਹੈ ਚਾਲਾਂ ਤੇਰੀਆਂ ਦਰਗਾਹ 'ਚ ਦਰਗਾਹ ਦਾ ਚੋਰ ਹੈ ਤੂੰ ਪ੍ਰਭੂ ਪਤਿਆਂ ਉਹਨੂੰ ਨਹੀਂ ਇਹ ਪਤਿਆ ਸਕਦਾ ਉਹ ਨਹੀਂ ਤੈਨੂੰ ਚੰਗਾ ਸਮਝਦਾ ਤੇਰੇ ਤਾਂ ਇਤਵਾਰੇ ਨਹੀਂ ਕਰੂਗਾ ਪਤਿਆਉਣ ਇਤਵਾਰ ਇਹਦੇ ਨਾਲ ਭਰੋਸਾ ਤੇਰੇ ਤਾਂ ਇਤਵਾਰ ਨਹੀਂ ਕਰਨਾ ਦਰਗਾਹ ਇਹ ਲੋਕ ਮੂਰਖਾਂ ਦੇ ਕੋਲ ਇਤਵਾਰ ਕਰਦੇ ਨੇ ਤੇਰੇ 'ਤੇ ਤੂੰ ਸੰਤ ਹੈ ਦਰਗਾਹ ਨਹੀਂ ਤੈਨੂੰ ਸੰਤ ਬਣਦੀ ਵੀ ਚਲੋ ਜੀ 350 ਅਖੰਡ ਪਾਠ ਕਰਾਤਾ ਚੰਗਾ ਹੀ ਕੰਮ ਕੀਤਾ ਮਾੜਾ ਤਾਂ ਕੀਤਾ ਨਹੀਂ ਆਮ ਪਬਲਿਕ ਕਹਿੰਦੀ ਹੈ ਪਰਮੇਸ਼ਰ ਨਹੀਂ ਇਹਨਾਂ ਗੱਲਾਂ ਨੂੰ ਮੰਨਦਾ ਪਤਿਆਉਂਦਾ ਇਹਨਾਂ ਗੱਲਾਂ ਨਾਲ ਨਹੀਂ ਪਤਿਆਉਂਦਾ ਇਹ ਸਭ ਅਡੰਬਰ ਔਰ ਦਿਖਾਵਾ ਇਹ ਇਹਨੂੰ ਤਾਂ ਪ੍ਰਪੰਚ ਕਹਿੰਦੇ ਨੇ ਹੋਰ ਪ੍ਰਪੰਚ ਹੁੰਦਾ ਕੀ ਹੈ ਪ੍ਰਪੰਚ ਕੀ ਹੈ ਇਸ ਪ੍ਰਪੰਚ ਤੋਂ ਬਚਣਾ ਔਖਾ ਹੈ ਉਹਨੇ ਤਾਂ ਪੈਸੇ ਇਕੱਠੇ ਕਰਨ ਵਾਸਤੇ ਬਣਾਇਆ ਹੁਣ ਇਹੀ ਹੋ ਰਿਹਾ ਜੇ ਤਾਂ ਖਟਪਟ ਚੱਲ ਰਿਹਾ ਬਰ ਬਰ ਤੇਰੇ ਤੇ ਕੀ ਹੋ ਰਿਹਾ ਇੱਕ ਆਦਮੀ ਪੜ੍ਹਦਾ ਬਾਕੀ ਵਰਕਾ ਥੱਲੀ ਜਾਂਦੇ ਨੇ ਇਕੱਠੇ ਭੋਗ ਪਾ ਦਿੰਦੇ ਨੇ ਤੁਸੀਂ ਬੋਲ ਕੇ ਪੜ੍ਹੋ ਇਕੱਠੇ ਭੋਗ ਹੀ ਨਹੀਂ ਪਾ ਸਕਦੇ ਔਰ ਇੱਕੋ ਬੰਨੇ 'ਤੇ ਸਾਰਾ ਚੱਲਦਾ ਇੱਕੋ ਬੰਨੇ 'ਤੇ ਚੱਲ ਨਹੀਂ ਸਕਦਾ ਸਾਰਾ ਪਾ ਸਿੱਧਾ ਤਾਂ ਅਪਰਾਧ ਹੋ ਰਿਹਾ ਇੱਕੋ ਜਗ੍ਹਾ ਬੈਠ ਕੇ 10 ਖੰਡ ਪਾਠ ਤੁਸੀਂ ਕਿਵੇਂ ਕਰ ਲਓਗੇ ਸਹਿਜ ਭਾਂਤੀ ਕਰੇ ਚਤੁਰਾਈ ਸਹਿਜ ਭਾਂਤ ਕਰੇ ਚਤੁਰਾਈ ਇਹ ਚਤੁਰਾਈ ਹੈ ਹਜ਼ਾਰਾਂ ਭਾਂਤਾਂ ਦੀਆਂ ਚਤੁਰਾਈਆਂ ਇਹਨਾਂ ਸੰਤਾਂ ਦੀਆਂ ਉਦੋਂ ਵੀ ਕਰਦੇ ਸੀ ਹਟੇ ਨਹੀਂ ਉਹ ਕੰਮ ਕਰਨ ਤੇ ਹੁਣ ਫਿਰ ਸ਼ੁਰੂ ਕਰਨੇ ਜੇ ਤਾਂ ਗੁਰਬਾਣੀ ਮੰਨਦੇ ਫਿਰ ਤਾਂ ਚਤੁਰਾਈਆਂ ਨਹੀਂ ਸੀ ਕਰ ਸਕਦੇ ਉਹ ਰਾਹ ਨਾਲ ਚੁਣਨਾ ਨਹੀਂ ਸੀ ਉਹ ਰਾਹ ਫਿਰ ਔਖਾ ਸੀ ਗੁਰਮੁਖਾਂ ਦਾ ਰਾਹ ਔਖਾ ਹੁੰਦਾ ਉਹ ਗੁਰਮੁਖ ਨੂੰ ਨੰਗੇ ਪੈਰੀ ਰਹਿਣੇ ਪੈਂਦੇ ਸਾਰੇ ਜੁੱਤੀ ਵੀ ਨਹੀਂ ਮਿਲਦੀ ਇਹਨਾਂ ਨੇ ਘਰ ਦੇ ਥੱਲੇ ਪੈਰ ਨਹੀਂ ਰਹਿਣਾ ਘਰ ਭੁੱਖੇ ਮਰਦੇ ਜ਼ਰੂਰ ਜੇ ਘਰੇ ਰਹਿੰਦੇ ਫਿਰ ਭੁੱਖੇ ਮਰਦੇ ਕਰਕੇ ਖਾਣਾ ਪੈਂਦਾ ਇਹਨਾਂ ਦਾ ਰਾਹ ਦੂਆ ਚੁਣਿਆ ਸੀ
ਇੱਥੇ ਵੀ ਆ ਗਏ ਜੇ ਤੰਗ ਆਉਣਾ ਸੀ ਵੀ ਘਰੋਂ ਘਰ ਨੂੰ ਨਿਕਲਣਾ ਸੀ। ਇਹ ਨਾਮ ਲੈਣ ਵਾਸਤੇ ਨਹੀਂ ਆਇਆ ਘਰੋਂ ਸੰਤ, ਆਰਾਮ ਕਰਨ ਵਾਸਤੇ ਆਏ, ਸੁਖ ਦੀ ਜ਼ਿੰਦਗੀ ਬਤੀਤ ਕਰਨ ਵਾਸਤੇ ਆਏ। ਉਹੀ ਕਾਰਾਂ ਗੁਰੂਆਂ ਦੇਖ ਕੇ ਮੁੰਡੇ ਪੱਟ ਲੈਂਦੇ ਨੇ ਗਰੀਬਾਂ ਦੇ, ਤਕੜਾ ਮੁੰਡਾ ਆਉਂਦਾ ਨਹੀਂ ਹੈ, ਖਾਂਦੇ ਪੀਂਦੇ ਘਰ ਦਾ ਮੁੰਡਾ ਨਹੀਂ ਕੋਈ ਇਹਨਾਂ ਕੋਲ ਆਉਂਦਾ ਹੈਗਾ, ਜਿਹਦੇ ਆਪਣੇ ਘਰ ਗੱਡੀ ਹੋਵੇ ਤਾਂ ਕੋਈ ਕਿੱਥੇ ਆਉਂਦਾ, ਉਹਦੀ ਗੱਲ ਨਹੀਂ ਸੁਣਦਾ। ਉਹ ਜੇ ਪੱਟ ਲੈਂਦੇ ਵਿਚਾਰੇ ਜਿਹੜੇ ਗਰੀਬ ਨੇ। ਸਹਿਜ ਪਾਤ ਕਰੇ ਚਤੁਰਾਈ, ਸੰਗ ਤੁਹਾਰੇ ਏਕ ਨਾ ਜਾਈ। ਇਹ ਚਤੁਰਾਈ ਨਾਲ ਨਹੀਂ ਜਾਣੀ, ਦਿਮਾਗ ਦੀ ਕਾਢ ਹੈ, ਦਿਮਾਗ ਨੇ ਇੱਥੇ ਰਹਿ ਜਾਣਾ, ਜਿੰਨੀਆਂ ਗੱਲਾਂ ਦਿਮਾਗ 'ਚ ਨੇ ਇੱਥੇ ਰਹਿ ਜਾਣੀਆਂ, ਸੜ ਜਾਣੀਆਂ, ਉੱਥੇ ਤੈਨੂੰ ਗੱਲ ਨਹੀਂ ਆਉਣੀ। ਹਾਂ, ਉਹ ਚਤੁਰਾਈ ਦੇ ਜਿਹੜੇ ਦਾਗ ਨੇ ਨਾ ਅੰਦਰ ਰਹਿ ਜਾਣੇ, ਮਨੋਤ ਜੋ ਪਲੈਨਿਕ ਬਣਾਈ ਹੈ, ਧੋਖੇ ਦਿੱਤੇ ਨੇ, ਉਹ ਅੰਦਰ ਨੇ ਨਾ ਲਿਖੇ ਹੋਏ। ਅੰਦਰ ਤਾਂ ਮੰਨਦਾ ਮੈਂ ਬੁਰਾ ਕੀਤਾ, ਹਾਂ ਉਹ ਲੇਖਾ ਅੰਦਰ ਲਿਖੀ ਗਿਆ, ਜਿਹੜਾ ਬੁਰਾ ਕੀਤਾ ਉਹ ਵੀ ਲਿਖ ਲਿਆ, ਜਿਹੜਾ ਬੁਰਾ ਹੋਇਆ ਉਹ ਵੀ ਲਿਖ ਲਿਆ। ਡਰ ਇਹਨਾਂ ਨੂੰ ਕਹਦਾ ਹਰ ਵਕਤ, ਇਹਨਾਂ ਗੱਲਾਂ ਦਾ ਕੋਈ ਜਵਾਬ ਨਾ ਪੁੱਛ ਲਵੇ, ਜਾਂ ਕਿਉਂ ਕਰਦੇ ਹੋ, ਸੰਗਤ ਜਵਾਬ ਦੇਣਾ ਔਖਾ ਹੋਜੂ, ਕੋਈ ਭੋਰੇ 'ਚ ਵੜ ਜਾਂਦਾ, ਕੋਈ ਕਿਤੇ ਵੜ ਜਾਂਦਾ। ਜਾਨਵਰ ਕੀ ਨੇ ਜਿਹੜੇ ਡਰਦੇ ਨੇ, ਸਾਰਾ ਦਿਨ ਲੁਕੇ ਰਹਿੰਦੇ ਨੇ, ਹਨੇਰੇ 'ਚ ਨਿਕਲਦੇ ਨੇ ਬਾਹਰ। ਲੁਕਣਾ ਬੜੀ ਪੈਦਾ ਕੰਮ ਹੈ, ਸ਼ੇਰ ਸਾਰਾ ਦਿਨ ਆਜ਼ਾਦ ਰਹਿੰਦੇ ਲੁਕਦਾ ਜੀ, ਜਾਨਵਰ ਡਰ ਜਾਂਦੇ ਨੇ। ਇਹਨੇ ਤਾਂ ਗਿੱਦੜ ਵੀ ਨਹੀਂ ਲੁਕਦੇ, ਜਿੰਨੇ ਲੁਕਦੇ ਨੇ ਉਹ ਵੀ ਤੈਨੂੰ ਸ਼ਿਕਾਰ ਖੇਡਦੇ ਨੇ, ਖਾਂਦੇ ਨੇ। ਕੁੱਤੇ ਵੀ ਨਹੀਂ ਇਹਨਾਂ ਦਾ ਲੁਕਦੇ ਜਿੰਨਾ ਇਹ ਲੁਕਦੇ ਨੇ, ਚੂਹੇ ਵੀ ਨਹੀਂ ਲੁਕਦੇ ਇਹਨਾਂ ਦੇ ਜਿੰਨਾ ਇਹ ਲੁਕਦੇ ਨੇ, ਜਿੰਨਾ ਇਹ ਲੁਕਦੇ ਨੇ ਤੈਨੂੰ ਉਹਨਾਂ ਕੌਣ ਲੁਕਦਾ, ਉੱਲੂ ਲੁਕਦਾ ਉਹਨਾਂ। ਜਿਹਦੀਆਂ ਅੱਖਾਂ ਸੂਰਜ ਅੰਨੀਆਂ ਕਰ ਦਿੰਦਾ, ਬਾਕੀ ਜਾਨਵਰ ਇੰਨੇ ਨਹੀਂ ਡਰਦੇ ਜਿੰਨੇ ਸੰਤ ਡਰਦੇ, ਕਿਉਂਕਿ ਇਹਨਾਂ ਦਾ ਉਹਨਾਂ ਨੂੰ ਅੱਖਾਂ ਨਾਲ ਦੀਨਾ ਨਹੀਂ, ਜਾਂ ਉੱਲੂ ਨੂੰ ਦੀਨਾ ਨਹੀਂ ਤਾਂ ਕੋਈ ਵੀ ਦੇਖੋ ਜੇ ਨਿਗਾਹ ਹੈ ਨਹੀਂ, ਅੰਨਾ ਹੋ ਗਿਆ, ਕਿਸੇ ਪਾਸੇ ਵੀ ਖਤਰਾ ਆ ਸਕਦਾ। ਇਹ ਸੰਤ ਉੱਲੂ ਨੇ ਜਿਹੜੇ, ਇਹਨਾਂ ਨੂੰ ਗਿਆਨ ਜਾਂ ਪ੍ਰਗਟ ਹੁੰਦਾ, ਡਰਦੇ ਨੇ ਤਰਕਾਂ ਤੋਂ, ਲੋਕਾਂ ਦੇ ਸਿਆਣਿਆਂ ਦੇ। ਕਿਸੇ ਜਵਾਕ ਨੇ ਸਵਾਲ ਪੁੱਛ ਲਿਆ, ਨਾ ਜਵਾਬ ਦੇ ਹੋਇਆ, ਕੀ ਹੋਊਗਾ ਫਿਰ, ਔਖਾ ਹੋ ਜੂਗਾ। ਇਹ ਤਾਂ ਲੁਕਦੇ ਨੇ, ਬਾਹਰ ਬੰਦਾ ਖੜਾ ਪੁੱਛਦਾ ਕੌਣ ਹੈ, ਕਿਉਂ ਆਇਆ, ਕਿਉਂ ਆਇਆ, ਸਭ ਕੁਛ ਭਗਤੀ ਕਰਦੇ ਨੇ ਕਿਤੇ ਅੰਦਰ। ਜਿਹੜਾ ਬੰਦਾ ਜਾਣਦਾ ਉਹ ਆ ਜਾ, ਜਿਹੜਾ ਨਹੀਂ ਜਾਣਦਾ ਉਹਨੂੰ ਕਹਿੰਦੇ ਬਾਹਰ, ਉਹ ਤਾਂ ਮਾਲਾ ਫਿਰਦੇ ਨੇ, ਟਾਈਮ ਨਹੀਂ। ਪਤਾ ਹੋਣਾ ਚਾਹੀਦਾ ਕੀ ਕਰਨਾ ਹੈ, ਫਿਰ ਟਾਈਮ ਨਹੀਂ ਦਿੰਦਾ। ਲੋਕ ਵੀ ਜਾਣਦੇ ਨੇ, ਇਹਦੀ ਗੱਲ ਲੋਕ ਜਾਣਦੇ ਨਹੀਂ, ਇਸ ਕਰਕੇ ਇਹਨਾਂ ਦੀ ਮਾਨਤਾ ਖਤਮ ਹੋ ਗਈ, ਜਾਣਦੇ ਨੇ ਸਭ। ਇਹਦੇ ਜਿਹੜੇ ਹੁਣ ਇਹਨਾਂ ਦੇ ਮਗਰ ਲੱਗੇ ਨੇ, ਪਤਾ ਨਹੀਂ ਕਿਵੇਂ ਲਾਏ ਹੋਏ, ਕਿਉਂ ਲਾਏ ਹੋਏ, ਸਹਿਜ ਭਾਤ ਕਰੇ ਚਤੁਰਾਈ, ਸੰਗ ਤੁਹਾਰੇ ਏਕ ਨਾ ਜਾਈ। ਇਹ ਚਤੁਰਾਈਆਂ ਸੰਗ ਨਹੀਂ ਜਾਣ ਵਾਲੀਆਂ, ਸੰਗ ਕੀ ਹੈ, ਸੈਰ ਸਿਆਣ ਪਰ ਲੱਖੋ ਏਕ ਨਾ ਚੱਲੇ ਨਾਲ, ਉੱਥੇ ਨਹੀਂ ਚੱਲਦੀ ਸਿਆਣੇ ਸਿਆਣ, ਇਹ ਤਾਂ ਇੱਥੇ ਹੀ ਚੱਲ ਜਾਂਦੀਆਂ, ਇੱਥੇ ਵੀ ਨਹੀਂ ਚੱਲਦੀਆਂ ਸਿਆਣਿਆਂ ਕੋਲ, ਇਹ ਤਾਂ ਮੂਰਖਾਂ ਕੋਲ ਚੱਲ ਜਾਂਦੀਆਂ ਨੇ। ਜਿਹੜੇ ਇੱਥੇ ਸਿਆਣੇ ਨੇ ਉਹਨਾਂ ਕੋਲ ਕਿੱਥੇ ਚੱਲਦੀਆਂ ਨੇ, ਉਹਨਾਂ ਤੋਂ ਤਾਂ ਲੁਕਦੇ ਹੀ ਨੇ ਇਹ ਭੋਰੇ ਬਣਾ ਕੇ, ਉਹਨਾਂ ਤੋਂ ਲੁਕਦੇ ਨੇ ਸਿਆਣੇ ਤਾਂ, ਹੋਰ ਲੁਕਦੇ ਨੇ। ਸੋ ਸੋ ਜਾਪੀ ਦਿਨ ਰਾਤੀ, ਰੇ ਜੀ ਚੱਲੇ ਤੁਹਾਰੇ ਸਾਥੀ। ਸੋ ਸੋ ਜਾਪੇ ਦਿਨ ਰਾਤੀ, ਜਪ ਦਿਨ ਰਾਤੀ, ਹਾਂ, ਸੋਈ ਸੋਈ ਸੋ ਸੋ ਜਪ ਦਿਨ ਰਾਤੀ, ਦਿਨ ਰਾਤ ਉਸ ਨੂੰ ਜਪ ਜਿਹੜਾ ਅੰਤਕਾਲ ਤੇਰੇ ਨਾਲ ਚੱਲੇ। ਰੇ ਜੀ ਚੱਲੇ ਤੁਹਾਰੇ ਸਾਥੀ, ਰੇ ਜੀ ਅੰਤਕਾਲ, ਜੀ ਦੇ ਨਾਲ ਚੱਲੇ ਅੰਤਕਾਲ, ਸਰੀਰ ਦੇ ਨਾਲ, ਸਰੀਰ ਤੋਂ ਜਾਂ ਵੱਖਰਾ ਹੋਣਾ ਤਾਂ ਫਿਰ ਚੱਲੇ, ਉਹ ਜਪਣਾ, ਕੀ ਜਪਣਾ, ਉਹ ਚੱਲੂ ਤੇਰਾ ਗਿਆਨ, ਆਦਮੀ ਦਾ ਗਿਆਨ ਹੈ ਜਿਹੜਾ ਇਹਦੇ ਨਾਲ ਰਹਿੰਦਾ, ਬਾਅਦ 'ਚ ਤਾਂ ਗਿਆਨ ਚਾਨਣਾ ਹੁੰਦਾ। ਜਿੱਥੇ ਦੀਵਾ ਨਹੀਂ ਅੰਧਿਆਰ ਹੈ, ਲੰਬੇ ਸਫ਼ਰ ਜਿੱਥੇ ਅੰਧਿਆਰ ਹੈ,
ਹਰ ਕਾ ਨਾਮ ਸੰਗ ਉਜਿਆਰਾ ਉਜਿਆਰੋ ਇਹ ਨਾਮ ਹੈ ਜਪਿਆ ਹੋਇਆ ਉਜਿਆਰੋ ਉਜਿਆਰੋ ਕੀ ਹੁੰਦਾ ਚੜ੍ਹਨਾ ਚੜ੍ਹਨਾ ਕਾਹਦਾ ਹੁੰਦਾ ਗਿਆਨ ਦਾ ਹੋਰ ਚੜ੍ਹਨਾ ਕਾਹਦਾ ਹੋਊਗਾ ਗਿਆਨ ਦਾ ਗਿਆਨ ਦੀ ਜੋਤ ਨਾਲ ਜਾਣੀ ਹੈ ਜਪਣ ਦਾ ਮਤਲਬ ਹੈ ਸਮਝਣਾ ਹੈ ਇੱਥੇ ਗਿਆਨ ਜਪਣ ਦਾ ਵਿਸ਼ਾ ਹੈਗਾ ਜਿਵੇਂ ਗਿਆਨ ਜਪੀਦਾ ਐਵੇਂ ਜਪਣਾ ਗਿਆਨ ਨਾਮ ਵੀ ਨਾਮ ਦਾ ਅਰਥ ਵੀ ਗਿਆਨ ਹੈ ਨਾਮ ਜਪਣ ਦਾ ਮਤਲਬ ਹੈ ਸਮਝਣਾ ਗੁਰਬਾਣੀ ਨੂੰ ਸਮਝਣਾ ਰੜਕਣਾ ਬੁਲਾਉਣਾ ਹੈ ਇਹਦਾ ਕੋਈ ਅਰਥ ਬਣਦਾ ਹੀ ਨਹੀਂ ਜਪਣ ਦਾ ਜਿੰਨਾ ਮਰਜ਼ੀ ਜੋਰ ਲਾਈ ਜਾਣ ਉਹ ਮਨਮੁੱਖਾਂ ਦਾ ਸਾਖਤਾਂ ਦਾ ਨਾਮ ਜਪਣਾ ਜਿਹੜਾ ਇਹ ਜਪਦੇ ਨੇ ਗੁਰਬਾਣੀ ਦਾ ਨਹੀਂ ਹੈ ਗੁਰਬਾਣੀ ਦੇ ਨਾਮ ਜਪਣਾ ਤਿੰਨਾਂ ਲੋਕ ਦੀ ਸੋਝੀ ਹੁੰਦੀ ਹੈ ਇਹ ਦੱਸਣ ਤਿੰਨ ਲੋਕ ਦੀ ਸੋਝੀ ਕਿਸੇ ਨੂੰ ਹੋਈ ਹੈ ਰਿਸ਼ੀ ਮੁਨੀ ਤਿੰਨ ਲੋਕ ਦੀ ਸੋਝੀ ਦੱਸਣ ਜੇ ਕਿਸੇ ਨੂੰ ਹੋਈ ਹੈ ਤਿੰਨ ਲੋਕ ਦੀ ਸੋਝੀ ਸਿਰਫ ਭਗਤਾਂ ਨੂੰ ਹੋਈ ਹੈ ਔਰ ਕਿਸੇ ਨੂੰ ਹੋਈ ਓ ਨਹੀਂ ਕਿਸੇ ਨੂੰ ਨਹੀਂ ਹੋਈ ਸ਼ਿਵਜੀ ਨੂੰ ਨਹੀਂ ਹੋਈ ਵਿਸ਼ਨੂੰ ਨੂੰ ਨਹੀਂ ਹੋਈ ਬ੍ਰਹਮਾ ਨੂੰ ਵੀ ਨਹੀਂ ਹੋਈ ਆਹ ਜਿਹੜਾ ਇਹਨਾਂ ਦਾ ਬ੍ਰਹਮ ਹੈ ਇਹਨਾਂ ਵਾਲੇ ਨਾਰਦ ਨੂੰ ਨਹੀਂ ਹੋਈ ਡੁਪਲੀਕੇਟ ਨਾਰਦ ਭਗਤ ਨਾਰਦੀ ਇਹ ਹੈ ਨਾਰਦੀ ਦਾ ਮਤਲਬ ਨਾ ਰੱਦੀ ਜਿਹਨੂੰ ਪਰਮੇਸ਼ ਜਿਹੜੀ ਦਰਗਾਹ 'ਚ ਰੱਦ ਨਹੀਂ ਹੋਈ ਭਗਤ ਬਾਕੀ ਸਾਰੀਆਂ ਭਗਤੀਆਂ ਰੱਦ ਨੇ ਉਹ ਕਿਹੜੀਆਂ ਨੇ ਉਹ ਸੁਰਗ ਨਰਕ ਨੂੰ ਮੰਨਣ ਵਾਲੀਆਂ ਭਗਤੀਆਂ ਰੱਦ ਨੇ ਪਰ ਸੁਰਗ ਨਰਕ ਦੀ ਵਿਚਾਰਧਾਰਾ ਦੁੱਖ ਸੁੱਖ ਨੂੰ ਗੁਰਬਾਣੀ ਨੇ ਰੱਦ ਕਰਤਾ ਬਾਕੀ ਸਾਰੀਆਂ ਭਗਤੀਆਂ ਸੰਸਾਰਕ ਦੁੱਖ ਸੁੱਖ 'ਤੇ ਖੜੀਆਂ ਨੇ ਗੁਰਬਾਣੀ ਇਹਨੂੰ ਰੱਦ ਕਰਦੀ ਹੈ ਨਾ ਸੁੱਖ ਹੈ ਨਾ ਦੁੱਖ ਹੈ ਦੋ ਬਰਾਬਰ ਨੇ ਇਹਨਾਂ ਦੇ ਵੱਲ ਧਿਆਨ ਹੀ ਨਹੀਂ ਦੇਣਾ ਸੁਰਗ ਨਰਕ ਦੋਏ ਹੈ ਹੀ ਨਹੀਂ ਸੰਸਾਰ ਹੈ ਸੁਰਗ ਹੈ ਸੰਸਾਰ ਹੈ ਨਰਕ ਜਿਹੜੇ ਦੁਖੀ ਨੇ ਉਹ ਨਰਕ 'ਚ ਨੇ ਜਿਹੜੇ ਸੁਖੀ ਨੇ ਸੁਰਗ 'ਚ ਬਸ ਜਿਹੜੇ ਸੁਖੀ ਨੇ ਉਹ ਸੁਰਗ 'ਚ ਨੇ ਜਿਹੜੇ ਦੁਖੀ ਨੇ ਉਹ ਨਰਕ 'ਚ ਕੌਣ ਨਰਕ ਕਿਆ ਸੁਰਗ ਵਿਚਾਰਾ ਵਿਚਾਰਧਾਰਾ ਨਹੀਂ ਕੋਈ ਹੈ ਸੰਤਨ ਦਊ ਰੱਦ ਸੰਤਾਂ ਨੇ ਦੋਏ ਰੱਦ ਕਰਦੇ ਕਿਤੇ ਸੁਰਗ ਔਰ ਨਰਕ ਹੋਰ ਹੈ ਪਰ ਇਹ ਤਾਂ ਮੰਨੀ ਬੈਠੇ ਨੇ ਜਿਹੜੇ ਮੰਨੀ ਬੈਠੇ ਨੇ ਸੰਤ ਉਹ ਗੁਰਮਤ ਤੋਂ ਵਿਰੋਧੀ ਨੇ ਸੰਤਾਂ ਦੀ ਮਤ ਹੈ ਸੁਰਗ ਨਰਕ ਗੁਰਬਾਣੀ ਨਹੀਂ ਗੁਰਮਤ ਨਹੀਂ ਇਹ ਗੁਰਮਤ ਹੈ ਸੰਤ ਮਤ ਨਹੀਂ ਹੈ ਸੰਤ ਸਮਾਜ ਦੀ ਸੰਤ ਮਤ ਹੋਊ ਸੰਤ ਸਮਾਜ ਔਰ ਸੰਤ ਮਤ ਗੁਰਮਤ ਦੇ ਖਿਲਾਫ ਹੈ ਸਿੱਖੀ ਦੇ ਖਿਲਾਫ ਹੈ ਇਹ ਗੁਰਮੁਖਾਂ ਦੀ ਮਤ ਹੈ ਸੰਤਾਂ ਦੀ ਮਤ ਨਹੀਂ ਹੈ ਸੰਤ ਸਮੂਹ ਅਨੇਕ ਮਤੀ ਦੇ ਨੇ ਹੁਣ ਦੁੱਧ 'ਚੋਂ ਪਾਣੀ ਅੱਡ ਕਰ ਦੇਣਾ ਭੁਲੇਖਾ ਸਾਰਾ ਕੱਢ ਦੇਣਾ ਜਿਹਨੂੰ ਹੈਗੀ ਸ਼ੰਕਾ ਆ ਜਾਵੇ ਡਿਸਕਸ ਕਰ ਲਵੇ ਉਹਨਾਂ ਨੇ ਆਉਣਾ ਹੀ ਨਹੀਂ ਕਿਸੇ ਨੇ ਕਿੱਥੇ ਆਉਂਦੇ ਨੇ ਕਿਸੇ ਨੇ ਜਵਾਬ ਨਹੀਂ ਦਿੱਤਾ ਉਹ ਜਿਹੜੀ ਕਿਤਾਬ ਪਹਿਲਾਂ ਸਿੱਧਗੋਸ਼ ਛਾਪੀ ਕੋਈ ਬੋਲਿਆ ਹੀ ਨਹੀਂ ਸਮਾਧੀ ਸਾਰੀ ਗਣਨਾ ਮੈਂ ਉਹਦੇ ਵਿੱਚ ਜਪਜੀ ਸਾਹਿਬ ਦੇ ਵਿੱਚ ਗੁਰੂ ਗਣਨਾ ਮੈਂ ਦੇਹਧਾਰੀ ਗੁਰੂ ਹੁੰਦਾ ਹੀ ਨਹੀਂ ਦੇਹਧਾਰੀ ਕਿਸੇ ਨੇ ਜਵਾਬ ਨਹੀਂ ਦਿੱਤਾ ਕਿਸੇ ਨੇ ਨਹੀਂ ਬੋਲ ਕੀਤਾ ਹੈ ਹੁੰਦਾ ਗੁਰਬਾਣੀ ਦਾ ਮੰਨਦੇ ਹੀ ਨਹੀਂ ਹੈ ਜਿੰਨਾ ਕਹਿੰਦਾ ਪਾਣੀ ਹੈ ਸਾਰਿਆਂ ਜਾਪਾਂ ਨੂੰ ਪਤਾ ਹੀ ਹੈ ਸਾਰੇ ਦੇਖੇ ਹੋਏ ਨੇ ਕੁਛ ਨਹੀਂ ਕਿਸੇ ਕੋਲ ਗੁਰਬਾਣੀ ਦੀ ਕਿਸੇ ਨੇ ਗੁਰਬਾਣੀ ਨੂੰ ਤਾਂ ਖੋਜਣ ਦਾ ਮਤਲਬ ਹੀ ਨਹੀਂ ਹੈਗਾ ਇਹਨਾਂ ਦਾ ਵਿਦਵਾਨਾਂ ਨੂੰ ਤਾਂ ਨੌਕਰੀਆਂ ਚਾਹੀਦੀਆਂ ਨੇ ਆਪਣੀਆਂ ਹੁਣ ਇਹਨਾਂ ਨੂੰ ਗੋਲਕਾਂ ਚਾਹੀਦੀਆਂ ਨੇ ਰਹਿ ਕੌਣ ਗਿਆ ਜਿਹੜਾ ਦੋਹਾਂ ਤੋਂ ਅਲੱਗ ਹੋਵੇ ਉਹਦੀ ਗੱਲ ਇਹਨਾਂ ਨਾਲ ਫਿੱਟ ਆਉਂਦੀ ਓ ਨਹੀਂ ਹੁੰਦੀ ਭਗਤਾਂ ਅਤੇ ਸਹਿਸਾਰੀਆਂ ਖਾਲਸਾ ਤਾਂ ਪਹਿਲਾਂ ਹੀ ਇਹਨਾਂ ਨੇ ਅੱਡ ਕੱਢਿਆ ਹੋਇਆ ਖਾਲਸਾ ਸ਼ੁਰੂ ਤੋਂ ਹੀ ਅੱਡ ਹੈ ਸੰਸਾਰ ਨਾਲ ਨਹੀਂ ਮਿਲ ਕੇ ਚੱਲਦਾ ਉਹਦਾ ਘਰਦੇ ਹੀ ਨਹੀਂ ਮੰਨਦੇ ਕਹਿੰਦੇ ਬੁੱਢੀ ਨੇ ਮਾਈ ਕਹਿੰਦੀ ਆ ਕਿੰਨੇ ਮੁੰਡੇ ਦੇ ਕਹਿੰਦੀ ਮੁੰਡੇ ਦਾ ਚਾਰ ਸੀ ਪਰ ਹੁਣ ਤਿੰਨੇ ਨੇ ਲੈ ਮਾਂ ਨੇ ਇੱਕ ਕੈਂਸਲ ਕਰਤਾ ਕਹਿੰਦੀ ਕਿਉਂ ਆ ਗਏ ਉਹ ਅੰਮ੍ਰਿਤ ਛੱਕ ਕੇ ਸਿੰਘ ਸਜ ਗਏ ਘਰਦਿਆਂ ਨੇ ਜਿਉਂਦਾ ਹੀ ਕੱਢਤਾ ਵਿੱਚੋਂ ਉਹਦੀ ਵਿਚਾਰਧਾਰਾ ਬਦਲ ਗਈ ਉਹ ਮਾਂ ਨੂੰ ਮਾਂ ਨਹੀਂ ਮੰਨਦਾ ਉਹਨੂੰ ਪੜ੍ਹਾਈ ਕਰਾਤੀ ਗੁਰੂ ਨੇ ਭਾਈ ਨੂੰ ਭਾਈ ਨਹੀਂ ਮੰਨਦਾ ਬਾਪ ਨੂੰ ਇਹ ਕਹਿੰਦਾ ਤਾਂ ਆਪ ਨੂੰ ਕਹਿੰਦਾ ਉਹ ਮਰ ਗਿਆ ਜਿਹੜਾ ਸੀਗਾ ਤੁਸੀਂ ਨਾਂ ਰੱਖਿਆ ਸੀ ਮੇਰਾ ਤਾਂ ਨਾਂ ਹੁਣ ਇਹ ਹੈ ਉਹ ਤਾਂ ਮਰ ਗਿਆ ਉਹ ਕਹਿੰਦੇ ਜੇ ਭਾਈ ਮਰ ਗਿਆ ਤਾਂ ਸੱਚੀ ਉਹ ਮਰ ਗਿਆ ਛੱਡੋ ਉਹਨਾਂ ਨੇ ਵੀ ਵਿਕਾਤਾ ਕਹਿੰਦੀ ਹੁਣ ਤਿੰਨੇ ਨੇ
अड हो गया ना उहदे नाल नहीं रले गुरु वाले दे नाल नहीं रले उहनूं अड करता करदिआं ने जिहड़े गुरु वाले बणदे रहे संसार उहनां नूं अड करदा रहा इत्थे इन्ने सिख नहीं सी जिन्ने तुसीं समझदे हो ਇਹ ਸਭ ਗੁਰੂ ਘਰ ਤੋਂ ਖਿਲਾਫ ਵਾਲੇ ਨੇ ਜਿਹੜੇ ਹੁਣ ਜ਼ਿਆਦਾ ਨੇ ਇਹ ਤਾਂ ਗੁਰੂ ਘਰ ਤੋਂ ਖਿਲਾਫ ਤੇ ਸਾਰੇ ਗੋਲਕਾਂ ਵਾਲੇ ਉਹ ਤਾਂ ਚੁਗਤੇ ਜਦੇ ਜਾਂ 80 ਰੁਪਈਏ ਮੁੱਲ ਪੈਂਦਾ ਤਾਂ ਜਦੇ ਚੁਗਤੇ ਉਹੀ ਚੁਗੇ ਉਹੀ ਚੁਗੇ ਨੇ ਜਿਹੜੇ ਸੀਗੇ ਬਾਕੀ ਜਿਹੜੇ ਉਹਨਾਂ ਦੇ ਗੱਲ ਸੁਣ ਕੇ ਰਹਿ ਗਏ ਉਹ ਵਿਚਾਰੇ ਚੁੱਪ ਕਰੇ ਬੈਠੇ ਨੇ ਗੁੰਝੇ ਲੱਗੇ ਹਰਜੀਤ ਸਿੰਘ ਨੂੰ ਬੋਲਦੇ ਰਹੇ ਫਿਰ ਜਿਹੜਾ ਕੁਛ ਪਿੱਛੋਂ ਅਸਰ ਚੱਲਿਆ ਹੁੰਦਾ ਸੀ ਸੁਣੀ ਸੁਣੀਆਂ ਗੱਲਾਂ ਦਾ ਉਹ ਰਜੀਤ ਸਿੰਘ ਨੇ ਤੁਹਾਡੇ ਲੈਣ ਲਾਤੇ ਹੁਣ ਵੀ ਉਹ ਬੈਠੇ ਨੇ ਆਪਣੇ ਉਹ ਕਹਿੰਦੇ ਮਾਸਟਰ ਹੋ ਤੁਸੀਂ ਤਮਾਸ਼ਾ ਦੇਖੋ ਦੇਖਣ ਆਏ ਹੋ ਜਗ ਤਮਾਸ਼ਾ ਅਰੇ ਤਮਾਸ਼ਾ ਅਸੀਂ ਵੀ ਤਾਂ ਦੇਖਣ ਆਏ ਹਾਂ ਜਗ ਤਮਾਸ਼ਾ ਦੇਖਦੇ ਰਹੋ ਸਾਨੂੰ ਕੀ ਹੈ ਵਾਸਤਾ ਸਾਰਾ ਕਰਤੇ ਦੇ ਹੈ ਕਰਤੇ ਦੇ ਜਿਵੇਂ ਕਰਦਾ ਕਰੀ ਜਾਣ ਤਮਾਸ਼ਾ ਦੇਖੋ ਤੁਸੀਂ ਆਪ ਕਿਨਾਰੇ 'ਤੇ ਰਹੋ ਲਹਿਰਾਂ ਦੇ ਖੱਬੇ ਨਾ ਜਾਓ ਜਿਹੜੇ ਖੱਬੇ ਜਾਣਗੇ ਡੁੱਬ ਜਾਣਗੇ ਇਹ ਤਾਂ ਲਹਿਰਾਂ ਨੇ ਕਿਨਾਰੇ ਵਾਲਾ ਬਚੂਗਾ ਦਰਿਆ ਦੇ ਕਿਨਾਰੇ 'ਤੇ ਤੁਸੀਂ ਰਹੋਗੇ ਬਚੋਗੇ ਉੱਧਰ ਤਾਂ ਤੂਫਾਨ ਆਇਆ ਜੇ ਦਰਿਆ 'ਚ ਤੁਸੀਂ ਬੰਗਾ ਲੈਣ ਬਜਾੜੇ ਜਾਣ ਦਾ ਫਿਰ ਮਰਨਾ ਹੀ ਹੈ ਉੱਥੇ ਆਹ ਤੂਫਾਨ ਆਇਆ ਹੋਇਆ ਹੁਣ ਇਹ ਸੰਸਾਰ 'ਚ ਮਾਇਆ ਦਾ ਕਿਨਾਰੇ 'ਤੇ ਜਿਹੜਾ ਹੈਗਾ ਬਚ ਗਿਆ ਸਾਧ ਸੇਵਾ ਲਾਵੇ ਜੇ ਆਪੇ ਸਾਧ ਸੇਵਾ ਸਾਧ ਸੇਵਾ ਲਾਵੇ ਜੇ ਆਪੇ ਸਾਧ ਸੇਵਾ ਇਹ ਆਪ ਨਹੀਂ ਲੱਗ ਸਕਦਾ ਜਿਹੜੇ ਲੋਕ ਸਾਧ ਸੇਵਾ ਕਰਦੇ ਨੇ ਲੱਗੇ ਹੋਏ ਨੇ ਸਾਰੇ ਗਲਤ ਨੇ ਗੁਰਬਾਣੀ ਦੀ ਕੀ ਆਇਆ ਮਹਾਂਵਾਕ ਕੀ ਆਇਆ ਹੁਕਮ ਕੀ ਆਇਆ ਦਰਗਾਹ ਦਾ ਹੁਕਮ ਕੀ ਆਇਆ ਸਾਧ ਸੇਵਾ ਉਹ ਹੈ ਜਿਹੜੀ ਸੇਵਾ ਤੇ ਉਹ ਆਪ ਲਾਵੇ ਪਹਿਲਾਂ ਤਾਂ ਸਾਧ ਦੀ ਤੁਹਾਨੂੰ ਪਛਾਣ ਹੋਵੇ ਤਾਂ ਸਾਧ ਸੇਵਾ ਜੇ ਸਾਧ ਦੀ ਜਗ੍ਹਾ ਠੱਗ ਦੀ ਸੇਵਾ ਲਾ ਕੇ ਫਿਰ ਠੱਗ ਨੇ ਆਪਣੀ ਜਗ੍ਹਾ ਲਾ ਲਏ ਸਾਰੇ ਠੱਗਾਂ ਨੇ ਆਪਣੀ ਸੇਵਾ ਲਾਏ ਹੋਏ ਸੀਗੇ ਉਸ ਵੇਲੇ ਤਾਂ ਇਹ ਗੱਲ ਕਹਿਣੀ ਪਈ ਸਾਧ ਸੇਵਾ ਉਹ ਹੈ ਜਦ ਉਹ ਆਪ ਲਾਊ ਤੁਹਾਨੂੰ ਇੰਨਾ ਗਿਆਨ ਹੋਜੂ ਤੁਹਾਨੂੰ ਸਮਝ ਆਜੂ ਸਾਧ ਅਸਾਧ ਕੀ ਹੁੰਦਾ ਇਹ ਸਾਰੇ ਅਸਾਧ ਸਾਧ ਬਣੇ ਹੋਏ ਨੇ ਦਸਮ ਪਾਤਸ਼ਾਹ ਨੇ ਲਿਖਿਆ ਸਾਧ ਅਸਾਧ ਜਾਣਿਓ ਨਹੀਂ ਜਦੋਂ ਤੱਕ ਸਾਧ ਔਰ ਅਸਾਧ ਤੁਹਾਨੂੰ ਤੁਸੀਂ ਜਾਣਿਆ ਹੀ ਨਹੀਂ ਉਹਨਾਂ ਚਿਰ ਬਾਦ ਸਵਾਦ ਵਿਵਾਦ ਉਹਨਾਂ ਚਿਰ ਬਾਦ ਵਿਵਾਦ ਹੈ ਤੁਹਾਡੇ ਅੰਦਰ ਸਾਧ ਤਾਂ ਜਾਣਿਆ ਨਹੀਂ ਜਣਾਊ ਕੌਣ ਜਿਸੇ ਜਣਾਵੇ ਸੋ ਜਾਣੇ ਨਾਨਕ ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ ਹਰ ਗੁਣ ਸਾਧੀ ਆਖੋ ਖਾਣਾ ਜਿਹਨੂੰ ਸਾਧ ਦਾ ਪਤਾ ਲੱਗ ਗਿਆ ਸਾਧ ਦੀ ਪਛਾਣ ਆ ਗਈ ਕਿ ਹਰ ਹੀਰਾ ਜਨ ਜੌਹਰੀ ਜਨ ਹੈ ਸਾਧ ਸਾਧ ਜਨਾ ਜਨੇ ਸਾਧ ਹੈ ਇਕੱਲਾ ਸਾਧ ਨਹੀਂ ਸਾਧ ਜਨ ਹੈ ਸਾਧ ਜਨਾ ਕੀ ਬਾਂਛੋ ਧੂੜ ਤਾਂ ਗੁਰੂ ਕਹਿੰਦਾ ਮੈਂ ਚਾਹੁੰਦਾ ਧੂੜ ਸਾਧ ਜਨਾ ਦੀ ਸਾਧ ਅੰਦਰ ਹੁੰਦਾ ਸਾਧ ਕਦੇ ਜਨਮ ਨਹੀਂ ਲੈਂਦਾ ਅੰਤਰਾਤਮਾ ਦਾ ਨਾਮ ਸਾਧ ਹੈ ਬਾਹਰ ਲੈਂਦਾ ਤਾਂ ਜਨ ਬਣਨਾ ਇਹ ਅਣਜਾਣ ਹੈ ਜਾਣਕਾਰ ਹੁੰਦਾ ਜਨ ਅਜਾਣ ਕੇ ਹੈ ਨਾ ਜਾਂ ਜਾਣਕਾਰ ਹੋ ਜਾਂਦਾ ਫਿਰ ਇਹਨੂੰ ਜਨ ਕਹਿੰਦੇ ਨੇ ਨਾਨਕ ਤਾਂ ਆਪਣੇ ਆਪ ਨੂੰ ਜਨ ਕਹਿੰਦਾ ਪਰ ਪੱਟ ਨਾਨਕ ਨੂੰ ਜਨਕ ਕਹਿੰਦੇ ਨੇ ਜਨਕ ਕਿਉਂ ਜਨਕਾ ਤੇ ਕਹਿੰਦੇ ਨੇ ਜਿਹੜਾ ਸਿੰਘਾਸਣ ਤੇ ਬੈਠਾ ਹੁੰਦਾ ਉਹ ਜਨਕ ਹੁੰਦਾ ਸਿੰਘਾਸਣ ਤੇ ਬੈਠਾ ਹੁੰਦਾ ਨਾ ਉਹ ਜਨਕ ਹੁੰਦਾ ਜਾਂ ਕਬੀਰ ਕਹਿੰਦਾ ਅਬ ਤੋਂ ਜਾਏ ਚੜ੍ਹੇ ਸਿੰਘਾਸਣ ਜਿਉਂਦਾ ਕਹਿ ਰਿਹਾ ਅਬ ਜਿਉਂਦਾ ਚੜ੍ਹਿਆ ਮਿਲੇ ਹੈ ਸਾਰੰਗ ਪਾਣੀ ਸਾਰੰਗ ਨੂੰ ਪਾਣੀ ਮਿਲ ਗਿਆ ਪਾਣੀ ਬਿਨਾਂ ਸਾਰੰਗ ਦੀ ਮੌਤ ਸੀ ਜਾਂ ਪਾਣੀ ਨਾਲ ਉਹਦੀ ਮੌਤ ਹੋਈ ਪਾਣੀ ਸੁਰਤ ਸ਼ਬਦ ਨਾਲ ਜੁੜੀ ਹੋਈ ਹੈ ਸਾਰੰਗ ਪਾਣੀ ਦਾ ਮਤਲਬ ਹੈ ਹੁਣ ਕਿਵੇਂ ਮਰ ਜੂ ਮਰਦਾ ਸੀ ਪਾਣੀ ਨਹੀਂ ਸੀ ਮਰਦਾ ਉਸ ਵੇਲੇ ਮੌਤ ਵੇਲੇ ਮਿਲੇ ਹੈ ਸਾਰੰਗ ਨਾਲ ਪਾਣੀ ਇਕੱਠੇ ਹੋ ਗਏ ਬਬੀਹਾ ਜਲ ਮੈਂ ਤੇਰਾ ਬਾਸ ਹੈ ਬਾਹਰਲਾ ਜਲ ਛੱਡ ਕੇ ਅੰਦਰਲਾ ਲੈ ਲਿਆ ਨਾਮ ਅੰਮ੍ਰਿਤ ਜਿਹੜੇ ਜਲ ਤੋਂ ਇਹਦਾ ਜਨਮ ਹੋਇਆ
ਉਸ ਜਲ ਨਾਲ ਜਲਿਆ ਗਾ ਜਿਹੜੇ ਜਲ ਤੋਂ ਸਰੀਰ ਦਾ ਜਨਮ ਹੋਇਆ ਪਹਿਲਾਂ ਉਹਦੇ ਨਾਲ ਜੁੜਿਆ ਸੀ ਜਿਸ ਜਲ ਨੇ ਕੰਮ ਤੋਂ ਜਗ ਆਇਆ ਹਾਂ ਉਹ ਅੰਮ੍ਰਿਤ ਗੁਰਪਾਹੀ ਜੀ ਹਾਂ ਉਹ ਜਲ ਹੈ ਜਿਹੜਾ ਇਹਦੇ ਨਾਲ ਜਨਮ ਹੋਇਆ ਉਹ ਜਲ ਕੀ ਉਹ ਹੁਕਮ ਉਹ ਹੁਕਮ ਜਿਸ ਮਾਇਆ ਹੋਇਆ ਜਲ ਨਾਮ ਅੰਮ੍ਰਿਤ ਉਸ ਹੁਕਮ ਨਾਲ ਜੁੜ ਕੇ ਹੀ ਉਹ ਜਲ ਪੀ ਰਿਹਾ ਨਾਮ ਰਸ ਲੈ ਰਿਹਾ ਫਿਰ ਕਿਵੇਂ ਮਰੂ ਜਿਹੜੇ ਜਲ ਨਾਲ ਸਰੀਰ ਬਣਿਆ ਜਲ ਤਿਆਗਤਾ ਹੁਣ ਬਬੀਹੇ ਦਾ ਇਸ ਜਲ 'ਚ ਵਾਸ ਹੈ ਜਿੰਨਾ ਚਿਰ ਤ੍ਰਿਕੁਟੀ 'ਚ ਰਹੂਗਾ ਬਬੀਹੇ ਦਾ ਵਾਸ ਹੈ ਇਸ ਜਲ 'ਚ ਰਹੂਗਾ ਸੁਰਤੇ 'ਚ ਰਹੂ ਬਦੇਹੀ 'ਚ ਰਹੂ ਸੁਰਤੇ ਜਿੰਨਾ ਚਿਰ ਦਿਮਾਗ 'ਚ ਹੈ ਵਾਸ ਹੈ ਬਦੇਹੀ 'ਚ ਰਹੂ ਇਹ ਸੁਰਤ ਰਹੂ ਹੈ ਜੇ ਸ਼ਬਦ 'ਚ ਤ੍ਰਿਕੁਟੀ ਛੁੱਟ ਗਈ ਦਸਮ ਦੁਆਰ ਖੁੱਲ੍ਹ ਗਿਆ ਫਿਰ ਸ਼ਬਦ 'ਚ ਲਿਆ ਗਿਆ ਨਿਵਾਸ ਹੈ ਸ਼ਬਦ 'ਚ ਹੋ ਗਿਆ ਜਗ੍ਹਾ ਬਦਲਣੀ ਹਾਂ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਵਿਸਰਾਮ ਸਾਧ ਸੇਵਾ ਦੇਹੀ ਕਿਹੜੀ ਦੇਹੀ ਗੁਪਤ ਬਦੇਹੀ ਦੀ ਸਰ ਦੇਹੀ ਤਾਂ ਗੁਪਤ ਹੈ ਜਿਹੜੀ ਨਿਕਲ ਕੇ ਜਾਣੀ ਹੈ ਦਿਖਣੀ ਉਹਨੇ ਉੱਥੇ ਜਾ ਕੇ ਨਾਮ ਸੁਣਨਾ ਅੰਦਰ ਬਹਿ ਕੇ ਬਾਹਰ ਨਹੀਂ ਸੁਣਦਾ ਨਾਮ ਜਿਹੜਾ ਸ਼ਬਦ ਤ੍ਰਿਕੁਟੀ ਉਹ ਸੁਣਦੇ ਰਹੇ ਉਹਦਾ ਬਾਹਰਲਾ ਸੀ ਮਾਇਆ ਦਾ ਸੀ ਜੋਗੀ ਸੁਣਦੇ ਰਹੇ ਔਰ ਇਹ ਵੀ ਸੁਣਦੇ ਰਹੇ ਜਿਹੜੀਆਂ ਗੱਲਾਂ ਕਰਦੇ ਨੇ ਲੋਕ ਉਹਦਾ ਬਾਹਰ ਸੁਣਦਾ ਦੇਹੀ ਦੇ ਵਿੱਚ ਕਿਤੇ ਸੁਣਦਾ ਅੰਦਰ ਨਹੀਂ ਸੁਣਦਾ ਸਾਧ ਸੇਵਾ ਲਾਵੇ ਜੇ ਆਪੇ ਸਾਧ ਸੇਵਾ ਲਾਵੇ ਜੇ ਆਪੇ ਆਪੇ ਕਦ ਲਾਉਂਦਾ ਆਪੇ ਲਾਉਂਦਾ ਜਾਂ ਦਰਗਾਹੋਂ ਨਾਮ ਲੈਂਦਾ ਆਪੇ ਲਾਉਂਦਾ ਪਰਮੇਸ਼ਰ ਲਾਉਂਦਾ ਜਿਹੜਾ ਹੈ ਨਾ ਜਨਮ ਤੁਮਾਰੇ ਲਿਖ ਇਹ ਸਾਧ ਸੇਵਾ ਸਾਧ ਵਾਲੀ ਸੇਵਾ ਸਾਧ ਵਾਲੀ ਸੇਵਾ ਕੀ ਹੈ ਪਹਿਲਾਂ ਤਾਂ ਸਾਧ ਇਹਨੂੰ ਕਹਿੰਦਾ ਸੀ ਵੀ ਭਾਈ ਚੰਗੇ ਕੰਮ ਕਰ ਹੁਣ ਦੁਨੀਆਂ ਨੂੰ ਕਹਿੰਦੇ ਚੰਗੇ ਕੰਮ ਕਰ ਬੋਲ ਕੇ ਕਹਿੰਦਾ ਸਾਧ ਕੋ ਸਰੀਰ ਨਾ ਬੋਲ ਨਹੀਂ ਸਕਦਾ ਸਾਧ ਸਾਹ ਲੈ ਸਕਦਾ ਮਸ਼ੀਨਰੀ ਤਾਂ ਕਬਜ਼ਾ ਬੋਲਣ ਦੇ ਨਹੀਂ ਕਿਉਂਕਿ ਸਰੀਰ ਨਾਲ ਉਹ ਲਿਪਤ ਨਹੀਂ ਹੈ ਅਲਿਪਤ ਹੈ ਉਹ ਰਵਿਆ ਹੋਇਆ ਹੈ ਰਵਿਆ ਨਹੀਂ ਹੋਇਆ ਇਹ ਰਵਿਆ ਹੋਇਆ ਰਵਿਆ ਨਹੀਂ ਹੋਇਆ ਇਹ ਰਮ ਵੀ ਸਕਦਾ ਰਮ ਕੇ ਛੱਡ ਵੀ ਸਕਦਾ ਇਹ ਜਦੋਂ ਕਹਿੰਦੇ ਨੇ ਗੁਰਮੁਖ ਆਇਆ ਜਾਏ ਨਸੰਦ ਉਹ ਚਾਹੇ ਸਰੀਰ 'ਚ ਆ ਜਾਵੇ ਸਰੀਰ ਤੋਂ ਚਲਾ ਜਾਵੇ ਤ੍ਰਿਕੁਟੀ 'ਚ ਆ ਜਾਵੇ ਸਰੀਰ ਦੇ ਨਾਲ ਬੋਲ ਪਵੇ ਇੱਕ ਜਨ ਮਰਜ਼ੀ ਛੱਡ ਕੇ ਸਰੀਰ ਨੂੰ ਇਹ ਆਏ ਜਾਏ ਨਸੰਦ ਜਿਹੜਾ ਹਿਰਦਾ ਉਹ ਸੱਚਖੰਡ ਹੈ ਤ੍ਰਿਕੁਟੀ ਹੈ ਭਵ ਸਾਗਰ ਉਹ ਭਵ ਸਾਗਰ ਤੋਂ ਸੱਚਖੰਡ ਸੱਚਖੰਡ ਤੋਂ ਭਵ ਸਾਗਰ ਇੱਕ ਸਕਿੰਡ 'ਚ ਆ ਜਾ ਸਕਦਾ ਗੁਰਮੁਖ ਆਇਆ ਜਾਏ ਨਸੰਦ ਪਰ ਬੋਲਣਾ ਤ੍ਰਿਕੁਟੀ 'ਚ ਆ ਕੇ ਪੈਂਦਾ ਬੋਲ ਨਹੀਂ ਸਕਦਾ ਅੰਦਰ ਬੋਲਦਾ ਧਿਆਨ ਤ੍ਰਿਕੁਟੀ 'ਚ ਕਰਕੇ ਬੋਲਣਾ ਪੈਂਦਾ ਕਿ ਸੰਸਾਰੀ ਬੋਲੀ ਹੈ ਸੰਸਾਰ ਨਾਲ ਜੁੜਨਾ ਪੈਂਦਾ ਬੋਲਣ ਵਾਸਤੇ ਸੰਸਾਰ ਨੂੰ ਸਮਝਾਉਣਾ ਪੈਂਦਾ ਸੰਸਾਰੀ ਬੋਲੀ ਸੰਸਾਰੀ ਪ੍ਰਮਾਣ ਸੰਸਾਰ ਦੇ ਵਿੱਚ ਦੇਖ ਕੇ ਪ੍ਰਮਾਣ ਦੇਣੇ ਉਹਦਾ ਧਿਆਨ ਸੰਸਾਰ 'ਚ ਹੋਊਗਾ ਬੋਲੂਗਾ ਸੰਸਾਰ ਨਾਲ ਵੀ ਜੁੜਿਆ ਅੰਦਰ ਵੀ ਜੁੜਿਆ ਜਿਵੇਂ ਇੱਕ ਸਟੇਜ 'ਤੇ ਬੋਲ ਰਿਹਾ ਆਦਮੀ ਇੱਕ ਸਟੇਜ ਵਾਲੇ ਨੂੰ ਪੁੱਛੋ ਪੜ੍ਹਦੇ ਦੇ ਪਿੱਛੋਂ ਦੱਸ ਰਿਹਾ ਹੁਣ ਉਹਦਾ ਪੜ੍ਹਦੇ ਵਾਲੇ ਪਿੱਛੇ ਵਾਲੇ ਨਾਲ ਕੰਨ ਜੁੜਿਆ ਹੋਇਆ ਉਹਦੀ ਸੁਣ ਰਿਹਾ ਔਰ ਲੋਕਾਂ ਨੂੰ ਸੁਣਾ ਰਿਹਾ ਇਹ ਡਬਲ ਡਿਊਟੀ ਕਰ ਰਿਹਾ ਜੈਸੀ ਮੈਂ ਆਵੇ ਤੈਸੜਾ ਕਰੀ ਖਸਮੀ ਦੀ ਬਾਣੀ ਸੁਣ ਵੀ ਰਿਹਾ ਪਰ ਉਹ ਬਿਨਾਂ ਕੰਨਾਂ ਤੇ ਸੁਣ ਰਿਹਾ ਲੋਕਾਂ ਨੂੰ ਕੰਨਾਂ ਨਾਲ ਸੁਣਨ ਵਾਲੀ ਦੇ ਰਿਹਾ ਬਿਨਾਂ ਕੰਨਾਂ 'ਤੇ ਸੁਣਨ ਵਾਲੀ ਨੂੰ ਕੰਨਾਂ ਨਾਲ ਸੁਣਨ ਵਾਲੀ ਗੁਰਬਾਣੀ ਬਣਾ ਕੇ ਦੇ ਰਿਹਾ ਬਾਣੀ ਬਿਨਾਂ ਕੰਨਾਂ 'ਤੇ ਸੁਣਨ ਵਾਲੀ ਬਾਣੀ ਹੈ ਬਿਨਾਂ ਕੰਨਾਂ 'ਤੇ ਸੁਣਨ ਵਾਲੀ ਉਹਨੂੰ ਬਣਾ ਉਹ ਹੈ ਮੱਖਣ ਪ੍ਰਥਮੇ ਮੱਖਣ ਉਹਦਾ ਦੁੱਧ ਬਣਾ ਕੇ ਦੇ ਰਿਹਾ ਇਸ ਨਾਲ ਦੁੱਧ ਪੀਏ ਮੇਰੇ ਗੋਬਿੰਦ ਪਰ ਅੰਦਰੋਂ ਮਨਜ਼ੂਰ ਕਰਾਉਂਦਾ ਗੋਬਿੰਦ ਰਾਏ ਤੇ ਵੀ ਠੀਕ ਹੈ ਗੱਲ ਇਹ ਕਹਿਦਾ ਉਹਦੀ ਸਲਾਹ ਲੱਗ ਜਾਂਦਾ ਉਹਨੇ ਕਿਹਾ ਨਾ ਜੈਸੀ ਮੈਂ ਆਪੇ ਖਸਮ ਕੀ ਬਾਣੀ ਗਿਆਨ ਤਾਂ ਤੈਂ ਕਰਾਉਣਾ ਮੈਂ ਤਾਂ ਪੁੱਛ ਕੇ ਕਹੀ ਗੱਲ ਐਵੇਂ ਕਹੀ ਜਾਵੇ ਲਪਟਲੀਆਂ ਮਾਰੀ ਜਾਵੇ ਕੁਛ ਹੋਰ ਹੈਗਾ ਜਿਵੇਂ ਇਹ ਅੰਦਰ ਅੰਦਰ ਵੀ ਜੁੜ ਕੇ ਤਾਂ ਬਾਹਰ ਕਰਦਾ ਇੱਕ ਹੋ ਕੇ ਕਰਦਾ ਸਾਧ ਸੇਵਾ ਲਾਵੇ ਜੇ ਆਪੇ ਸਾਧ ਸੇਵਾ ਲਾਵੇ ਜੇ ਆਪੇ ਨਾਨਕ ਤਾਕੋ ਦੁੱਖ ਨਾ ਵਿਆਪੈ ਨਾਨਕ ਤਾਕੋ ਦੁੱਖ ਨਾ ਉਹਦੇ ਅੰਦਰ ਇਹ ਦੁੱਖ ਹੈ ਜਿਹੜਾ ਦੁੱਖ ਹੈ ਕੀ
ਇੱਕੋ ਹੀ ਦੁੱਖ ਹੈ। ਵੀਰ ਕਹਿੰਦਾ ਬਹੁਤੇ ਨਹੀਂ ਦੁੱਖ ਹੁੰਦੇ, ਬਹੁਤੇ ਦੁੱਖ ਜਿਹੜੇ ਨੇ ਉਹ ਨੇ ਮਨਮੁੱਖਾਂ ਦੇ। ਅਸਲ ਜੜ ਸਾਰੇ ਦੁੱਖਾਂ ਦੀ ਇੱਕੋ ਦੁੱਖ ਹੈ। ਇੱਕ ਦੁੱਖ ਰਾਜਾ ਰਾਮ ਰਾਏ ਕਾਟੋਂ ਮੇਰਾ, ਕਿਹੜਾ ਦੁੱਖ? ਅਗਨ ਦਾ ਹੈ। ਇਹ ਮੈਨੂੰ ਬੜੀ ਚਿੰਤਾ ਹੈ ਦੁੱਖ ਦੀ, ਚਿੰਤਾ ਜਿਹੜੀ ਹੈ ਨਾ, ਚਿੰਤਾ ਉਹਦੇ ਬਰਾਬਰ ਹੁੰਦੀ ਹੈ। ਅਗਨ ਦਾ ਹੈ, ਇਸੇ ਗੱਲ ਦੀ ਚਿੰਤਾ ਮੈਨੂੰ ਦਹਿਨ ਕਰਦੀ ਹੈ, ਸਾੜ ਰਹੀ ਹੈ। ਔਰ ਗਰਭ ਬਸੇਰ, ਆਹ ਜਿਹੜਾ ਰਾਮ ਗਰਭ ਦਾ ਬਸੇਰਾ ਨਾ, ਵਾਰ ਵਾਰ ਜਨਮ ਮਿਲਦੇ ਨੇ, ਜਿੰਨਾ ਚਿਰ ਰਾਮ ਗਰਭ ਦੇ ਵਿੱਚ ਬਸੇਰਾ, ਭਾਵ ਸਾਗਰ ਦੇ ਵਿੱਚ ਬਸੇਰਾ, ਇਹ ਦੁੱਖ ਕੱਢਦੇ, ਬਾਕੀ ਨਹੀਂ ਰੋਣਾ, ਹੋਰ ਕੁਝ ਨਹੀਂ ਚਾਹੀਦਾ। ਇਹ ਦੁੱਖ ਭਗਤਾਂ ਦਾ, ਇਹ ਦੁੱਖ ਜਿਹੜਾ ਸਾਧ ਸੇਵਾ, ਸਾਧ ਸੇਵਾ ਦੇ ਵਿੱਚ ਜਿਹੜਾ ਇਹ ਦੁੱਖ ਕੱਟਣ ਦਾ ਉੱਥੇ ਇਲਾਜ ਹੈ, ਜਿੱਥੇ ਇਹ ਦੁੱਖ ਕੱਟੇ ਜਾਣ ਦਾ ਸਾਨੂੰ ਕੁਛ ਸਾਧਨ ਮਿਲਦਾ ਹੈ, ਉਹ ਭਗਤੀ ਹੈ। ਜੇ ਇਹ ਦੁੱਖ ਨਹੀਂ ਕੱਢਦੀ, ਉਹ ਭਗਤੀ ਹੋ ਨਹੀਂ। ਇਹ ਦੁੱਖ ਨੂੰ ਹਲਕਾ ਕਰਨ ਵਾਲਾ ਚੰਗਾ ਕੰਮ ਹੈ, ਜੇ ਇਹ ਦੁੱਖ ਹਲਕਾ ਨਹੀਂ ਹੋ ਰਿਹਾ, ਚੰਗਾ ਕੰਮ ਹੈ ਹੀ ਨਹੀਂ। ਜੇ ਇਹ ਦੁੱਖ ਜਿਹੜਾ ਦਾਨ ਇਸ ਦੁੱਖ ਨੂੰ ਦੂਰ ਕਰ ਰਿਹਾ, ਉਹ ਦਾਨ ਹੈ, ਬਾਕੀ ਦਾਨ ਹੈ ਨਹੀਂ ਕੋਈ। ਜੇ ਇਹ ਦੁੱਖ ਵੱਧ ਰਿਹਾ, ਉਹਦੇ ਨਾਲ ਚਿੰਤਾ ਵੱਧ ਰਹੀ ਹੈ, ਹਉਮੈ ਵੱਧ ਰਹੀ ਹੈ, ਜਿੰਨਾ ਚਿਰ ਹਉਮੈ ਤੋਂ ਬਾਹਰ ਨਿਕਲ ਨਹੀਂ ਦੇਣਾ ਕਿਸੇ ਨੂੰ। ਹਉਮੈ ਹਮੇਸ਼ਾ ਘਟਣੀ ਚਾਹੀਦੀ, ਘਟਣੀ ਚਾਹੀਦੀ, ਸੰਸਾਰ 'ਚ ਤਾਂ ਹਉਮੈ ਵੱਧ ਰਹੀ ਹੈ। ਕੋਈ ਭਗਤੀ ਜੇ ਮਾੜਾ ਫੇਰ ਕੇ ਦੁੱਖ ਨੇੜੇ ਨੂੰ ਨਹੀਂ ਆ ਰਿਹਾ, ਉਹਦਾ ਕੀ ਫਾਇਦਾ ਹੋਇਆ? ਸਮਾਧੀ ਲਾ ਕੇ ਦੁੱਖ ਨੇੜੇ ਨੂੰ ਨਹੀਂ ਆ ਰਿਹਾ, ਕੀ ਫਾਇਦਾ ਹੋਇਆ? ਨਿਗਾਹ ਦਾ ਸਾਧ ਦੀ ਗੱਦੀ 'ਤੇ ਚੇਲਿਆਂ ਦੀ ਫਿਰਦੇ ਨੇ ਮਾਲਾ, ਦੇਖੋ ਗੁਰੂ ਵੀ ਮਾਲਾ ਫਿਰਦੇ, ਚੇਲੇ ਵੀ ਫਿਰਦੇ ਨੇ। ਗੁਰੂ ਕਹਿੰਦੇ ਵੀ ਤੂੰ ਵੀ ਮਾਲਾ ਫਿਰਦਾ, ਚੇਲਾ ਤਾਂ ਤੂੰ ਆਪੇ ਅਜੇ ਜਿੰਨਾ ਚਿਰ ਮਾਲਾ ਫਿਰਦਾ, ਤੈਨੂੰ ਕੁਛ ਮਿਲਿਆ ਨਹੀਂ। ਜਿਹੜਾ ਮਾਲਾ ਫਿਰਦਾ ਉਹਨੂੰ ਕੁਛ ਨਹੀਂ ਮਿਲਿਆ ਅਜੇ, ਜੇ ਮਿਲ ਗਿਆ ਤਾਂ ਮਾਲਾ ਛੱਡ ਦੇਵੇ। ਸਕੂਲ ਵੀ ਜਾਈ ਜਾਂਦਾ, ਟੀਚਰ ਕਿੱਥੋਂ ਹੋ ਗਿਆ? ਜਿੰਨਾ ਚਿਰ ਸਕੂਲ ਜਾਂਦਾ ਟੀਚਰ ਕਿੱਥੋਂ ਹੋ ਗਿਆ? ਇਹ ਟੀਚਰ ਹੈ, ਬਹੁਤ ਲੋਅਰ ਕਲਾਸ ਦਾ ਟੀਚਰ ਹੈ, ਫਾਈਨਲ ਕਲਾਸ ਦਾ ਟੀਚਰ ਨਹੀਂ। ਤੂੰ ਇੱਥੇ ਪੜ੍ਹ ਰਹੇ ਆਪ, ਇੱਥੇ ਤਾਂ ਸਾਰੀਆਂ ਕਲਾਸਾਂ ਫਾਈਨਲ ਦੀ ਗੱਲ ਕਰੇ, ਸੰਤ ਫਾਈਨਲ ਦਾ ਟੀਚਰ ਹੈ, ਸਾਧ ਫਾਈਨਲ ਦਾ ਟੀਚਰ ਹੈ, ਫਾਈਨਲ ਕਲਾਸ ਅਖੀਰਲੀ, ਖਾਲਸਾ ਫਾਈਨਲ ਦਾ ਟੀਚਰ ਹੈ। ਜੇ ਤੂੰ ਮਾੜਾ ਫਿਰਦਾ ਜੋ ਫਾਈਨਲ ਦਾ, ਤਾਂ ਤੂੰ ਟੀਚਰ ਹੈ ਨਹੀਂ, ਅਦਬ ਚਾਲੇ ਦਾ ਟੀਚਰ ਹੈ। ਕਹਿਣਾ ਮੈਂ ਫਾਈਨਲ ਦਾ ਟੀਚਰ ਹਾਂ, ਇਹ ਅਪਰਾਧ ਹੈ। ਸਮਾਧੀ ਵੀ ਲਾਈ ਜਾਂਦਾ, ਕਹਿਣਾ ਮੈਂ ਸਾਧ, ਜੇ ਮਨ ਸਾਧ ਗਿਆ ਸਮਾਧੀ ਕਿਹਦੀ ਲਾਉਣਾ? ਫਿਰ ਕੀ ਲੋੜ ਹੈ ਸਮਾਧੀ ਲਾਉਣ ਦੀ? ਉਹ ਤੋਂ ਕਹਾਂ ਦਾ ਕੰਮ ਕਰ ਹੁਣ, ਅਗਲਾ ਕਰ। ਵਿਸ਼ਨੂੰ 'ਤੇ ਸਵਾਲ ਖੜ੍ਹਾ ਕੀਤਾ, ਕ੍ਰਿਸ਼ਨ 'ਤੇ ਸਵਾਲ ਖੜ੍ਹਾ ਕੀਤਾ, ਵਿਸ਼ਨੂੰ ਸਵਾਲ ਖੜ੍ਹਾ ਕੀਤਾ ਵੀ ਤੂੰ ਮਾਲਾ ਕਿਹਦੀ ਫਿਰਦਾ? ਕ੍ਰਿਸ਼ਨ ਨੂੰ ਸਵਾਲ ਖੜ੍ਹਾ ਕੀਤਾ, ਤੂੰ ਕਿਹਦੀ ਮਾਲਾ ਫਿਰਦਾ? ਕਹਿੰਦਾ ਮੈਂ ਆਪਣੇ ਭਗਤਾਂ ਦੀ ਫਿਰਦਾ। ਲੈ ਲਓ ਸਵਾਲ ਦਾ ਜਵਾਬ, ਭਗਤਾਂ ਦੀ ਫਿਰਦਾ। ਉਹ ਕਾਹਦੀ ਫਿਰਦਾ? ਮੈਂ ਆਪਣੇ ਭਗਤਾਂ ਦੇ ਨਾਂ ਜਪਦਾ ਜਿਹੜੇ ਮੇਰੇ ਭਗਤ ਨੇ। 84 ਦਾ ਭਗਤ ਹੈ ਫਿਰ ਉਹ ਰੱਬ, ਦੇਖੋ ਉਹ ਕਹਿ ਰਿਹਾ, ਅਰਜੁਨ ਕਹਿ ਰਿਹਾ ਵੀ ਮੇਰਾ ਨਾਂ ਤਾਂ ਫਿਰ ਟੋਪ 'ਤੇ ਹੋਊ, ਜਿਹੜਾ ਮੇਰੂ ਮਣਕਾ ਉਹ ਮੈਂ ਹੋਊਂਗਾ। ਕਹਿੰਦਾ ਤੇਰਾ ਤਾਂ ਮਾਲਾ 'ਚ ਮਣਕਾ ਹੀ ਨਹੀਂ, ਮੇਰੀ ਮਾਲਾ ਦੇ ਵਿੱਚ ਤੇਰਾ ਮਣਕਾ ਜੋ ਪਿਆ ਹੀ ਨਹੀਂ, ਤੂੰ ਉਸ ਅਵਸਥਾ 'ਚ ਨਹੀਂ ਪਹੁੰਚਿਆ। ਇਹ ਸਾਖੀਆਂ ਨੇ, ਰਿਐਲਿਟੀਆਂ। ਫਿਰ ਉਹ ਸਾਧ ਕੋਲ ਲੈ ਗਿਆ, ਉਹ ਕਹਿੰਦਾ ਮੈਨੂੰ ਦਿਖਾਇਆ ਜਾ। ਉਹ ਬਰੋਟੇ ਥੱਲੇ ਬੈਠਾ, ਕ੍ਰਿਸ਼ਨ ਜਾਣ ਕੇ ਪਰੇ ਨੂੰ ਚਲਾ ਗਿਆ, ਧੂੰਆਂ ਨਿਕਲਦਾ ਦੇਖ ਕੇ ਉਹ ਨਾਲ ਬਰੋਟੇ ਹੇਠ ਨੂੰ ਚਲਾ ਗਿਆ ਵੀ ਕੋਈ ਇੱਥੇ ਸਾਧ ਹੋਊ, ਵੀ ਸ਼ਾਇਦ ਕ੍ਰਿਸ਼ਨ ਇਸੇ ਨੂੰ ਦਿਖਾਉਣ ਨੂੰ ਲਿਆ ਹੋਵੇ। ਬੈਠਾ ਬਹੁਤ ਪੁਰਾਣਾ ਬਿਰਧ, ਜਾਂ ਲੋਕ ਪਹਾੜ ਚੜ੍ਹਦੇ ਨਹੀਂ, ਉਹਦਾ ਚੱਪਾ ਚੱਪਾ ਗਾਇਆ ਪਿਆ ਪਹਾੜ ਦਾ, ਹੁਣ ਤਾਂ ਦਿਖਾਓ ਕਿੱਥੇ ਸਾਧ। ਇਹ ਪਹਿਲੀਆਂ ਗੱਲਾਂ ਨੇ, ਜਾਂ ਲੋਕ ਕੋਈ ਸ਼ਹਿਰ 5-4 ਕਿਲੋਮੀਟਰ 'ਤੇ ਵੀ ਨਹੀਂ ਸੀ ਜਾਂਦਾ, ਉਹ ਸੁਣ ਲੈਂਦੇ ਸੀ, ਮੰਨ ਵੀ ਲੈਂਦੇ ਸੀ। ਹੁਣ ਕੌਣ ਮੰਨਦਾ ਇਹਨਾਂ ਗੱਲਾਂ ਨੂੰ? ਦੁਨੀਆਂ ਤਾਂ ਸਾਰੀ ਇੰਨੀ ਕੋਈ ਪਈ ਹੈ। ਚਲੋ ਉਹਨੂੰ ਪੁੱਛਿਆ, ਉਹਨੇ ਦੇਖਿਆ ਵੀ ਤੂੰ ਕਿਵੇਂ ਹੋ ਗਿਆ ਇੱਥੇ? ਇੱਥੇ ਤਾਂ ਕਦੇ ਮੈਂ ਕੋਈ ਆਦਮੀ ਦੇਖਿਆ ਹੀ ਨਹੀਂ ਇੰਨੀ।
ਕਹਿੰਦਾ ਬਸ ਮੈਂ ਕ੍ਰਿਸ਼ਨ ਨਾਲ ਆਇਆ, ਕ੍ਰਿਸ਼ਨ ਲੈ ਆਇਆ ਇੱਥੇ ਮੈਨੂੰ। ਕਹਿੰਦਾ ਕ੍ਰਿਸ਼ਨ? ਹਾਂ ਕ੍ਰਿਸ਼ਨ। ਤੂੰ ਕੌਣ ਹੈ? ਮੈਂ ਅਰਜਨ ਫਲਾਨਾ। ਅੱਛਾ, ਕ੍ਰਿਸ਼ਨ ਤੋਂ ਮੈਨੂੰ ਇਹ ਪਤਾ ਲੈ ਕੇ ਦੱਸੀ ਵੀ ਮੈਂ ਮੈਨੂੰ ਮੁਕਤੀ ਮਿਲ ਜੂ ਨਾ, ਮੈਨੂੰ ਦਰਸ਼ਨ ਹੋ ਜਾਣਗੇ ਕ੍ਰਿਸ਼ਨ ਦੇ, ਦਰਸ਼ਨ ਦੇ ਬਾਅਦ ਹੁੰਦੀਆਂ ਨੇ ਮੁਕਤੀ ਇਹਨਾਂ ਦੀ, ਵੀ ਦਰਸ਼ਨ ਮੈਨੂੰ ਦਊ ਕ੍ਰਿਸ਼ਨ, ਵੀ ਕ੍ਰਿਸ਼ਨ ਦੇ ਦਰਸ਼ਨ ਜਾਂ ਜਿਉਂਦਾ ਤੂੰ ਜਾ ਕੇ ਕਰ ਲੈ। ਤੂੰ ਤੁਰ ਕੇ ਜਾ ਕੇ ਕਰ ਲੈ ਉੱਥੇ ਜੇ ਕ੍ਰਿਸ਼ਨ ਦੇ ਦਰਸ਼ਨ ਕਰਨੇ ਨੇ, ਇਹਦੇ ਨਾਲ ਚੱਲ ਮੈਨੂੰ ਦਿਖਾ ਦੇ ਕਿੱਥੇ ਕ੍ਰਿਸ਼ਨ। ਅਜੀਬ ਗੱਲਾਂ ਨੇ, ਜਿਹੜਾ ਆਦਮੀ ਸਾਹਮਣੇ ਉਹਦੇ ਦਰਸ਼ਨ ਕੀ ਹੁੰਦੇ ਨੇ। ਚਲੋ ਕਹਿੰਦਾ ਕੋਈ ਨਾ, ਪੁੱਛ ਕੇ ਦੱਸ ਦੂੰ, ਵੀ ਛੇਤੀ ਦੱਸ ਦੀ ਮੈਨੂੰ। ਪਰ ਇਹ ਪਿੱਠ ਮੋੜੀ ਕ੍ਰਿਸ਼ਨ ਨਾਲ ਹੀ ਖੜ੍ਹਾ ਮੋੜ 'ਤੇ। ਉਹ ਕਹਿੰਦਾ ਵੀ ਸਾਧ ਬੈਠਾ, ਬਹੁਤ ਤਪੱਸਿਆ ਕਰਦਾ, ਬਹੁਤ ਬਜ਼ੁਰਗ ਹੈ, ਬਹੁਤ ਉਮਰ ਦਾ, ਇਹ ਹੈ ਵੋ ਹੈ, ਕੀ ਪੁੱਛਦਾ? ਇਹ ਪੁੱਛਦਾ ਦਰਸ਼ਨ ਹੋ ਜਾਣਗੇ। ਕਹਿੰਦਾ ਅੱਛਾ। ਕਹਿੰਦਾ ਉਹਨੂੰ ਐਂ ਕਹਿ ਦੇ ਵੀ ਆਹ ਜਿਹੜਾ ਤੇਰਾ ਵੀ ਜੇ ਹੋਣਗੇ ਤਾਂ ਕਦਕ ਹੋਣਗੇ, ਹੋਣਗੇ ਕਿ ਨਹੀਂ? ਜੇ ਹੋਣਗੇ ਤਾਂ ਕਦਕ ਹੋਣਗੇ। ਕਹਿੰਦਾ ਜਿਹੜਾ ਤੇਰੇ ਉੱਤੇ ਵਰੋਟਾ, ਜਿੰਨੇ ਇਹਦੇ ਪੱਤੇ ਨੇ ਇੰਨੇ ਹਜ਼ਾਰ ਬਰਸ ਨੂੰ ਹੋਣਗੇ। ਚਲੋ ਉਹਨੇ ਜਾ ਕੇ ਕਹਿ ਦਿੱਤਾ ਦਰਸ਼ਨ ਤਾਂ ਹੋ ਜਾਣਗੇ। ਉਹਨੇ ਗਾਹਾਂ ਸੁਣੀ ਉਹ ਨਹੀਂ ਗੱਲ, ਹੋ ਜਾਣਗੇ। ਇਹ ਲਿਖਦੇ ਹੋ ਜਾਣਗੇ ਵਾਲੀ ਸੁਣ ਲਈ, ਪਰ ਇੰਨੇ ਚਿਰ ਨੂੰ ਹੋਣੀ ਉਹ ਸੁਣੀ ਉਹ ਨਹੀਂ ਗੱਲ। ਉਹੀ ਅਸੋਸਤਾ ਮਾੜੀ ਗੱਲ ਇੱਥੇ ਘੜ ਕੇ ਲਿਆ ਕੇ ਪਾਤੀ ਨਾ, ਵਿਦਵਾਨਾਂ ਦੀਆਂ ਕਾਢਾਂ ਹੁੰਦੀਆਂ। ਅਸੋਸਤਾ ਮੈਂ ਹੱਥੋਂ ਦਾ ਸੁਣ ਲਿਆ, ਬਾਹਰ ਵਾਲਾ ਸੁਣ ਨਹੀਂ ਦਿੱਤਾ। ਇਹ ਹੈ ਉਕਤ ਸਿਆਣਪ, ਇਹਨੂੰ ਉਕਤ ਸਿਆਣਪਾਂ ਕਹਿੰਦੇ ਨੇ। ਇੱਥੇ ਉਕਤ ਸਿਆਣਪਾਂ ਨੇ ਸਾਰੇ ਕੰਮ ਕੀਤਾ ਹੋਇਆ। ਹੁਣ ਉਕਤ ਸਿਆਣ ਸਮਝੀਏ, ਇੱਥੇ ਉਕਤੀ ਆ, ਉਲਟੇ ਪਾਸੇ ਤੁਹਾਨੂੰ ਲੈ ਕੇ ਜਾਣਾ ਸਿਆਣਪ ਵਰਤਣ। ਜਦ ਤੁਹਾਨੂੰ ਉਲਟੇ ਰਸਤੇ ਪਾਉਣਾ, ਉਕਤੀ ਭੁਲੇਖਾ ਦੇਣਾ, ਜਿਵੇਂ ਹਰਕਿਆ ਹੀ ਕੱਟਦਾ ਨਾ ਉਹ ਸਾਹ ਖਰਗੋਸ਼, ਕੁੱਤਾ ਨੇੜੇ ਆ ਜਾਂਦਾ, ਉਹ ਐਂ ਉੱਡ ਜਾਂਦਾ, ਕੁੱਤਾ ਗਾਹ ਨਿਕਲ ਜਾਂਦਾ। ਇਹ ਹਰਕਿਆਈਆਂ ਮਾਰਦੇ ਨੇ, ਜਿਹੜਾ ਜਾਣਦਾ ਨਾ ਉਹ ਤਾਂ ਗਰਦਨ 'ਤੇ ਫੜ ਲੈਂਦਾ ਹਰਕਿਆ ਹੀ ਮਾਰਦੇ ਨੂੰ, ਉੱਥੇ ਹੀ ਫੜ ਲੈਂਦਾ। ਜਾਏ ਇੱਥੇ ਤੂੰ ਇੱਥੇ ਦੱਸ, ਇੱਥੋਂ ਮੋੜ ਕਿਉਂ ਕੱਟਿਆ? ਤੈਨੂੰ ਮੈਂ ਮੋੜ ਕੱਟਣ ਦੇ ਦੂੰ, ਸਿੱਧੇ 'ਤੇ ਚੜਿਆ ਜਾਂਦਾ, ਜਿਹੜਾ ਸਿੱਧੇ ਚੜਿਆ ਜਾਂਦਾ ਉਹ ਮੋੜ ਕਿਵੇਂ ਕੱਟਣ ਦੇ ਦੂੰ? ਬ੍ਰੇਕ ਲਾ ਕੇ ਮੋੜ ਕੱਟੂ ਨਾ, ਉਹਨੇ ਬ੍ਰੇਕ ਲਾਉਂਦੇ ਗਰਦਨ 'ਤੇ ਫੜ ਲੈਣਾ, ਉਹਦਾ ਸਿਰ 'ਤੇ ਚੜਿਆ ਜਾਂਦਾ ਉਹ 'ਤੇ। ਉਹ ਤਾਂ ਉਹਦੇ ਨੂੰ ਜ਼ਿਆਦਾ ਭੱਜ ਸਕਦਾ, ਹੌਲੀ ਤਾਂ ਭੱਜਦਾ ਵੀ ਇਹ ਹੌਲੀ ਭੱਜਦਾ, ਜਿੱਥੋਂ ਮੋੜ ਕੱਟੂ ਉੱਥੋਂ ਫੜੂ, ਉਹ ਤਾਂ ਉੱਥੋਂ ਫੜੂਗਾ ਜਦ। ਉਹਦਾ ਸਪੀਡ ਇਹਦੇ ਨੂੰ ਕਿਤੇ ਜ਼ਿਆਦਾ, ਉਹਦੀ ਬੁੱਧ ਕਿਤੇ ਤੇਜ਼ ਆ ਉਹਦੇ ਨੂੰ। ਚਲੋ ਜੀ, ਚਿਮਟਾ ਲੈ ਕੇ ਤੂਣੇ ਦੇ ਆਲੇ ਦੁਆਲੇ ਗੇੜੇ ਕੱਢਣ ਲੱਗ ਗਿਆ, ਨੱਚਣ ਲੱਗ ਗਿਆ। 10 ਮਿੰਟ ਨੱਚਿਆ, ਉਹ ਅਰਜਨ ਖੜਾ ਦੇਖਦਾ ਵੀ ਕਿੱਡਾ ਪਾਗਲ ਹੈ, ਇੰਨਾ ਚਿਰ ਨੂੰ ਦਰਸ਼ਨ ਹੋਣੇ ਨੇ, ਇੰਨਾ ਚਿਰ ਨੂੰ ਨੱਚੀ ਜਾਊ, ਉਹਨੇ ਕਹਿੰਦੇ ਗਾਹਾਂ ਦੀ ਗੱਲ ਕਿਹੜੇ ਸੁਣੀ ਹੈ? ਕਮਿਊਨੀਕੇਸ਼ਨ ਗਾਇਬ ਕਿੰਨਾ, ਬੇਭਰੋਸਗੀ ਔਰ ਭਰੋਸਗੀ ਦਾ ਗਾਇਬ ਕਿੰਨਾ, ਕੀ ਭਗਤੀ ਹੈ ਇਹ? ਆਦਮੀ ਦੀ ਭਗਤੀ ਹੋਈ ਨਾ, ਆਦਮੀ ਦੀ ਭਗਤੀ ਨੰਦਿਆ ਕਰੀ ਹੈ ਬਾਣੀ 'ਚ। ਜੇ ਕ੍ਰਿਸ਼ਨ ਇਹੀ ਸੀ ਜਿਹਨੂੰ ਕ੍ਰਿਸ਼ਨ ਕਹਿੰਦੇ ਨੇ, ਉਹ ਗੁਰਮਤ ਤੋਂ ਬਹੁਤ ਥੱਲੇ ਸੀ। ਇਹ ਭਗਤੀ ਤਾਂ ਬੜੀ 400 ਵੀ ਹੈ, ਆਪਣੇ ਨਾਲ ਜੋੜਨਾ ਇਹ ਤਾਂ ਅਪਰਾਧ ਹੈ। ਇਸ ਕਰਕੇ ਵਿਸ਼ਨੂੰ ਦੇ ਭਗਤ ਜਿੰਨੇ ਨੇ ਅਵਤਾਰ, ਇਹ ਅਪਰਾਧੀ ਨੇ, ਇਹਨਾਂ ਨੂੰ ਅਵਤਾਰ ਮੰਨਿਆ ਨਹੀਂ ਹੋਇਆ, ਤਾਂ ਹੀ ਨਹੀਂ ਮੰਨਿਆ ਹੋਇਆ। ਇਹਨਾਂ ਨੇ ਜੋ ਕੁਛ ਲਿਖਿਆ ਉਹਦੇ ਆਧਾਰ 'ਤੇ ਹੀ ਨਹੀਂ ਮੰਨਿਆ ਹੋਇਆ। ਇਹ ਗੁਰਬਾਣੀ ਨੇ ਆਪਣੇ ਕੋਲੋਂ ਕੁਛ, ਗੁਰਬਾਣੀ ਦਾ ਕ੍ਰਿਸ਼ਨ ਮਨ ਨੂੰ ਲਿਖਿਆ ਹੈ। ਕ੍ਰਿਸ਼ਨ ਨੇ ਆ ਕੇ ਦਰਸ਼ਨ ਦੇ ਦਿੱਤੇ, ਜਦੇ ਰੁਕ ਗਿਆ, ਵਿਸ਼ਨੂੰ ਦਾ ਰੂਪ ਧਾਰ ਕੇ ਚਾਰ ਭੁਜਾ ਲਾ ਕੇ ਉਹ ਰੁਕ ਗਿਆ, ਖੁੱਲ੍ਹੀਆਂ ਅੱਖਾਂ ਮੂਹਰੇ ਕ੍ਰਿਸ਼ਨ ਖੜ੍ਹਾ, ਵਿਸ਼ਨੂੰ ਖੜ੍ਹਾ। ਉਹਨੇ ਚਲੋ ਹੋਈ ਗੱਲਬਾਤ। ਅਰਜਨ ਪੁੱਛਦਾ ਹੈ ਕ੍ਰਿਸ਼ਨ ਨੂੰ ਵੀ ਆਹ ਜਿਹੜਾ ਤੂੰ ਝੂਠ ਮੇਰੇ ਤੋਂ ਬੁਲਾਇਆ ਹੈ, ਇਹ ਕਿਉਂ ਬੁਲਾਇਆ? ਜੇ ਤਾਂ ਦਰਸ਼ਨ ਦੇਣੇ ਹੀ ਸੀ ਮੈਨੂੰ, ਕਹਿਤਾ 900 ਸਾਲ ਨੂੰ ਹੋਣਗੇ ਦਰਸ਼ਨ, ਤਾਂ ਉਹਨੇ ਮਿੰਟ ਵੀ ਨਹੀਂ ਲਾਏ ਦੇਣ ਨੂੰ। ਤੂੰ ਤਾਂ ਮਹਾਂ ਝੂਠ ਹੈ, ਮੇਤੋਂ ਤਾਂ ਕਹਿੰਦੇ ਝੂਠ ਬੁਲਾਇਆ। ਸਾਡੇ ਖਾਨਦਾਨ ਤਾਂ ਝੂਠ ਬੋਲਣ ਦੀ ਆਦਤ ਨਹੀਂ, ਯੁਧਿਸ਼ਠਿਰ ਨੇ ਸਾਰੀ ਜ਼ਿੰਦਗੀ ਝੂਠ ਨਹੀਂ ਬੋਲਿਆ,
ਤੂੰ ਬੋਲਦਾ ਰਹਿ ਝੂਠਾ ਝੂਠ। ਕ੍ਰਿਸ਼ਨ ਨੂੰ ਥਾਂ ਥਾਂ ਝੂਠ ਬੋਲਦੇ ਦਿਖਾਇਆ ਹੋਇਆ, ਥਾਂ ਥਾਂ 400 ਵੀ ਕਰਦੇ ਨੂੰ, ਛਲ ਕਰਦੇ ਨੂੰ, ਕਪਟ ਕਰਦੇ ਨੂੰ, ਝੂਠ ਬੋਲਦੇ ਨੂੰ ਦਿਖਾਇਆ। ਅਤੇ ਕ੍ਰਿਸ਼ਨ ਅਵਤਾਰ ਜਿਹਨਾਂ ਦਾ ਗੁਰੂ ਹੈ ਉਹ ਛਲੀ ਕਪਟੀ ਝੂਠੇ ਹੋਣਗੇ ਕਿ ਨਹੀਂ ਹੋਣਗੇ? ਝੂਠ ਤਾਂ ਬਾਲ ਵਿਰਸੇ 'ਚ ਮਿਲਿਆ ਹੋਇਆ। ਜੇ ਧਰਮ ਦੇ ਵਿੱਚ ਸਾਨੂੰ ਝੂਠ ਮਿਲਿਆ, ਵਿਸ਼ਨੂੰ ਨੇ ਝੂਠ ਬੋਲਿਆ, ਫਰੋਡ ਕੀਤਾ ਰਾਕਸ਼ਾਂ ਨੂੰ, ਮਿਹਨਤ ਉਹਨਾਂ ਨੇ ਕੀਤੀ, ਬਰਾਬਰ ਦੀ ਮਿਹਨਤ ਕੀਤੀ, ਸ਼ੇਸ਼ ਨਾਲ ਸਮੁੰਦਰ ਰਿੜਕਿਆ, ਫਿਰ ਉਹਨਾਂ ਨੂੰ ਤੁਸੀਂ ਇੱਕ ਵੀ ਚੀਜ਼ ਨਹੀਂ ਦਿੱਤੀ। ਬੇਈਮਾਨ ਕੌਣ ਹੋਇਆ? ਬੇਈਮਾਨ ਹੋਏ ਦੇਵਤੇ, ਹੰਕਾਰੀ ਹੋਏ ਦੇਵਤੇ। ਇਹ ਹੁਣ ਦੇਵਤਿਆਂ ਦੇ ਧੜੇ ਨੂੰ ਕਹਿੰਦੇ ਨੇ, ਠੀਕ ਹੈ, ਦੂਏ ਰਾਕਸ਼ਾਂ ਦੇ ਧੜੇ ਨੇ, ਉਹ ਇਹਨਾਂ ਨਾਲੋਂ ਚੰਗੇ ਨੇ। ਰਾਕਸ਼ਾਂ ਨੇ ਕਿਸੇ ਨੂੰ ਧੋਖਾ ਦਿੱਤਾ ਹੋਵੇ, ਇਹ ਹਿਸਟਰੀ ਨਹੀਂ ਕਿਤੇ, ਧੋਖਾ ਦਿੱਤਾ ਹੋਵੇ, ਫਰੋਡ ਕੀਤਾ ਹੋਵੇ, ਹਿਸਟਰੀ ਨਹੀਂ। ਸਿੱਧੇ ਮੱਥੇ ਆ ਕੇ ਲੜੇ ਨੇ ਉਹ ਜੰਗ ਕੀਤੀ, ਇਹਨਾਂ ਨੂੰ ਚੈਲੇਂਜ ਕੀਤਾ ਉਹਨਾਂ ਨੇ, ਜਦ ਵੀ ਕੀਤਾ ਦੇਵਤਿਆਂ ਦੇਵਤਿਆਂ ਨੂੰ ਚੈਲੇਂਜ ਕੀਤਾ, ਦੇਵਤਿਆਂ ਦੇ ਡਾਂਗ ਵਾਹੀ ਉਹਨਾਂ ਨੇ, ਦੇਵਤਿਆਂ ਦੇ ਡਾਂਗ ਵਾਹੀ ਸੀ ਰਾਵਣ ਨੇ, ਤਾਂ ਉਹਨੂੰ ਰਾਕਸ਼ਸ ਕਹਿੰਦੇ ਨੇ। ਚਾਰ ਵੇਦ ਦਾ ਗਿਆ ਤਾ ਰਾਵਣ, ਚਾਰ ਵੇਦ ਦਾ ਗਿਆ ਤਾਂ ਮੰਨਦੇ ਨੇ ਡਾਂਗ ਰਿਸ਼ੀ ਮੁਨੀਆਂ ਦੇ ਫੇਰੀਏ, ਕਿਉਂ ਬਈ ਆਹ ਗੁਰਬਾਣੀ ਵਾਲੀ ਡਾਂਗ ਫੇਰੀ ਆ, ਉਹਨੇ ਦੂਈ ਨਹੀਂ ਫੇਰੀ, ਇਹ ਰਾਮਚੰਦਰ ਕੀ ਲਸ਼ਟਕਾ ਫੇਰੀ ਹੈ, ਵੀ ਤੁਸੀਂ ਪਖੰਡ ਕਰਦੇ ਹੋ, ਇਹ ਆਓ ਦਿਖਾਓ ਤੁਹਾਡੇ 'ਚ ਕੀ ਕਲਾ, ਮੇਰੇ ਨਾਲ ਜੰਗ 'ਚ ਮੂਹਰੇ ਕਰੋ। ਇਹ ਸਾਰੀ ਝੂਠ ਦੀ ਕਿਰਿਆ ਸੀ ਜਿਹੜੀ ਆ, ਭਗਵਾਨ ਉਤਾਰਨ ਦੇਵਤਿਆਂ ਮੈਖਾ ਸੁਰ ਸੰਭਵ ਪਾਇਆ। ਦੇਖੋ ਗੱਲ ਕੀ ਹੈ, ਕਿਉਂ ਕੀਤਾ ਦਸਵੇਂ ਗ੍ਰੰਥ ਲਿਖਿਆ, ਦਸਵੇਂ ਗ੍ਰੰਥ ਇਹਨਾਂ ਦੇ ਪੱਲੇ ਕੱਖ ਛੱਡਦਾ ਹੀ ਨਹੀਂ, ਇਹਨਾਂ ਨੂੰ ਵਿਦਵਾਨਾਂ ਦਾ ਪਤਾ ਹੀ ਕੱਖ ਨਹੀਂ, ਨਾ ਆਦਿ ਦਾ ਪਤਾ, ਨਾ ਦਸਵੇਂ ਦਾ ਪਤਾ, ਨਾ ਗੁਰਮਤਿ ਦਾ ਪਤਾ, ਨਾ ਇਹਨਾਂ ਨੂੰ ਪਤਾ ਲੱਗੇ, ਨਾ ਇਹਨਾਂ ਦਾ ਵਿਸ਼ਾ। ਇਹਦਾ ਰੌਲਾ ਜਿਹੜਾ ਪਾਉਂਦੇ ਨੇ ਉਹਨਾਂ ਚਿਰ ਪਾਉਂਦੇ ਤੇ ਜਿੰਨਾ ਚਿਰ ਅਸੀਂ ਨਹੀਂ ਬੋਲੇ, ਜਦੋਂ ਮਾਲਕ ਬੋਲ ਪੈਣਗੇ ਆਪੇ ਹਟ ਜਾਣਗੇ। ਮਾਲਕ ਬੋਲਦਾ ਨਾ, ਮਾਲਕ ਦੇ ਘਰ ਦੇ ਕੁੱਤੇ ਸਾਰੇ ਚੁੱਪ ਕਰ ਜਾਂਦੇ ਨੇ, ਕੁੱਤੇ ਤਾਂ ਕਈ ਵਾਰ ਆਪਣੇ ਰਿਸ਼ਤੇਦਾਰਾਂ ਨੂੰ ਭੌਂਕੀ ਜਾਂਦੇ ਨੇ, ਕਈ ਜਗ੍ਹਾ ਗਲਤ ਭੌਂਕਦੇ ਨੇ। ਇਹ ਗਲਤ ਭੌਂਕਣਾ ਬੰਦ ਕਰਨਾ ਇਹਨਾਂ ਦਾ, ਆਪਾਂ ਲੈਂਦੀਆਂ ਲੇਬਰ ਕੁੱਤੇ ਬਹਿ ਜਾਣ ਉਹਨੂੰ, ਕਿਉਂ ਬਈ ਫਿਰ ਉਹ ਕੁੱਤਾ ਕੀ ਕਰਨਾ ਆਪਾਂ ਨੇ? ਉਹ ਲੇਬਰ ਆਉਂਦੀ ਹੈ ਇੱਥੇ ਕੰਮ ਕਰਨ, ਕੁੱਤੇ ਉਹਨੂੰ ਪੈਂਦੇ ਨੇ, ਉਹਨੂੰ ਬਿਹਾਰੀ ਨੂੰ ਨਾ ਵੜਦਾ, ਉਹ ਇਹੋ ਜਿਹੇ ਕੁੱਤਿਆਂ ਦੇ ਕੀ ਕਰਾਉਣਾ, ਕੀ ਕਰਾਉਣਾ ਇਹਨਾਂ ਕੁੱਤਿਆਂ ਦੇ? ਜੇ ਨਾ ਆਉਣ ਸਾਡਾ ਕੰਮ ਕਿਵੇਂ ਚੱਲੇ, ਫੈਕਟਰੀਆਂ ਦਾ ਕੰਮ ਕਿਵੇਂ ਚੱਲੇ? ਫਿਰ ਦੁਆਇਤ ਪੈਦਾ ਹੁੰਦੀ ਹੈ, ਮਾਨਕੀ ਜਾਤ ਸੰਭੇ ਕੇ ਪਹਿਚਾਣ ਦੋ, ਤੁਸੀਂ ਤਾਂ ਬੋਲ ਨਹੀਂ ਸਕਦੇ, ਹੋਰ ਸਾਰੀਆਂ ਸਟੇਟਾਂ ਬੋਲਣ, ਮੁਲਕ ਬੋਲਣ, ਸਿੱਖ ਨਹੀਂ ਬੋਲ ਸਕਦੇ, ਇਹਦਾ ਸਿੱਖ ਨਹੀਂ ਕਹਿ ਸਕਦਾ ਕਦੇ ਵੀ। ਉਹ ਤਾਂ ਫਰਕ ਆਉਂਦਾ, ਵਿਤਕਰਾ ਆਉਂਦਾ, ਸਾਨੂੰ ਤਾਂ ਸਭ ਇੱਕ ਨੇ, ਅਸੀਂ ਤਾਂ ਇੱਕ ਕਰਨਾ ਸਭ ਨੂੰ, ਇੱਕ ਕੌਣ ਕਰੂ ਜੇ ਅਸੀਂ ਉਹ ਭੌਂਕਣ ਲੱਗ ਗਏ ਦੂਏ ਲੋਟ। ਇਹਦੇ ਭੌਂਕਣ ਵਾਲੇ ਨੇ ਗਲਤ, ਇਹ ਕੁੱਤੇ ਗਲਤ ਭੌਂਕਦੇ ਨੇ, ਇਹਦਾ ਬੰਦ ਹੋ ਜਾਣਗੇ। ਸ਼ਿਵਜਨ ਵਾਲੇ ਸਾਬਤ ਹੋ ਗਏ ਕੁੱਤੇ? ਹਾਂ ਹਾਂ, ਸਾਬਤ ਹੋਏ ਨਹੀਂ, ਸਾਰਾ ਵਰਲਡ ਨਫ਼ਰਤ ਕਰਦਾ ਉਹਨਾਂ, ਹਾਂ ਸਾਰੇ ਨਫ਼ਰਤ ਕਰਨਗੇ। ਗੁਰਬਾਣੀ ਉਹ ਮੰਗਦੇ ਨੇ ਵੀ ਇਹਦੇ ਅਰਥ ਦੇ ਦਿਉ, ਇੰਟਰਨੈਟ ਦੇ ਅਰਥ ਪੈ ਗਏ, ਉਹਨਾਂ ਨੂੰ ਪਤਾ ਲੱਗ ਜਾਣਾ ਇਹਨਾਂ ਨੂੰ ਕੌਣ ਪੁੱਛਦਾ, ਇਹਨਾਂ ਨੂੰ ਲੋੜ ਹੈ ਨਹੀਂ ਗੁਰਬਾਣੀ ਦੀ, ਇਹਨਾਂ ਨੂੰ ਤਾਂ ਲੋਕ ਬਾਹਰ ਲਈ ਸਿੱਧੇ ਕਰ ਦੇਣਗੇ ਕਿ ਗੁਰਬਾਣੀ ਤਾਂ ਆ ਕਹਿੰਦੀ ਹੈ ਤੁਸੀਂ ਆ ਗਏ ਨੇ, ਆਪੇ ਚੁੱਪ ਕਰ ਜਾਣਗੇ। ਇਹ ਤਾਂ ਰੋਟੀਆਂ ਕਾਰਨ ਪੂਰੇ ਦਾ ਹਾਲ ਹੈ ਸਾਰਾ। ਹੁਣ ਉਹ ਕਹਿੰਦਾ ਕ੍ਰਿਸ਼ਨ ਜਵਾਬ ਕੀ ਦਿੰਦਾ ਕਿ ਜਿਹੜੀ ਇਹਦੀ ਜਦ ਅਵਸਥਾ ਸੀ, ਇਹਦੀ ਅਵਸਥਾ ਇਹੋ ਜਿਹੀ ਸੀ, ਕ੍ਰਿਸ਼ਨ ਖਬਰੀ ਮਿਲੂਗਾ ਖਬਰੀ ਨਹੀਂ ਮਿਲੂਗਾ, ਜਦ ਤੋਂ ਤੈਅ ਕਰਦਾ ਦਰਸ਼ਨ ਹੋਣਗੇ, ਇਹਨੇ ਗਾਹਾਂ ਦੀ ਗੱਲ ਨਹੀਂ ਸੁਣੀ, ਇਹਦਾ ਨਿਸ਼ਚਾ ਪੱਕਾ ਹੋ ਗਿਆ ਮੈਂ ਤਾਂ ਦੇ ਉੱਤੇ। ਉਹ ਸਫ਼ਰ ਉੱਥੇ ਲਿਆ ਕੇ ਜੋੜੀ ਆ ਗੱਲ, ਮੰਨੇ ਕੀ ਗੱਲ ਕਹੀ ਨਾ ਜਾਏ, ਇਹ ਇੰਨਾ ਦ੍ਰਿੜ ਨਿਸ਼ਚਾ ਹੋ ਗਿਆ ਇਹਦਾ, ਇਹ ਸਾਰਾ ਸਫ਼ਰ ਇੰਨੇ ਸਾਲਾਂ ਦਾ ਇੰਨੇ ਸਕਿੰਟਾਂ 'ਚ ਪੂਰਾ ਕਰੇ, ਇੰਨੇ ਸਕਿੰਟਾਂ 'ਚ ਪੂਰਾ ਕਰ ਗਿਆ, ਗੱਲ ਉੱਥੇ ਲਿਆ ਕੇ ਜੋੜਤੀ, ਮੰਨੇ ਕੀ ਗੱਲ ਕਹੀ ਨਾ ਜਾਏ, ਉੱਥੇ ਲੈ ਕੇ ਜੋੜਤੀ। ਆ ਕੇ ਖੈੜਾ ਛਡਾਉਂਦੇ ਨੇ ਗੁਰਬਾਣੀ 'ਤੇ ਹੀ, ਹੋਰ ਨਹੀਂ ਕੋਈ ਰਾਹ ਮਿਲਦਾ ਇਹਨਾਂ ਨੂੰ।
ਜਦ ਗੁਰਬਾਣੀ ਜਦ ਫਸ ਜਾਂਦੇ ਚਾਰ ਸਵੇਰੇ ਤੇ ਫਿਰ ਗੁਰਬਾਣੀ ਦੀ ਓਟ ਲੈ ਕੇ ਫਿਰ ਉੱਥੋਂ ਰਾਹ ਚਲਾਉਂਦੇ ਨੇ ਬਰਨਾ ਕਿਤੇ ਨਹੀਂ ਛੁੱਟਣ ਨੂੰ ਚਲੋ।